दर्शकों, मैं रविंदर लुधियाना सिटी लाइव CNW चैनल थोड़ा बहुत बहुत स्वागत करती हाँ। दर्शकों, चाचा भतीजा 420 असी पहला एपीसोड थोड़े रूबरू कर चुके हैं। तुसी बहुत ही प्यार दिता और बहुत ही उन्हों मानता दिती है, सारे ने बहुत लाइक किया। तो हूँ असी चाचा भतीजा 420 इस चैनल पर दोबारा शुरुआत कर लगे हाँ। ये ऑडिशन असी हर हफ्ते असी ऑडिशन लेने, अज भी बहुत सारे जड़े कलाकार इस मंच पर आए हुए ने। तो उम्मीद करती हाँ कि थोनू ये भी साडा जड़ा एपीसोड है तुसी जरूर लाइक करोगे, सानू कमेंट करोगे और साडी हौसला अफजाई करोगे। दर्शकों, सब तो पहला असी एक कलाकार नू बुलावांगे क्योंकि थोड़ा माहौल गरमा जाए, वधिया लगे। तो स्वर्णजीत सिंह चन्ना जी मंच पर आ जान जी, इन्हों का ताड़ियों नाल स्वागत करो जी। हलो जी, सत श्री अकाल जी। हाँ जी, स्वागत है जी थोड़ा बहुत बहुत। ਤੁਸੀਂ ਕੀ ਸੁਣਾਓਗੇ ਜੀ? ਹਾਂਜੀ ਹਾਂਜੀ, ਸਾਡੇ ਦਰਸ਼ਕਾਂ ਦੇ ਰੂਪ ਲਾਲ ਸਾਹਿਬ ਇੱਕ ਨਾ ਲਿਖਿਆ ਸ਼ੇਰ ਆਪਣਾ ਮੈਂ ਯਾਰ ਕਰਨ ਲੱਗਾ ਇੱਕ। ਉਹ ਫੁੱਲ ਪਿਆਰ ਦਾ ਅਸਾਂ ਪੇਟ ਕੀਤਾ ਤੇ ਤੇਰੇ ਗਲੇ ਦਾ ਹਾਰ ਬਣਾਉਣ ਦੇ ਲਈ ओ माली बाग दा सान राज कीता ते तेरे चेहरे दी शान वधाउण दे लई। ओ जे कर फेर भी प्यार विच सिपियां ने दिल भर ते कीते यतना नू होर वधाउण दे लई। ओ खेड प्यार दी रचाई सी तुसी यारा ते चन्ने यार दे ताई सताउण दे लई। वे कदे हसया करेंगा ते कदे रोया करेंगा, गल्लां मेरियां जदों किते तू दसया करेंगा, कदे रोया करेंगा ते कदे हसया करेंगा। ओए हंजू पलकां च आके तेरे रुक जान गए, तेरे बुलां दे गुलाबी हासे मुक जान गए। ओए हंजू पलकां च आके तेरे रुक जान गए, तेरे बुलां दे गुलाबी हासे मुक जान गए। ओए इना हंजुआ नू दस किवें ढकिया करेंगा, गल्लां मेरियां जदों किते तू दसिया करेंगा, कदे रोया करेंगा ते कदे हसिया करेंगा। ओ माड़ी कीती सोहणिया तू तोड़ना नवाई वे, तेरे इश्क च होई बैठी मैं शदाई वे। ओ माड़ी कीती सोहणिया तू तोड़ना नवाई वे, तेरे इश्क च होई बैठी मैं शदाई वे। ते पार हिजरां दा दस किवें चक्किया करेंगा, गल्लां मेरियां जदों किते तू दसिया करेंगा, कदे रोया करेंगा ते नाले हसिया करेंगा। ओ कच्चे काले वांगू सोहणी वांगू तर जावांगी, तेरे प्यार विच सोहणिया मैं मर जावांगी। ओ कच्चे काले उत्ते सोहणी वांगू तर जावांगी, तेरे प्यार विच सोहणिया मैं मर जावांगी। ओ खैड़ा उहदे तों छड़ा के चन्ने भज्जिया करेंगा, गल्लां मेरियां जदों किते तू दसिया करेंगा, कदे रोया करेंगा ते नाले हसिया करेंगा। थैंक यू। हाँ जी चन्ना जी, बहुत खूब। तुसी कित्थे जा रहे हो जी? कदे असीं तुहाडे तों गीत होर सुनना, बहुत वधिया जिहा लगदा। तो नहीं नहीं लगदा, तुहानूं कोई दिल नूं डूंघी सट लगी लगदी है ते लगदा सां तुहाडे गीत ਤੁਹਾਡੇ ਗੀਤ ਹੁਣ ਵਧੀਆ ਜਿਹਾ ਆ ਕੇ ਇੱਕ ਹੋਰ ਗੀਤ ਸੁਣਾ ਦਿਓ ਸਾਨੂੰ। ਨਹੀਂ ਨਹੀਂ ਥੋੜੇ ਹੁਣ ਡੂੰਘੀ। ਹਾਂਜੀ ਉਹ
ओ कहंदे मैनू दो लाइना याद आ रही हैं, इश्क में क्या बताएंगे हम दोनों, किस कदर चोट खाए हुए हम। मैनू लगदा भी इन्हां दा ओही हाल लगदा। ते दोबारा फिर तुसीं मंच ते आओ जी, आओ जी आओ। ठीक है, हाँ जी हाँ जी, शुरू करो। ओ पिछे लग के चाचियां ताइयां दे, दिन भुल गई अखियां लाइयां दे। पिछे लग के चाचियां ताइयां दे, दिन भुल गई अखियां लाइयां दे। उदों की दिसदा सी जद कहिंदी सी चन मेरा, उदों सुखां सुखदी सी के गबरू माही बन जे मेरा। ओना छड़े जंड करीर कुड़े, तू बड़े ते आए पीर कुड़े। ना छड़े जंड करीर कुड़े, तू बड़े ते आए पीर कुड़े। चलो भुल गया बैठे तब मैं भुल गया सारा गीत कुड़े। नहीं नहीं नहीं, किसे नू की कहना, कुट दारू जी दे पी लेना। दस माड़ा किसे नू की कहना, साडा तरना है नी बलिए नित मोटर ते डेरा। ओ दो सुखा सुख दी सी के गबरू माही बन जे मेरा। ओ ना लोका पिछे लग कुड़े, साड़ी हामी परदा जग कुड़े। ना लोका पिछे लग कुड़े, साड़ी हामी परदा रब कुड़े। ओ दयाल पुरिये अमने नू, नी तेनू चने ते मान बथेरा। ओ दो सुखा सुख दी सी के गबरू माही बन जे मेरा। हाँ जी चन्ना जी, बहुत खूब। हाँ जी धन्यवाद थोड़ा बहुत बहुत जी। हुण असीं साडे बहुत ही सत्कारयोग डॉक्टर जसबीर सिंह कुलाल जी नू मंच ते बुलावांगे, और ओ साडे नाल अपने विचार सांझे करनगे। वातावरण प्रेमी ने और जैविक खेती करदे ने, ते स्कूलां दे विच हर एक जगह ते जिथे जिथे समागम हुंदे ने उत्थे उत्थे ओ पौद्यां दा प्रसाद दिंदे ने, पौधे वंडदे ने। ते उहनां नूं कुदरत नाल बहुत प्यार है जी। जसबीर सिंह कुलाल जी नूं असीं हुण सब तो पहलां असीं जसबीर सिंह कुलाल जी नूं सन्मानित करांगे। जसबीर सिंह जी तुहाडा बहुत बहुत स्वागत है जी। तुहाडा वी बहुत बहुत स्वागत है जी। हाँ जी तुसीं अपना नाम दस्सो जी। बलवीर सिंह कुलार। हाँ जी बहुत ही साडे दरम्यान जसबीर सिंह कुलार जी ने, ते असीं उन्हां दा बहुत बहुत स्वागत करदे हाँ जी। उन्हां नूं असीं सन्मानित करदे हाँ। बलवीर सिंह कुलार जी मुकेश घर यार अगे अगे सही बिच तो नहीं आया कैमरे हाँ जी। जसबीर सिंह कुलाल जी तो असीं कुछ चंद शब्द इन्हां दे जुबान तो सुनांगे, दर्शकां दे रूबरू करनगे अपने। हाँ जी अज जो इत्थे CNW चैनल दे माध्यम रस्ते चाचा 420 जो सीरियल है उहदे इत्थे रिहर्सल कोई ऑडिशन हो रहा, मैं भी अज इत्थे आके मैनूं बहुत खुशी मिली है, बहुत इत्थों सत्कार मिलिया है। तो मैं तो एक किसान का बेटा है, तो जिथे भी कितने मेरा कोई प्रोग्राम होंदा है मैं किसान की हक की गल करदा है, पानी की गल करदा है, वातावरण की गल करदा, रुखां की गल करदा है, अपने हरे भरे खेतों की गल करदा है। तो मेरे दोस्तों, मेरे भराओ, मेरे वीरो, असी पहला ही जो बाबे नानक ने सानू सिक्ख्या दित्ती सी, पवन गुरु पानी पिता माता धरत महत, ये जिहड़े 300 गुरु साहब ने सानू बाणी दे रस्ते समझाया सी,
इन्हां सोमियां दी पवित्रता बनाई रखनी है। असी पहला ही ये तिन्ने सोमे गंदले कर चुके हाँ, हुण इत्थे ही बस नहीं, आने वाला जिहड़ा समा है होर बड़ा भयानक आ रहा। पिछे कुछ दिन तक मैं खबरां सुनियां कि फरीदकोट हल्के दे इलाके विचों जिहड़ा पानी दा पद्धर है बहुत नीचे बड़ी तेजी नाल जा रहा है। तो इसे आपां सारे सोचिए विचारीए, तो मैं सरकार अगे भी बेनती करदा, विज्ञानियों नूं बेनती करदा है फौरी तौर पर इसका कोई नवा खोज करके हल किया जाए, ता जो पानी जे धरती विच पानी है तो असी सारे इत्थे जिंदा हाँ, पशु पंछी जिंदा हन, असी इत्थों धरती तो विचों अपना अन्न खुराक फल सब्जियां पैदा कर सकते हाँ। तो जे धरती विचों पानी ही खत्म हो गया तो फिर इत्थे जीवन होना बहुत मुश्किल हो जाएगा। सानू सोच समझ के पानी की वरतों करनी चाहिए है, जिहड़ा जाया पानी है उस तो ग्रेज करना चाहिए है, लोगों को जानकारी देनी चाहिए। कई बार असं देखते हैं कि असी टूटी खुली छड़ दें तो पता नहीं किन्ना पानी वो वेस्ट कर दें। तो इहो जे किते भी तुहानू पानी की बचत करना साडा हर मनुख का फर्ज है। तो नाल इसते ये भी है कि जिहड़ा बारिश का पानी है, सरकार विज्ञानी हर किसानां दी जो कुछ हो सकता है वो मदद करन। जो बारिश का पानी है ये पीण योग है, पुत्र पानी इस नूं दसदे हन, ये धरती विच रीचार्ज किया जाए। जिन्ना असी पानी धरती चों कढ रहे हां उन्ना तां पानी असी कोशिश करिए कि वध तों वध असी धरती विच रीचार्ज कर दईए बोर करके, तां जो साफ सुथरा पानी धरती विचों पानी मुक ना सके, आने वाली पीढ़ियां इस जल नूं पानी नूं वरतों करदियां रहन, पीदियां रहन, ये धरती इस तरह हरी भरी इस तरह ही रहे। बस यही कुछ ये दसना चाहुंदा सी, ते मेरा ख्याल है भी तुसी भी इस गल ते ध्यान दोगे। हुण अगे लोड़ है आपां पानी की बचत करिए, अपना परिवार आप उनको सहार रखिए, आसे पासे रुख पौधे पंछी, सिर्फ पानी ही अपना एक आसरा है, पानी नाल ही जीवन है। तो जे पानी मुक गया तो फिर अपना जीवन नहीं हो सकता। तो इस ते फौरी तौर पर सरकार नूं भी ध्यान देना चाहिए है कि इहदा कोई आउण आए समय विच हल जल्दी कढ़िया जा सके। हाँ जी, असी जसवीर सिंह कुलाल जी का बहुत ही धन्यवाद वधिया करते हैं जी। इन्होंने साडे दर्शकों नाल बहुत वधिया विचार सांझे किए ने। तो दोस्तों तुसी भी अपने घरां दे विच पानी की संजम नाल वरतों करो, जल ही जीवन है, जे पानी है तो साडी जिंदगी है। तो कुलाल साहब तुहाडा बहुत बहुत धन्यवाद जी, तुसी बहुत वधिया। तो हुण असी बहुत ही सत्कारयोग बलबीर सिंह कुलाल जी नूं असी इस मंच ते बुलावांगे, वह भी साडे दर्शकों नाल अपने विचार सांझे करनगे। वाहगुरु जी का खालसा वाहगुरु जी फतेह। साढ़े वीर जी कलाल साहब ने जो कुछ सब कुछ वो सारा इन्होंने पूरा गल कह दी, तो जो कहनी थी सारी को कहती उही असी कहनी थी इन्होंने कह दी। हाँ जी, चलो जी, बहुत बहुत धन्यवाद जी, तुहाडा भी बहुत बहुत धन्यवाद। तो हुण असी अगले कलाकार नूं इस मंच तो सद्दा दिंदे आ जी। लखबीर सिंह लब्बा जी नूं असी मंच ते सद्दा दिंदे आ। आओ जी जसवीर सिंह बलबीर लखबीर सिंह लब्बा जी, लखबीर सिंह लब्बा जी। सारिआं नूं सति श्री अकाल जी। CNW चैनल लुधियाना सिटी लाइव, मैं इन्हां चैनलों का बहुत बहुत धन्यवाद करदा क्योंकि इन्होंने बहुत वड्डा एक प्लेटफॉर्म जिहड़ा शुरू किया। तो मैनू लग रहा कि आने वाले टाइम के बच्चे ये जड़े रंग तुहानू देखण नूं मिलणगे। हाँ जी, हाँ जी, जिवें चाचा भतीजा 420 एपीसोड चलता पिया, बहुत लोगों ने पसंद किया, बहुत लोग लाइक कर रहे हैं। हाँ, तो होर भी जिथे तक हम एक होर जो चाचा भतीजा 420 का जो सैकंड पार्ट है उस भी असी दर्शकों के रूबरू करांगे। उम्मीद करते हैं कि तुम उस बहुत असी बहुत ही अणथक मेहनत नाल यह जो एपीसोड तैयार करना। तो लब्बा जी मैं थोड़ा बहुत बहुत स्वागत करते हैं, तुम साडे दर्शकों की सुनाओगे? मैं सुना लगा जी उस्ताद जी का लिखा गीत, उहदा नूर अलाही है, क्योंकि वह तो बिना तो साड़ी गति होनी नहीं है ना। बाकी गीत तो होर जिन्हें मर्जी गा लिए पर वो बोलने बहुत जरूरी लगते मैनू।
ਉਹ ਹਰ ਥਾਂ ਆਪੇ ਵਸਦਾ ਜਿਹਦਾ ਨੂਰ ਇਲਾਹੀ ਏ ਉਹ ਹਰ ਥਾਂ ਆਪੇ ਵਸਦਾ ਜਿਹਦਾ ਨੂਰ ਇਲਾਹੀ ਏ ਜਿਹੜਾ ਪੱਥਰਾਂ ਨੂੰ ਵੀ ਪਾਲੇ ਲੀਲਾ ਸੱਚ ਬਣਾਈ ਏ ਉਹ ਹਰ ਥਾਂ ਆਪੇ ਵਸਦਾ ਜਿਹਦਾ ਨੂਰ ਇਲਾਹੀ ਏ ਇੱਥੇ ਦੁਨੀਆ ਸਾਰੀ ਵੱਸਦੀ ਉਹਦਾ ਵੱਡਾ ਬੇੜਾ ਏ ਉਹ ਤਾਂ ਆਪੇ ਸਭ ਨੂੰ ਤਾਰੇ ਉਹਦਾ ਵੱਡਾ ਜਿਹੜਾ ਏ ਸਭਨਾ ਵਿੱਚ ਵੱਸਦਾ ਉਹਦੀ ਸਭ ਥਾਂ ਵਡਿਆਈ ਏ ਉਹ ਹਰ ਥਾਂ ਆਪੇ ਵੱਸਦਾ ਜਿਹਦਾ ਨੂਰ ਇਲਾਹੀ ਏ ਹਰ ਰੁੱਖ ਪੱਤੇ ਅੰਦਰ ਉਸਦਾ ਸੱਚਾ ਵਾਸਾ ਏ ਚੰਨ ਸੂਰਜ ਵੀ ਰੱਖਦੇ ਉਹਦੇ ਦਰ ਪਰ ਵਾਸਾ ਏ ਉਹਨੇ ਵੱਡੀ ਖੇਡ ਬਣਾਈ ਉਹਦੀ ਧਨ ਕਮਾਈ ਏ ਉਹ ਹਰ ਥਾਂ ਆਪੇ ਵੱਸਦਾ ਜਿਹਦਾ ਨੂਰ ਇਲਾਹੀ ਏ ਉਹਨੇ ਦੁੱਖ ਸੁੱਖ ਸਭ ਨੂੰ ਵੰਡੇ ਉਹ ਤਾਂ ਸੱਚਾ ਨੂਰ ਏ ਉਹ ਆਪੇ ਫਲ ਨੂੰ ਲਾਉਂਦਾ ਪਾਉਂਦਾ ਰੁੱਖੀ ਭੂਰੇ ਉਹਨੇ ਹਰ ਟਹਿਣੀ ਨੂੰ ਪੱਤੇ ਫੁੱਲ ਦੀ ਡੋਡੀ ਲਾਈ ਏ ਉਹ ਹਰ ਥਾਂ ਆਪੇ ਵੱਸਦਾ ਜਿਹਦਾ ਨੂਰ ਲਾਈ ਏ ਉਹਦੀ ਪੱਥਰਾਂ ਵਿੱਚੋਂ ਨਿਕਲੇ ਵਗਦੀ ਧਾਰਾ ਪਾਣੀ ਦੀ ਉਹਦੇ ਬੜੇ ਸਮੁੰਦਰ ਡੂੰਘੇ ਕਿਰਪਾ ਕਿਰਪਾ ਸਭ ਥਾਂ ਬਾਣੀ ਦੀ ਕਲਾਲ ਬੜੇ ਸਮੁੰਦਰ ਡੂੰਘੇ ਕਿਰਪਾ ਸਭ ਥਾਂ ਬਾਣੀ ਦੀ ਉਹ ਲੱਭੇ ਰੋਜੀ ਰੋਟੀ ਦੇਵੇ ਹਰ ਥਾਂ ਆਪ ਸਹਾਈ ਏ ਉਹ ਹਰ ਥਾਂ ਆਪੇ ਵੱਸਦਾ ਜਿਹਦਾ ਨੂਰ ਇਲਾਹੀ ਏ ਉਹ ਹਰ ਥਾਂ ਆਪੇ ਵੱਸਦਾ ਜਿਹਦਾ ਨੂਰ ਇਲਾਹੀ ਏ ਸੋ ਦੋਸਤੋ ਹਾਂਜੀ ਬਹੁਤ ਵਧੀਆ ਲੱਭਾ ਸਾਹਿਬ ਜੀ ਬਹੁਤ ਜ਼ਿਆਦਾ ਵਧੀਆ ਜਦੋਂ ਪੁਰਾਣੇ ਟਾਈਮ ਦੇ ਵਿੱਚ ਜੁਗ ਨੂੰ ਚਮਕਦੇ ਹੁੰਦੇ ਸੀ ਰਾਤ ਨੂੰ ਤੇ ਲਾਈਟ ਦੀ ਲੋੜ ਨਹੀਂ ਸੀ ਪੈਂਦੀ ਰਾਤ ਹਨੇਰੀ ਅੰਦਰ ਜੁਗਨੂੰ ਪਹਿਲਾਂ ਸੀ ਰਸਨਾਉਂਦਾ ਬੱਚੇ ਜੁਗਨੂੰ ਦੇ ਪਿੱਛੇ ਭੱਜਦੇ ਸਭ ਦੇ ਮਨ ਨੂੰ ਭਾਉਂਦਾ ਰਾਤ ਹਨੇਰੀ ਅੰਦਰ ਜੁਗਨੂੰ ਰਾਤ ਹਨੇਰੀ ਚਮਕੇ ਜੁਗਨੂੰ ਪੰਖ ਜਗਦੇ ਕਈਆਂ ਪਾਸੇ ਜਗਮਗ ਜਗਮਗ ਕਰਦੇ ਜੁਗਨੂੰ ਨੂੰ ਬੱਚੇ ਫੜਦੇ ਕਰਦੇ ਹਾਸੇ ਜੁਗਨੂੰ ਤਾਂ ਉੱਡਦਾ ਜਾਂਦਾ ਹੱਥ ਕਦੀ ਨਾ ਆਉਂਦਾ ਰਾਤ ਹਨੇਰੀ ਅੰਦਰ ਜੁਗਨੂੰ ਪਹਿਲਾਂ ਸੀ ਰਸਨਾਉਂਦਾ ਬਿਨਾਂ ਤਾਰ ਤੋਂ ਬਲਬ ਜਗਦਾ ਬਿਨਾਂ ਤਾਰ ਤੋਂ ਬਲਬ ਜਗੇ ਕੁਦਰਤ ਕਿਵੇਂ ਬਣਾਇਆ ਖੰਭਾਂ ਦੇ ਨਾਲ ਉੱਡਦਾ ਜੁਗਨੂੰ ਹੱਥ ਕਿਸੇ ਨਾ ਆਇਆ ਬੱਚੇ ਉੱਡਦਾ ਵੇਖਣ ਜੁਗਨੂੰ ਕਿੱਦਾਂ ਬਲਬ ਜਗਾਉਂਦਾ ਰਾਤ ਹਨੇਰੀ ਅੰਦਰ ਜੁਗਨੂੰ ਪਹਿਲਾਂ ਸੀ ਰਸਨਾਉਂਦਾ ਕਾਲੀਆਂ ਰਾਤਾਂ ਅੰਦਰ ਜੁਗਨੂੰ ਸੱਪੜ ਕੰਢੇ ਉੱਡਦਾ ਵੇਖਾਂ ਸੱਪੜ ਕੰਢੇ ਬੀਂਡੇ ਬੋਲਣ ਮਨ ਡਰਦੇ ਸੱਪ ਫਣ ਵੇਖਾਂ ਸੱਪੜ ਕੰਢੇ ਫਿਰੇ ਸੱਪ ਕੋਈ ਡਰਦਾ ਹੱਥ ਨਾ ਲਾਉਂਦਾ ਰਾਤ ਹਨੇਰੀ ਅੰਦਰ ਜੁਗਨੂੰ ਪਹਿਲਾਂ ਸੀ ਰਸਨਾਉਂਦਾ ਨਾਜ ਦਿਸਦਾ ਜੁਗਨੂੰ ਜਗਦਾ ਨਾ ਕੋਈ ਬਾਤ ਸੁਣਾਵੇ ਕੱਚਿਆਂ ਤੋਂ ਫਿਰ ਪੱਕੇ ਘਰ ਪਿੰਡਾਂ ਦੇ ਸੱਪੜ ਪੂਰ ਗਵਾਏ
ਕਲਾਲ ਲੱਭਦਾ ਜੁਗਨੂ ਨੂੰ ਫਿਰਦਾ ਰਾਤੀ ਗਾਉਂਦਾ ਫਿਰਦਾ ਲੱਭਿਆ ਰਾਤ ਹਨੇਰੀ ਅੰਦਰ ਜੁਗਨੂ ਪਹਿਲਾਂ ਸੀ ਰਸਨਾਉਂਦਾ ਲੱਭਿਆ ਰਾਤ ਹਨੇਰੀ ਅੰਦਰ ਜੁਗਨੂ ਪਹਿਲਾਂ ਸੀ ਰਸਨਾਉਂਦਾ ਧੰਨਵਾਦ ਜੀ ਜੀ ਬਹੁਤ ਵਧੀਆ ਬਹੁਤ ਵਧੀਆ ਤੁਸੀਂ ਪੇਸ਼ ਕੀਤਾ ਸੌਂਗ ਅਤੇ ਉਹਦੇ ਵਿੱਚ ਸਨਮਾਨਿਤ ਕਰਾਂਗੇ ਸ਼ਰਨਜੀਤ ਕੌਰ ਜੀ ਨੂੰ ਅਤੇ ਉਹਨਾਂ ਦੀ ਬੇਟੀ ਮਨਦੀਪ ਜੀ ਨੂੰ ਅਤੇ ਇਹ ਸਨਮਾਨ ਇਹਨਾਂ ਨੂੰ ਸਨਮਾਨਿਤ ਕਰਨਗੇ ਡਾਕਟਰ ਜਸਵੀਰ ਸਿੰਘ ਕੁਲਾਰ ਜੀ ਆਓ ਜੀ ਤੁਸੀਂ ਤਿੰਨੋਂ ਸਾਡੇ ਮੰਚ 'ਤੇ ਪੇਸ਼ ਹੋ ਜਸਵੀਰ ਸਿੰਘ ਕੁਲਾਰ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕਿਵੇਂ ਹੋ ਬਸ ਵਧੀਆ ਠੀਕ ਹੈ ਵਧੀਆ ਜੀ ਚਲੇ ਆ ਜਾ ਵੀਰ ਆਪਣੇ ਮੈਡਲ ਦੀ ਹਾਂ ਮਨਦੀਪ ਕੌਰ ਜੀ ਹਾਂਜੀ ਮਨਦੀਪ ਆਪਣੇ ਮੈਡਲ ਦੀ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜਸਬੀਰ ਸਿੰਘ ਕੁਲਾਲ ਜੀ ਨੇ ਬੇਟੀ ਮਨਦੀਪ ਕੌਰ ਨੂੰ ਸਨਮਾਨਿਤ ਕੀਤਾ ਮੈਡਲ ਪਾਇਆ ਔਰ ਸਰਟੀਫਿਕੇਟ ਦਿੱਤੇ ਨੇ ਨਾਲ ਹੀ ਨੇ ਬਲਬੀਰ ਸਿੰਘ ਕੁਲਾਰ ਜੀ ਅਤੇ ਉਹਨਾਂ ਨੇ ਵੀ ਬੇਟੀ ਨੂੰ ਸਨਮਾਨਿਤ ਕੀਤਾ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਉਸ ਤੋਂ ਬਾਅਦ ਅਸੀਂ ਸਨਮਾਨਿਤ ਕਰਨ ਲੱਗੇ ਹਾਂ ਮੈਡਮ ਸ਼ਰਨਜੀਤ ਕੌਰ ਜੀ ਨੂੰ ਜਿਨ੍ਹਾਂ ਨੇ ਬਹੁਤ ਹੀ ਵਧੀਆ ਚਾਚਾ ਭਤੀਜਾ 420 ਪਾਰਟ 1 ਦੇ ਵਿੱਚ ਬਹੁਤ ਅੱਛਾ ਰੋਲ ਕੀਤਾ ਅਤੇ ਉਹਨਾਂ ਨੂੰ ਵੀ ਡਾਕਟਰ ਜਸਬੀਰ ਸਿੰਘ ਕੁਲਾਲ ਜੀ ਸਨਮਾਨਿਤ ਕਰਨਗੇ ਮੈਡਮ ਸ਼ਰਨਜੀਤ ਕੌਰ ਜੀ ਮੈਡਲ ਫੜਾ ਦਿਓ ਹਾਂਜੀ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਜੀ ਇਹਨਾਂ ਦਾ ਬਹੁਤ ਬਹੁਤ ਹੀ ਵਧੀਆ ਸਾਡੇ ਲਈ ਮਾਣ ਵਾਲੀ ਗੱਲ ਹੈ ਜਸਬੀਰ ਸਿੰਘ ਕੁਲਾਲ ਜੀ ਔਰ ਬਲਬੀਰ ਸਿੰਘ ਕੁਲਾਰ ਜੀ ਸਾਡੇ ਦਰਮਿਆਨ ਨੇ ਅਤੇ ਇਹਨਾਂ ਦਾ ਅਸੀਂ ਇੱਥੇ ਆਉਣ 'ਤੇ ਬਹੁਤ ਧੰਨਵਾਦ ਕਰਦੇ ਹਾਂ ਅਤੇ ਹਾਂਜੀ ਹਾਂਜੀ ਦਰਸ਼ਕੋ ਹੁਣ ਅਸੀਂ ਵਾਰੀ ਵਾਰੀ ਇਸ ਇਹਨਾਂ ਸ਼ਖਸੀਅਤਾਂ ਨੂੰ ਸਨਮਾਨਿਤ ਕਰਕੇ ਵਾਰੀ ਵਾਰੀ ਮੰਚ 'ਤੇ ਸੱਦਾ ਦਿੰਦੇ ਹਾਂ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਜਸਵੀਰ ਸਿੰਘ ਕੁਲਾਲ ਜੀ ਡਾਕਟਰ ਜਸਵੀਰ ਸਿੰਘ ਜੀ ਕੁਲਾਲ ਦੇ ਉਰੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਬਲਵੀਰ ਸਿੰਘ ਜੀ ਕੁਲਾਰ ਬਿਲਡਰ ਤੋਂ ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਟਾਈਮ ਕੱਢਿਆ ਅਤੇ ਅੱਜ ਅਸੀਂ ਇੱਕ ਬਹੁਤ ਹੀ ਵੱਡੀ ਸ਼ਖਸੀਅਤ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ ਮੈਡਮ ਰਵਿੰਦਰ ਕੌਰ ਜੀ ਜਿਹੜੇ ਕਿ DD1 'ਚ ਆਪਣਾ ਐਂਕਰਿੰਗ ਦਾ ਪ੍ਰੋਗਰਾਮ ਕਰ ਰਹੇ ਸੀ ਉਹਨਾਂ ਨੂੰ ਸਨਮਾਨਿਤ ਕਰਨਗੇ ਸਰਦਾਰ ਡਾਕਟਰ ਜਸਵੀਰ ਸਿੰਘ ਕੁਲਾਲ ਅਤੇ ਮੈਡਮ ਬਲਵੀਰ ਕੁਲਾਲ ਸਰਦਾਰ ਬਲਵੀਰ ਸਿੰਘ ਕੁਲਾਰ ਜੀ ਅਤੇ ਡਾਕਟਰ ਜਸਵੀਰ ਸਿੰਘ ਕੁਲਾਲ ਜੀ ਸਨਮਾਨਿਤ ਕਰਨਗੇ ਹਾਂਜੀ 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 ਮੈਡਮ ਰਵਿੰਦਰ ਜੀ ਨੂੰ ਸਨਮਾਨਿਤ ਕਰ ਰਹੇ ਨੇ ਡਾਕਟਰ ਜਸਵੀਰ ਸਿੰਘ ਕੁਲਾਰ ਅਤੇ ਬਲਵੀਰ ਸਿੰਘ ਕੁਲਾਰ ਜੀ ਕੁਲਾਰ ਬਿਲਡਰ ਤੋਂ ਅਸੀਂ ਇਹਨਾਂ ਨੂੰ ਸਨਮਾਨ ਕਰਕੇ ਅਸੀਂ ਆਪਣਾ ਆਪ ਦਾ ਮਾਣ ਮਹਿਸੂਸ ਕਰਦੇ ਹਾਂ ਬਹੁਤ ਬਹੁਤ ਧੰਨਵਾਦ ਮੈਡਮ ਰਵਿੰਦਰ ਕੌਰ ਨੇ ਬਹੁਤ ਹੀ ਸਾਡੇ ਚੈਨਲ ਲਈ ਬੜਾ ਮਿਹਨਤ ਕਰਦੇ ਨੇ ਸਾਨੂੰ ਟਾਈਮ ਦਿੰਦੇ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਡਾਕਟਰ ਪਰਮਿੰਦਰ ਕੌਰ ਜੀ ਵੀ ਆਏ ਨੇ ਅਤੇ ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਜੁਆਇਨਿੰਗ ਕਰਨ ਕਿਉਂਕਿ ਅਸੀਂ ਵੱਡੀ ਸ਼ਖਸੀਅਤ ਨੂੰ ਸਨਮਾਨ ਕਰ ਰਹੇ ਹਾਂ ਅਤੇ ਮੈਡਮ ਰਵਿੰਦਰ ਕੌਰ ਜੀ ਨੂੰ ਜਿਹੜੇ ਕਿ DD1 ਤੋਂ ਨੇ ਆਓ ਤੁਸੀਂ ਆ ਜਾਓ ਇੱਧਰ ਹਾਂਜੀ ਨਾਲ ਆ ਜਾਓ ਪਲੀਜ਼ ਹਾਂਜੀ ਇਹ ਡਾਕਟਰ ਪਰਮਿੰਦਰ ਕੌਰ ਜੀ ਨੇ ਜਿਹੜੇ ਕਿ ਆਪਣੇ ਸਾਡੇ ਬੋਰਡ ਮੈਂਬਰ ਨੇ ਸਾਨੂੰ ਇਹਨਾਂ 'ਤੇ ਮਾਣ ਆ ਇਹਨਾਂ ਨੇ ਘੱਟੋ ਘੱਟ ਸਾਡੇ ਨਾਲ ਨੀਅਰ ਅਬਾਊਟ 100 ਕੈਂਪ ਲਾਏ ਨੇ
और 100 कैंपा च एक भी अज तक कंप्लेन नहीं आई। डॉक्टर परविंदर कौर जी गोड़ गिफ्ट सेंटर तो ने जेडे अपना गोड़ गिफ्ट क्लीनिक चला रहे ने ते बहुत बढ़िया इन्हों इस टाइम 3 क्लीनिक चला रहे ने। इन्हों तो बाद पुछांगे सारा डिटेल लवांगे। तो मैडम रविंदर जी का सन्मान कर रहे ने डॉक्टर जसवीर सिंह कलाल सरदार बलबीर सिंह कलार जी ते मैडम अपना परविंदर कौर जी ते नाल खड़े ने मैडम शरणजीत कौर जी ते नाल साड़ी एंकर हैगी अपना तानिया जी। तानिया जी प्रोग्राम अगे शुरू करो जी। हाँ जी मैडम रविंदर नू बूटा पेश कर रहे हैं। बूटा कि जी कलार हाँ जी ये दोस्तों ये सुहांजने का पौधा मैं इन्हों तो अज स्पैशली डिमांड की सी अज ये पौधा लिया है। दोस्तों जिहड़ा ये पौधा सुहांजना ये बहुत सारिया बीमारियां ठीक होंदियां। तुसी भी अपने अपने सारे घरां दे विच पौधा लगाओ। जे तुसी पौधे लैने आ तां जसबीर सिंह कुलाल जी नाल तुसी राबता कायम कर सकते हो। दोस्तों धन्यवाद। ये 300 रोग नूं ये विज्ञानियों की जो खोज की है ये 300 रोगों नूं ठीक करन विच समर्था रखता है। ये जिहड़े आ फल पत्ते सक जाड़ तक ये सारा ही कई देशों में बहुत यदा सेवन किया जाता है। गोलियों के रूप में यदा सेवन किया जाता है, पाउडर के रूप में सेवन किया जाता है। तो इस करके साडे देश भी कुछ सालों तो ये प्रचलित हो चुका है। तो मैं बहुत सारे सुहांजने के रुख ये लवा चुका है फ्री लोगों और यदी एक बहुत वधिया गल है कि यदि फलियां ने उसकी सब्जी बहुत शानदार बनती है। तो जेडे जोड़ा दर्द है गोडिया वह बहुत कम करती है। तुम वेख्या होना कि बाजारों में मंडियों में यदि फलियां विकदियाँ तो जेडे जेडे बइए लोग बहरों वो ज्यादा यदा सेवन करते तो उन्होंने गोडे कभी नहीं दर्द होंगे पर साडे गोडे दर्द होंगे। असं भी यदिया फलियां जो वो सब्जी के रूप में सेवन करिए। हाँ जी दोस्तों तुसी भी अपने अपने घरों के एक पौधा सुहांजने का जरूर लगाओ और कुलाल साहब जी तो तुसी फ्री लै सकते हो। तुसी इन्हों का पाउडर बना के इन्हों की चटनी बना के इन्हों की सब्जी बना के जिमें कुलाल साहब जी ने सानू दसिया कि इन्हों जिहड़ियां फलियां ने वो बहुत ही फायदेमंद ने। जिहड़े साडे प्रवासी भारती ने वो इस चीज़ की फलियां की सब्जी बना के खाते हैं और उन्होंने कदे गोडियां का दर्द नहीं हुंदा। दोस्तों तुसी इन्नियां दवाइयां महंगीआं लैंदे हो तुसी इस पौधे नाल तुसी अपना आप ठीक कर सकते हो, घर का इलाज कर सकते हो। ये एक मेडिसन प्लांट है तुसी अपने घरां च जरूर लगाओगे। धन्यवाद जी, सत श्री अकाल जी। डॉक्टर परविंदर कौर जी तो जरूर असी दो शब्द जरूर सुनांगे। हाँ जी सत श्री अकाल जी सारिआं नूं। अज का मैसेज थोड़ा जरूर दो। हाँ जी अज का मैसेज ये है कि अज इतने चाचा भतीजा फर्स्ट पार्ट ऑफ द प्रोग्राम वॉज टू सक्सैसफुल अज असी तो सैकेंड की रिहर्सल कर। हाँ जी रविंदर मैडम अगे प्रोग्राम। हाँ जी असी कुलाल साहब और बलबीर सिंह जी थोड़ा बहुत बहुत धन्यवाद जी। तुसी अपना कीमती समा कट के इतने पहुँचे हो तो हूँ असी अगला नैक्सट किनू बुलाना जी कौन आएगा नैक्सट। हाँ जी दोस्तों CNW लुधियाना सिटी लाइव ने तुहाडे रूबरू बहुत सारे चैनल लॉन्च किए ने जिन्हों का तुसी बहुत ही अच्छे ढंग नाल फायदा उठा सकते हो। सब तो पहला प्रोग्राम है अपना दिल दियां गल्लां। दिल दियां गल्लां प्रोग्राम दे विच तुसी अपने दिल दियां गल्लां कर सकते हो। थोनू कोई आसे पासे दियां कोई नवीं खबरां मिलदियां वो तुसी साडे नाल सांझियां कर सकते हो इस चैनल दे राहीं। दूसरा है सच्चियां गल्लां। सच्चियां गल्लां दोस्तों असी तुहाडे नाल सच्चियां गल्लां करदे हां जिहदे विच मतलब कि कोई कोई चैनल जिहड़ा हैगा पा ट्रांसपेरेंसी जिहड़ी हैगी है देश दे विच समाज दे विच थोड़े घरां दे विच की चल रहा है। प्राइम डिस्कशन दे विच असी जो अजकल जे समाज दे विच हालात चल रहे ने उन्हां बारे असी मतलब कि जिहड़े हैगे ने गैसट नूं बुला के असी रूबरू कराउने आ तुहाडे। तो अगे हैगा सुपर स्टार प्रोग्राम दे विच जे थोड़े च कोई टैलेंट है
ਤੁਸੀਂ ਉਹ ਸਾਡੇ ਸਾਨੂੰ 3 ਮਿੰਟ ਦੀ ਵੀਡੀਓ ਬਣਾ ਕੇ ਤੁਸੀਂ ਸੈਂਡ ਕਰ ਸਕਦੇ ਹੋ। ਇਹ 'ਚ ਏਜ ਦਾ ਕੋਈ ਲਿਮਿਟ ਨਹੀਂ, 7 ਸਾਲ ਤੋਂ 70 ਸਾਲ ਤੱਕ ਕੋਈ ਵੀ ਇਹਦੇ ਵਿੱਚ ਪਾਰਟ ਲੈ ਸਕਦਾ ਹੈ। ਸਿੰਗਿੰਗ, ਡਾਂਸਿੰਗ, ਐਕਟਿੰਗ, ਜੇ ਤੁਹਾਡੇ 'ਚ ਕੋਈ ਟੈਲੈਂਟ ਹੈ ਤੁਸੀਂ ਜ਼ਰੂਰ ਸਾਨੂੰ ਭੇਜੋ। ਅਤੇ ਅਗਲਾ ਹੈ ਆਦਰਸ਼ ਪਰਿਵਾਰ। ਆਦਰਸ਼ ਪਰਿਵਾਰ ਦੇ ਵਿੱਚ ਦੋਸਤੋ, ਜੇ ਤੁਹਾਨੂੰ ਲੱਗਦਾ ਕਿ ਸਾਡੇ ਪਰਿਵਾਰ ਨੇ ਕੋਈ ਅਚੀਵਮੈਂਟ ਕੀਤੀ ਹੈ, ਵਾਕਈ ਤੁਹਾਡਾ ਪਰਿਵਾਰ ਆਦਰਸ਼ ਹੈ, ਤੁਸੀਂ ਸਾਨੂੰ ਕਾਲ ਕਰੋ। ਅਸੀਂ ਤੁਹਾਡੀਆਂ ਵੀਡੀਓਜ਼ ਬਣਾਉਣ ਲਈ ਤੁਹਾਡੇ ਘਰ ਦੇ ਵਿੱਚ ਆਵਾਂਗੇ ਔਰ ਅੱਛੀਆਂ ਗੱਲਾਂ ਦੇ ਵਿੱਚ ਤੁਹਾਨੂੰ ਅਸੀਂ ਸਨਮਾਨਿਤ ਕਰਾਂਗੇ। ਅੱਗੇ ਹੈ ਦੋਸਤੋ ਰੰਗਲਾ ਪੰਜਾਬ। ਰੰਗਲੇ ਪੰਜਾਬ ਦੇ ਵਿੱਚ ਅਸੀਂ ਵੱਖ ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਅਸੀਂ ਉੱਥੋਂ ਦੀ ਵੀਡੀਓਜ਼ ਬਣਾਉਂਦੇ ਹਾਂ ਅਤੇ ਉੱਥੋਂ ਅਸੀਂ ਦੱਸਦੇ ਹਾਂ ਕਿ ਇਸ ਪਿੰਡ ਦੇ ਵਿੱਚ ਕੀ ਖਾਸੀਅਤ ਹੈ, ਕੀ ਇੰਨਾ ਮਤਲਬ ਕਿ ਕਿਹੜੇ ਪ੍ਰੋਗਰੈਸ ਦੇ ਕੰਮ ਕੀਤੇ ਨੇ, ਕਿਹੜਾ ਕੋਈ ਖਿਡਾਰੀ ਅੱਗੇ ਵਧਿਆ, ਕਿਹੜਾ ਕੋਈ ਵੱਡਾ ਆਫਿਸਰ ਅੱਗੇ ਆਇਆ, ਧਾਰਮਿਕ ਸਥਾਨ ਉੱਥੋਂ ਦੇ, ਉੱਥੋਂ ਦਾ ਸਿੱਖਿਆ ਦਾ ਖੇਤਰ, ਉੱਥੋਂ ਸਿੱਖਿਆ ਦਾ ਮਿਆਰ ਕੀ ਹੈ, ਲੋਕ ਕਿੰਨੇ ਕੁ ਐਜੂਕੇਟ ਨੇ, ਕਿੰਨੇ ਕੁ ਉਹ ਆਪਣੇ ਮਤਲਬ ਕਿ ਫਿਊਚਰ ਲਈ ਅਵੇਅਰ ਨੇ। ਦੋਸਤੋ ਅੱਗੇ ਅਸੀਂ ਗੁਰਦੁਆਰਿਆਂ ਦੇ ਇਤਿਹਾਸ ਲਈ ਤੁਹਾਨੂੰ ਅਸੀਂ ਹਰ ਗੁਰਦੁਆਰੇ ਦੇ ਵਿੱਚ ਜਾ ਕੇ, ਕਈ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਗੁਰਦੁਆਰਿਆਂ ਦੇ ਵਿੱਚ ਜਾਂਦੇ ਨੇ, ਸ਼ਰਧਾ ਨਾਲ ਮੱਥਾ ਟੇਕਦੇ ਨੇ, ਪਰ ਉਹਨਾਂ ਨੂੰ ਗੁਰਦੁਆਰਿਆਂ ਦਾ ਇਤਿਹਾਸ ਨਹੀਂ ਪਤਾ ਹੁੰਦਾ। ਦੋਸਤੋ ਅਸੀਂ ਉਹਨਾਂ ਤੋਂ ਅਸੀਂ ਜਾਂਦੇ ਹਾਂ, ਅਸੀਂ ਕਵਰੇਜ ਕਰਨ ਜਾਂਦੇ ਹਾਂ, ਸਾਡੀ ਟੀਮ ਕਵਰੇਜ ਕਰਨ ਜਾਂਦੀ ਹੈ ਅਤੇ ਉੱਥੋਂ ਦੇ ਗੁਰਦੁਆਰਿਆਂ ਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੀ ਹੈ। ਦੋਸਤੋ ਅੱਗੇ ਸਾਡਾ ਪ੍ਰੋਗਰਾਮ ਹੈਗਾ ਵਾਇਰਲ ਵੀਡੀਓਜ਼। ਦੋਸਤੋ ਜਿਵੇਂ ਤੁਸੀਂ ਸਾਨੂੰ ਵਟਸਐਪ 'ਤੇ ਵੀਡੀਓਜ਼ ਵਾਇਰਲ ਕਰਦੇ ਹੋ, ਕੋਈ ਪ੍ਰੋਬਲਮ ਹੁੰਦੀ ਹੈ ਔਰ ਸਮਾਜ ਦੇ ਵਿੱਚ ਕੋਈ ਸਮੱਸਿਆਵਾਂ ਹੁੰਦੀਆਂ ਨੇ, ਉਹ ਜਿਹੜੀ ਵੀਡੀਓ ਵਾਇਰਲ ਕਰਦੀ ਹੈ ਉਹਦੇ ਬਾਰੇ ਅਸੀਂ ਇਸ ਮੰਚ ਤੋਂ ਡਿਸਕਸ਼ਨ ਕਰਦੇ ਹਾਂ ਤਾਂ ਕਿ ਜਿਹੜੀਆਂ ਵੀਡੀਓਜ਼ ਵਾਇਰਲ ਕਰਦੇ ਹਾਂ ਤਾਂ ਕਿ ਸਾਰੇ ਨਾਗਰਿਕਾਂ ਦੇ ਤੱਕ ਪਹੁੰਚ ਸਕਣ ਔਰ ਉਹਨਾਂ ਦੀ ਸੱਚਾਈ ਪਤਾ ਲੱਗ ਸਕੇ। ਦੋਸਤੋ ਅਸੀਂ ਦੇਖਦੇ ਹਾਂ ਜਿਹੜੀ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਕਈ ਵਾਰੀ ਹੁੰਦਾ ਲੋਕਾਂ ਨੇ ਲਗਾਇਆ ਹੁੰਦਾ ਕੋ ਅਸੀਂ ਖੂਨਦਾਨ ਕੈਂਪ, ਤੁਸੀਂ ਤੁਹਾਨੂੰ ਕਿਸੇ ਨੂੰ ਲੋੜ ਹੈ ਖੂਨ ਦੇਣ ਲੈਣ ਲਈ ਜਾਂ ਕੋਈ ਤੁਸੀਂ ਖੂਨਦਾਨ ਕਰਨਾ ਚਾਹੁੰਦੇ ਹੋ। ਅਸੀਂ ਕਈ ਵਾਰੀ ਬਹੁਤ ਕੰਟੈਕਟ ਕੀਤੇ ਨੇ, ਕਈ ਲੋਕ ਵੈਸੇ ਵੀਡੀਓ ਪਾ ਦਿੰਦੇ ਨੇ ਪਰ ਉਹਨਾਂ ਦਾ ਫੋਨ ਕਈ ਵਾਰੀ ਸਵਿੱਚ ਆਫ ਹੁੰਦਾ, ਪਰ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਤੁਹਾਨੂੰ ਸੱਚਾਈ ਦੱਸਦੇ ਹਾਂ ਜਿਹੜੀ ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਇਹ ਕਿੱਥੋਂ ਤੱਕ ਇਸ ਪ੍ਰੋਗਰਾਮਾਂ ਦੇ ਵਿੱਚ ਸੱਚਾਈ ਹੈ। ਅੱਗੇ ਪ੍ਰੋਗਰਾਮ ਕੰਟੀਨਿਊ ਕਰਨਗੇ। ਤਾਨੀਆ ਜੀ, ਸਾਡੀ ਬੇਟੀ ਤਾਨੀਆ ਜੀ, ਹਾਂਜੀ, ਅਤੇ ਹਾਂਜੀ, ਹੁਣ ਆਪਾਂ ਬੁਲਾਉਣ ਜਾ ਰਹੇ ਹਾਂ ਸ਼ਰਨਜੀਤ ਕੌਰ ਜੀ ਨੂੰ, ਜੋ ਕਿ ਆਪਾਂ ਨੂੰ ਇੱਕ ਸੌਂਗ ਸੁਣਾਉਣਗੇ ਅਤੇ ਥੋੜ੍ਹੀ ਬਹੁਤੀ ਐਕਟ ਵੀ ਕਰਕੇ ਦਿਖਾਉਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਤਾਂ ਤੇਰੇ ਜਵਾਬ ਬਾਅਦ 'ਚ ਦਊਂਗੇ, ਤੈਨੂੰ ਇੰਨੇ ਸਾਰੇ ਆਉਂਦੇ ਸੀ ਤਾਂ ਚੁੱਕਲੀ ਮੈਂ ਹੀ ਦਿਖਦੀ ਹਾਂ। ਤੁਸੀਂ ਅੱਜ ਜ਼ਿਆਦਾ ਤਿਆਰ ਹੋਏ ਨਾ, ਤਾਂ ਕਰਕੇ ਫਿਰ ਜ਼ਿਆਦਾ ਚਮਕਦਾ ਹੀਰਾ ਹੁੰਦਾ, ਸਭ ਤੋਂ ਜ਼ਿਆਦਾ ਪਹਿਲਾਂ ਅੱਖਾਂ 'ਤੇ ਹੁੰਦਾ। ਅੱਛਾ ਜੀ, ਮੈਂ ਹੀਰਾ ਆ, ਚੱਲ ਠੀਕ ਹੈ, ਫਿਰ ਦੱਸੋ ਕੀ ਸੁਣਨਾ ਚਾਹੁੰਦੇ ਹੋ। ਅੱਛਾ, ਪਹਿਲਾਂ ਤੁਸੀਂ ਮੈਨੂੰ ਇਹ ਮੇਰਾ ਐਕਟ ਸੀਗਾ ਦੇਖਿਆ ਤੁਸੀਂ, ਮੈਨੂੰ ਲੱਗਿਆ ਕਿ ਚਲੋ ਠੀਕ ਆ। ਹਾਂਜੀ, ਕੀ ਸੁਣਨਾ ਚਾਹੁੰਦੇ ਤੁਸੀਂ? ਮੈਨੂੰ ਇਹ ਦੱਸੋ ਕਿ ਤੁਹਾਨੂੰ ਹੁਣੇ ਸਨਮਾਨਿਤ ਕੀਤਾ। ਮੈਨੂੰ ਕਹਿਣਾ ਵਾ ਕਿ ਭਾਬੀ ਤੋਂ ਸੋਰੀ ਮੰਗ। ਬਾਬੂ ਆ ਕੀ ਤਰੀਕਾ, ਚੱਲ ਭਾਬੀ ਤੋਂ ਸੋਰੀ ਮੰਗ। ਸੋਰੀ ਕਿਹੜੀ ਗੱਲ ਦੀ ਮਾਫ਼ੀ? ਤੇਰੇ ਨਾਲ ਪਿਆਰ ਕੀਤਾ ਇਸ ਗੱਲ ਦੀ ਮਾਫ਼ੀ ਕਿ ਤੇਰੇ ਨਾਲ ਵਿਆਹ ਕਰਾਇਆ ਇਸ ਗੱਲ ਦੀ ਮਾਫ਼ੀ? ਸੋਰੀ ਬੋਲਦੀ ਹੈ ਮੇਰੀ ਜੁੱਤੀ। ਓਕੇ ਓਕੇ, ਵੈਰੀ ਗੁੱਡ ਵੈਰੀ ਗੁੱਡ। ਹਾਂਜੀ, ਇਹ ਤਾਂ ਸੀਗੇ ਜੀ ਆਪਣੇ ਸੋਨਾ ਬਾਜਵਾ ਜੀ, ਜਿਹਨਾਂ ਵਾਸਤੇ ਤੁਸੀਂ ਤਾੜੀਆਂ ਮਾਰੋ। ਅਤੇ ਹੁਣ ਤਾਂ ਜੀ ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਆਪਾਂ ਸ਼ਰਨਜੀਤ ਨੂੰ ਮਿਲਾ ਤਾ ਤੁਹਾਡੇ ਨਾਲ ਅਤੇ ਉਹਨਾਂ ਦੀ ਬੇਟੀ ਮਨਦੀਪ ਜੀ ਵੀ ਆ ਗਏ, ਤਾਂ ਹੁਣ ਅਸੀਂ ਤੁਹਾਨੂੰ ਮਿਲਾਵਾਂਗੇ, ਦਿਖਾਵਾਂਗੇ ਭੂਆ ਦਾ ਸਵੰਬਰ, ਅਤੇ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਭੂਆ ਜੀ ਨਾਲ। ਆਓ ਜੀ ਭੂਆ ਜੀ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਭੂਆ ਜੀ ਆਪਣਾ ਨਾਮ ਦੱਸੋ। ਸੁਰਿੰਦਰ ਕੌਰ। ਸੁਰਿੰਦਰ ਕੌਰ, ਓਕੇ। ਹੁਣ ਤੁਸੀਂ ਮਤਲਬ ਤੁਹਾਨੂੰ ਕਿੱਦਾਂ ਦਾ ਲੱਗਿਆ ਚਾਚਾ ਸਾਸੂ? ਵਧੀਆ ਲੱਗਿਆ ਚਾਚਾ, ਆਪ ਤਾਂ ਚਾਰ ਚਾਰ ਵਿਆਹ ਕਰਾ ਕੇ ਬੈਠਾ ਵਾ, ਭੂਆ ਹਜੇ ਇੱਦਾਂ ਹੀ ਬੈਠੀ ਹੈ। ਉਹ ਤਾਂ ਬਹੁਤ ਬੁਰਾ ਗੱਲ ਹੈ ਨਾ, ਮੇਰੇ ਵਾਸਤੇ ਵੀ ਕੋਈ ਚਾਚਾ ਜੀ ਲੱਭੋ। ਡਿਮਾਂਡ ਮੇਰੀ, ਡਿਮਾਂਡ ਤਾਂ ਮੈਂ ਘਟਾਤੀ ਆ, ਜ਼ਿਆਦਾ ਡਿਮਾਂਡ ਤਾਂ ਮੇਰੀ ਕੋਈ ਨਹੀਂ ਹੈਗੀ। ਕੋਈ ਚਲੋ ਸਾਡੇ ਦੋ ਫੁੱਫੜ ਮੰਗਾ ਬੁਲਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਫੁੱਫੜ ਜੀ। ਦੇਖੋ ਭੂਆ ਤੁਹਾਨੂੰ ਪਸੰਦ ਕਰੇ ਨਾ ਕਰੇ, ਤੁਹਾਨੂੰ ਪਹਿਲੇ ਫੁੱਫੜ ਕਹਿਤਾ। ਇਹੀ ਤੇ ਗੱਲ ਦਾ ਵਿਆਹ ਤੋਂ ਪਹਿਲਾਂ ਹੀ
ਇਸ ਗੱਲ ਤਾਂ ਖੁਸ਼ੀ ਹੋਈ ਹੋ ਰਹੀ बस जो मर्जी रख लो जी जो मर्जी जो मर्जी रख लो अच्छा जी रखोगे चलो तुसी अपना असली नाम ही दस दो मेरा नकली नहीं है तो असली कितनी तुम ही रख लो जो रखना नहीं जो बर्थ टाइम रखा होगा पापा ने मम्मा ने दादी दादा ने मैं सोनू कहते हैं लोग प्यार ठीक है अच्छा सोनू जी देखो मैं ना हर हफ्ते ब्यूटी पार्लर जानी हाँ उत्थे 4-5 हज़ार रुपये लगते हैं मेरे तुम जा लोगे कोई गल नहीं जी तुम मैं 10 हज़ार दे दिया करो चो 4-5 हज़ार ले जाया करो मैं दे दिया करा हाँ जी चलो ठीक है देख नेक्स्ट प्लीज नेक्स्ट प्लीज हाँ जी जी एदा जी फुफड़ जी एदा दे निकले क्योंकि उन्होंने कहा मैनू 4-5 हज़ार रुपया लग जाता है मेरे पार्लर वगैरह का यह तो हर किसी का ही लगता है तो वह कहते कि मैनू तुम पहला दे दिया करो तो मैं तुम 10 विचों 5-6 हज़ार रुपया दे दंगा तो मैं कुछ नहीं जाएगा हाँ जी हूँ आप बुला जा रहे दूसरे फुफड़ जी प्लीज आओ हाँ जी आओ ਜਿੱਦਾਂ ਦਾ ਮਾਹੌਲ ਚੱਲਦਾ ਪਿਆ ਮੌਕੇ ਦੇ ਉੱਤੇ ਵਰਤੀਆਂ ਜਾ ਸਕਦੀਆਂ ਅੱਛਾ ਅੱਛਾ ਵੈਸੇ ਮਾਹੌਲ ਤਾਂ ਕੁਛ ਹੋਰ ਚੱਲਦਾ ਪਿਆ ਵਾ ਬਾਬੇ ਭੂਰੀ ਵਾਲ ਨੂੰ ਮਨਜ਼ੂਰ ਹੋਇਆ ਸੀ ਤੇ ਅਸੀਂ ਤੁਹਾਨੂੰ ਅੱਜ ਭੂਆ ਜੀ ਨਾਲ ਮਿਲਾਉਣ ਜਾ ਰਹੇ ਹਾਂ ਤੁਸੀਂ ਥੋੜ੍ਹੇ ਸਵਾਲ ਜਵਾਬ ਦਿਓਗੇ ਇੱਧਰ ਫੜ ਜੇ ਇੱਧਰ ਭੂਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹੋਰ ਤੁਸੀਂ ਠੀਕ ਹੋ ਜੀ ਨਹੀਂ ਰਾਤੀ ਢਿੱਲਾ ਜਿਹਾ ਸੀ ਹੁਣ ਥੋੜ੍ਹਾ ਜਿਹਾ ਹੁਣ ਠੀਕ ਹੋ ਸ਼ਾਮ ਨੂੰ ਦੋ ਲਾ ਲੈਣੀਆਂ ਸੀ ਨਹੀਂ ਨਹੀਂ ਮੈਂ ਤਾਂ ਲਾਉਣੀ ਹਾਂ ਦੇਖ ਲਓ ਤੁਸੀਂ ਗਲਾਸੀਆਂ ਕਿ ਚਪੇੜਾਂ ਮਾਰਨੀਆਂ ਆਪੇ ਗਲਾਸੀਆਂ ਲਗਾ ਕੇ ਫਿਰ ਰੋਟੀ ਵੀ ਬਣਾ ਲਿਆ ਕਰੋ ਨਹੀਂ ਤਾਂ ਫਿਰ ਦੂਸਰਾ ਵੀ ਆਪਸ਼ਨ ਸਹੀ ਹੈ ਅੱਛਾ ਜੀ ਇੱਦਾਂ ਦੇ ਕੰਮ ਕਰਨਾ ਅਤੇ ਫਿਰ ਜੇ ਤਾਂ ਦੋ ਲਾਉਣੀਆਂ ਫਿਰ ਚਾਰ ਲਾ ਕੇ ਬੰਦਾ ਵੈਸੇ ਹੀ ਸੌ ਜਾਂਦਾ ਟੌਰ ਨਾ ਸਵੇਰੇ ਉੱਠ ਕੇ ਖਾਣਾ ਇਹ ਵੀ ਗੱਲ ਸਹੀ ਇਹ ਵੀ ਗੱਲ ਸਹੀ ਹੁਣ ਤੁਸੀਂ ਦੱਸੋ ਚਾਰ ਲਵਾਉਣੀਆਂ ਨੇ ਕਿ ਦੋ ਨਾਲ ਕੰਮ ਸਾਰ ਦੇਣਾ ਨਹੀਂ ਦੋ ਦੋ ਪੈਗ ਲਾ ਲਿਆ ਕਰਾਂਗੇ ਅਤੇ ਦੋ ਦੋ ਰੋਟੀਆਂ ਬਣਾ ਦਿਆ ਕਰੋ ਤੁਸੀਂ ਫਿਰ ਰੋਟੀ ਨਹੀਂ ਨਾ ਬਣਨੀ घर आली काम करदी आ ओदे बाद स्पेशल मेडल लियांदे आ ਉਹ ਥੋੜੀ ਮਿਹਨਤ ਹੋਰ ਕਰੇ ਜੂਆ ਜ਼ਿਆਦਾ ਖੇਡੋ ਆਪਾਂ ਨੂੰ ਲੋੜ ਹੀ ਨਹੀਂ ਪੈਣੀ ਪੈਸੇ ਨੂੰ ਤੁਸੀਂ ਕੀ ਤੁਹਾਡੇ ਅੰਦਰ ਕਿਹੜੇ ਐਪ ਨੇ ਜਿਹੜੇ ਤੁਸੀਂ ਬਸ ਇਹੀ ਸਭ ਚੱਲਦਾ ਰਹਿੰਦਾ ਵਾ ਜ਼ਿੰਦਗੀ 'ਚ ਨਹੀਂ ਕਦੀ ਬਾਹਰ ਬੂਰ ਜਾਣਾ ਡਾਂਸ ਹਾਂ ਡਾਂਸ ਬਾਹਰ ਬੂਰ ਡਾਂਸ ਜਾਣਾ ਹੁੰਦਾ ਵਾ ਡਾਂਸ ਕੁਛ ਕਰਨਾ ਹੁੰਦਾ ਵਾ ਕਲੱਬ ਵਗੈਰਾ ਵੀ ਜਾਣਾ ਹੀ ਪੈਂਦਾ ਵਾ ਇਹ ਤਾਂ ਫਿਰ ਬਾਹਰ ਇੰਟਰਟੇਨਿੰਗ ਵਾਸਤੇ ਜਾਣਾ ਹੀ ਪੈਂਦਾ ਹੈ ਨਾ ਉਹਦਾ ਕਾਰਨ ਤਾਂ ਕੋਈ ਐਡਾ ਵੱਡਾ ਇਸ਼ੂ ਨਹੀਂ ਉਹ ਹਾਂਜੀ ਹੁਣ ਅਸੀਂ ਬੁਲਾਉਣ ਜਾ ਰਹੇ ਹਾਂ ਭੂਆ ਜੀ ਦੇ ਪਹਿਲੇ ਫੁੱਫੜ
ਰੋਪੜ ਜੀ ਨੂੰ ਜਿਹੜਾ ਨੇ ਥੋੜਾ ਜਿਹਾ ਮਤਲਬ ਆ ਕੇ ਕਮਲ ਜਿਹਾ ਮਾਰਿਆ ਐਤ ਕਿ ਉਹ ਸਹੀ ਸਲਾਮਤ ਆਣਗੇ ਆਓ ਉਹ ਐਕਚੁਅਲੀ ਥੋੜਾ ਜਿਹਾ ਗਰਮੀ ਚ ਆਏ ਸੀ ਨਾ ਬਾਹਰ ਉਹਨੇ ਸਿਰ ਚ ਗਰਮੀ ਹੋ ਸੀ ਹਾਂਜੀ ਸਤਿ ਸ਼੍ਰੀ ਅਕਾਲ ਹਾਂਜੀ ਦੱਸੋ ਜੀ ਹਾਂਜੀ ਸੋਨੂੰ ਜੀ ਫਿਰ ਤੁਸੀਂ ਕੀ ਸੋਚਿਆ ਮੇਰੇ ਬਾਰੇ ਮੈਂ ਕੀ ਸੋਚਣਾ ਜੀ ਤੁਹਾਡਾ ਹੀ ਵਿਚਾਰ ਆ ਮੈਂ ਤਾਂ ਤਿਆਰ ਆ ਇੱਕ ਮਿੰਟ ਤੁਸੀਂ ਇੱਥੇ ਰਿਸ਼ਤਾ ਲੈ ਕੇ ਆਏ ਹੋ ਕਿ ਗੁੰਡਾਗਰਦੀ ਕਰਨਾ ਇੱਦਾਂ ਤਾਂ ਤੁਰਦੇ ਆ ਰਹੇ ਇੱਦਾਂ ਵਾ ਜੀ ਹੁਣ ਅਸੀਂ ਤੁਰਦੇ ਹੀ ਸ਼ੁਰੂ ਤੋਂ ਹੀ ਇੱਦਾਂ ਵਾ ਹੁਣ ਉੱਠਣੀ ਬੈਠਣੀ ਵੱਡੇ ਵੱਡੇ ਲੋਕਾਂ ਦੇ ਨਾਲ ਨੇ ਐਡੇ ਵੱਡੇ ਵੱਡੇ ਲੋਕਾਂ ਨਾਲ ਉੱਠਣੀ ਬੈਠਣੀ ਆ ਮੇਰੀ ਥੋੜਾ ਧਿਆਨ ਨਾਲ ਦੇਖੋ ਇਹ ਵੀ ਕਿੱਡੇ ਵੱਡੇ ਖਾਸੀਅਤ ਨੇ ਦੇਖੋ ਧਿਆਨ ਨਾਲ ਹਨਾ ਤੁਸੀਂ ਉਸ ਹਿਸਾਬ ਨਾਲ ਬੋਲੋ ਹਾਂਜੀ ਚਲੋ ਹਾਂਜੀ ਕਲੱਬ ਜਾਣੀ ਆ ਪਾਰਲਰ ਜਾਣੀ ਆ ਔਰ ਕਦੇ ਕਦੇ ਜੂਆ ਜਾ ਖੇਡ ਲੈਣੀ ਆ ਉਹ ਤੁਸੀਂ ਦੇਖਣਾ ਵਾ ਸਾਰਾ ਕੁਛ ਤੁਸੀਂ ਦੇਖਣਾ ਵਾ ਮਨਜ਼ੂਰ ਹੈ ਰੋਟੀ ਪਾਣੀ ਬਣਾਇਆ ਕਰੂੰਗਾ ਬਾਹਰ ਦੇ ਕੰਮ ਤੁਸੀਂ ਕਰਨੇ ਆ ਜਾ ਕੇ ਜੋ ਵੀ ਆ ਨੋਟ ਨੋਟ ਕਮਾ ਕੇ ਘਰ ਦਾ ਖਰਚਾ ਤੁਸੀਂ ਚਲਾਉਣਾ ਨੋਟ ਵੀ ਮੈਂ ਕਮਾਵਾਂ ਦੇਖੋ ਫਿਰ ਮੈਂ ਇੱਕ ਹੀ ਕੰਮ ਹੀ ਕਰ ਸਕਦਾ ਨਾ ਇਹ ਤਾਂ ਹੈ ਭੂਆ ਜੀ ਦੇਖੋ ਘਰ ਦਾ ਕੰਮ ਕਰ ਲੈਣੀ ਆ ਬਾਹਰ ਦਾ ਠੀਕ ਹੈ ਜੀ ਫਿਰ ਕੋਈ ਨਹੀਂ ਸੋਚਦੇ ਹਾਂ ਹਾਲੇ ਵੀ ਸੋਚਣਾ ਹਜੇ ਇੱਕ ਅੱਧਾ ਕੋਈ ਹੋਰ ਫੁੱਫੜ ਦੇਖ ਲੈਂਦੇ ਹਾਂ ਚਾਚੇ ਨੂੰ ਕਹਿੰਦੇ ਹਾਂ ਚਾਚਾ ਜੀ ਕੋਈ ਵੇਖ ਲਓ ਜੀ ਭੂਆ ਜੀ ਨੂੰ ਤਾਂ ਕੋਈ ਫੁੱਫੜ ਪਸੰਦ ਨਹੀਂ ਆਇਆ ਹੁਣ ਦੁਬਾਰਾ ਦੋ ਚਾਰ ਹੋਰ ਭੇਜੋ ਇਹ ਤਾਂ ਤੁਸੀਂ ਰੱਬ ਨੂੰ ਕਹੋ ਆਰਡਰ ਲਾ ਕੇ ਕੀ ਬੜੇ ਅੱਛੇ ਅੱਛੇ ਹਾਂ ਓਕੇ ਚਲੋ ਕੋਈ ਨਾ ਭੂਆ ਜੀ ਅਸੀਂ ਲੱਭਾਂਗੇ ਤੁਹਾਡੇ ਰਿਸ਼ਤਾ ਦਿਲ ਹੋਲਾ ਨਹੀਂ ਕਰਨਾ ਠੀਕ ਹੈ ਇਹਨੇ ਤੁਸੀਂ ਗੋਲ ਮਟੋਲ 'ਚ ਹੈਗੇ ਹੋ ਕੋਈ ਵੀ ਮਿਲ ਜੂਗਾ ਹਾਂਜੀ ਇਹ ਦੱਸੀ ਜੀ ਆਪਣੇ ਭੂਆ ਜੀ ਹੁਣ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਮੈਡਮ ਰਵਿੰਦਰ ਜੀ ਨਾਲ ਜੋ ਕਿ ਇੱਕ ਬਹੁਤ ਵਧੀਆ ਐਂਕਰ ਵੀ ਨੇ ਅਤੇ ਇਹ ਸਾਡੇ ਸ਼ੋਅ ਵਿੱਚ ਕੰਮ ਵੀ ਕਰਨਗੇ ਤੁਹਾਨੂੰ ਚਾਚਾ 420 ਦੇ ਨੈਕਸਟ ਐਪੀਸੋਡ 'ਚ ਦਿਖਣਗੇ ਇਹ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਅਤੇ ਮੈਂ ਚਾਚਾ ਭਤੀਜਾ 420 ਦੇ ਵਿੱਚ ਮੈਂ ਵੀ ਭੂਆ ਦਾ ਰੋਲ ਕਰਨ ਜਾ ਰਹੀ ਹਾਂ ਹਲੇ ਮੇਰਾ ਚਾਚਾ ਜੀ ਵਿਆਹ ਨਹੀਂ ਕਰਦੇ ਤਾਂ ਨਹੀਂ ਆ ਅਤੇ ਗੱਲ ਸੁਣੋ ਤੁਹਾਡੇ 'ਚ ਕੋਈ ਮੇਰੇ 'ਚ ਕੋਈ ਕਮੀ ਲੱਗਦੀ ਹੈ ਮੇਰੇ 'ਚ ਕੋਈ ਕਮੀ ਹੈ ਨਹੀਂ ਕੋਈ ਕਮੀ ਨਹੀਂ ਮੈਨੂੰ ਇਹ ਨਹੀਂ ਸਮਝ ਆਉਂਦੀ ਚਾਚਾ ਆਪਣੇ ਤਾਂ ਚਾਰ ਚਾਰ ਵਿਆਹ ਕਰਾਈ ਫਿਰਦਾ ਮੇਰਾ ਵਿਆਹ ਹੀ ਨਹੀਂ ਕਰਦਾ ਹੈਗਾ ਮੈਂ ਪੜ੍ਹੀ ਲਿਖੀ ਸਮਾਰਟ ਮੈਂ ਟੀਵੀ ਐਂਕਰ ਮੈਂ ਸਾਰਾ ਕੁਛ ਮੇਰੇ 'ਚ ਇੰਨੀਆਂ ਕੁਆਲਿਟੀਜ਼ ਨੇ ਚਾਚਾ ਸੋਚਦਾ ਹੀ ਨਹੀਂ ਹੈਗਾ ਮੈਂ ਤੁਹਾਨੂੰ ਇਹ ਗੱਲ ਦੱਸਾਂ ਜਦੋਂ ਬੰਦੇ ਨੂੰ ਆਪਣਾ ਵਿਆਹ ਕਰਾਉਣ ਦੇ ਵਿੱਚ ਫੁਰਸਤ ਹੀ ਨਾ ਮਿਲਦੀ ਹੁੰਦੀ ਟਾਈਮ ਨਹੀਂ ਮਿਲਦਾ ਹੁੰਦਾ ਉਹ ਦੂਜੇ ਬਾਰੇ ਕੀ ਸੋਚੂਗਾ ਨਹੀਂ ਫਿਰ ਮੈਂ ਪੁੱਛਾਂ ਚਾਚਾ ਜੀ ਨੂੰ ਗੱਲ ਕੀ ਹੈ ਕਰਦਾ ਕੀ ਫਿਰਦਾ ਕਦੇ ਫਿਲਮਾਂ ਬਣਾ ਲਈਆਂ ਕਦੇ ਗੇੜੀਆਂ ਮਾਰ ਲਈਆਂ ਕਦੇ ਲੋਕਾਂ ਨੂੰ ਨੌਕਰੀਆਂ ਦਵਾ ਦੀਆਂ ਲੋਕਾਂ ਦੇ ਵਿਆਹ ਕਰਾ ਤੇ ਅਤੇ ਆਪਣੇ ਘਰ ਬਾਰੇ ਸੋਚਦਾ ਨਹੀਂ ਵੀ ਭੂਆ ਘਰ ਦੇ ਵਿੱਚ ਕੁਆਰੀ ਬੈਠੀ ਆ ਵੀ ਉਹਦਾ ਵਿਆਹ ਤਾਂ ਕਰ ਦੇਵੇ ਕਮ ਸੇ ਕਮ ਇਹ ਤਾਂ ਸਹੀ ਗੱਲ ਆ ਨਾ ਪੁੱਛੋ ਫੁੱੜ ਜੀ ਨੂੰ ਅਤੇ ਪੁੱਛੋ ਚਾਚਾ ਜੀ ਨੂੰ ਹਾਂਜੀ ਚਾਚਾ ਜੀ ਹਾਂ ਕਿੱਧਰ ਤੁਰੇ ਫਿਰਦੇ ਆ ਤੁਸੀਂ ਅੱਜ ਐਤਵਾਰ ਆ ਐਤਵਾਰ ਨੂੰ ਕੋਈ ਮੁੰਡਾ ਮੁੰਡੇ ਨੂੰ ਛੁੱਟੀ ਹੋਵੇਗਾ ਲੱਭਿਆ ਕਿ ਨਹੀਂ ਤੁਸੀਂ ਦੱਸੋ ਮੈਨੂੰ ਉੱਧਰ ਦੇਖੋ ਆਪਣੀ ਚਾਚੀਆਂ ਨਾਲ ਬਿਠਾਈਆਂ ਹੋਈਆਂ ਨਹੀਂ ਚਾਚੀਆਂ ਤਾਂ ਤੁਸੀਂ ਚਾਰ ਚਾਰ ਨਾਲ ਨਹੀਂ ਬੈਠੇ ਹੋ ਤੁਸੀਂ ਮੇਰਾ ਤਾਂ ਵਿਆਹ ਕਰਾਓ ਤੁਸੀਂ ਪਤਾ ਕੀ ਹੈ ਮੈਨੂੰ ਨਾ ਫਿਲਮ 'ਚ ਰੋਲ ਦਿਓ ਤੁਸੀਂ ਜਦੋਂ ਮੈਂ ਨਹੀਂ ਤੁਸੀਂ ਰੋਲ ਤਾਂ ਦਿੱਤੇ ਤੁਸੀਂ ਮੈਨੂੰ ਰੋਲ ਦਿਓ ਫਿਲਮ ਦੇ ਵਿੱਚ ਜਦੋਂ ਮੈਂ ਰੋਲ ਕੀਤਾ ਨਾ ਫਿਰ ਤੁਸੀਂ ਦੇਖਿਓ ਮੁੰਡਿਆਂ ਦੀ ਕਿਵੇਂ ਲਾਈਨਾਂ ਲੱਗਦੀਆਂ ਤੁਹਾਨੂੰ ਤਾਂ ਮੈਂ ਪੁੱਛਣਾ ਹੀ ਨਹੀਂ ਫਿਰ ਹਾਂ ਫਿਰ ਨਹੀਂ ਮੈਂ ਤੁਹਾਨੂੰ ਪੁੱਛਣਾ ਹੈਗਾ ਹਾਂ ਬੁਲਾਓ ਕਿਹੜਾ ਭੇਜੋ ਜੀ ਕਿਹੜਾ ਮੁੰਡਾ ਭੇਜ ਦਿਓ ਹਾਂਜੀ ਹਾਂਜੀ
तजिंदर सिंह आ कम कर तजिंदर सिंह ओ कम कर दा छोटा नाम भी हैगा वा हां तुसी अपना निक नेम दसो जिन्नू प्यार नाल की कहंदे थोनू मेनू सारे बुद्धू बुद्धू कहंदे आ ओहो अच्छा थोनू घर च बुद्धू बुद्धू कहंदे प्यार नाल बुद्धू कहंदे तुसी सच मुच्ची बुद्धू ता नहीं किते हां जी अच्छा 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 पहला एक दो सवाल मेरे तुसी दसने ने भी जे तुसी मेरे काबल होए फिर मैं थोनू सौ समझ के हां करूंगी फिर भी मैं थोनू सौ समझ के हां करूंगी तुसी गड्डी चला लेने हो जी हां जी रोटी पका लेने हो हां जी चाय बना लेने हो हां जी सब्जी नो तड़का ला लेने हो हां जी करेले बना लेने हो हां जी भर के हां जी भर के हां जी अच्छा मेनू मैं पागल हां कि तुसी पागल हो हां जी मैं पागल हाँ हाँ जी अच्छा मैं पागल हाँ हाँ जी मैंने तो तू पागल लगता हाँ जी तू सचमुच पागल है हाँ जी चल दफा हो परे हाँ जी हाँ जी बहुत बढ़िया जी बहुत बढ़िया हाँ जी भुआ जी ने तो फुफड़ी तो पुछपुछ सवाल उन्होंने बनाती देर उन्होंने अखा चो आ गए अंजू दे और आराम ना चले गए हूं आप बुलान जा रहे हैं डॉक्टर परमिंदर कौर जी जो कि अपने प्रोफेशन बारे दसोंगे तो उन्होंने अपना आओ जी आओ आगे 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 हाँ जी सत श्रीकाल जी हाँ जी तुसी अपने करियर बारे दसो तुसी कितों स्टार्ट किया थोड़ा की एम सी जो मतलब जो कुछ भी है तुसी जितों दी मतलब अपना करियर सोचा कि मैं हाँ इदां कर सकती सत श्रीकाल जी सारे नूं मेरा प्रोफेशनल करियर BHMS मैं अपनी कंप्लीशन 2008 विच कीती ओके उस तो बाद स्क्रीनिंग वगैरह थोड़ा कितने कितने जाना हाँ जी मैं इस टाइम 3 क्लिनिक्स से वर्क कर रही हाँ ओके ते बस ते इन्ना दा मतलब वो भी दसो कितने कितने है मतलब किस एरिया च पैंदा है हाँ जी फर्स्ट क्लिनिक मेरा हैगा मॉडल टाउन सरगुद्दा कॉलोनी ओके एंड सेकंड हैगा राधा स्वामी रोड गिल रोड ते ओके थर्ड क्लिनिक है टोलेवाल चौंक अच्छा टोलेवाल चौंक भी है थोड़ा क्लिनिक हाँ जी तो चलो बहुत वधिया जे किसी मतलब किसी भी चीज़ की जरूरत है तो प्लीज़ इन्हों क्लीनिक तक जाओ तो इन्हों जो किसी ने मिलना है तो जरूर जायो ठीक है तो होर तुम मैम ते अंदर कोई वैसी मतलब चाह हो कि मैं सिंगिंग करा या मैं एक्टिंग करा मेरा भी पैशन पूरा हो डॉक्टर तो अलावा थोड़ा यस बेसिकली फरमैश आई है बेसिकली अकॉर्डिंग टू माई नेचर मैं काफ़ी इमोशनल पर्सन हाँ ओके दैट्स ऑल तो तुसी सिंगिंग दी लव ईच अदर एंड स्प्रेड लव बस मतलब हुन उन्हां दी डिमांड आई है ना साडे वास्ते सिंगिंग दी तां हुन तुहानू सिंगिंग सुनानी पैणी थोड़ा जिहा मतलब चाहे नहीं तुसी सॉन्ग सुनाओ कोई जिहड़ा भी तुहानू पसंद है एट प्रेजेंट मैसेज ये है कि चाचा भतीजा 420 जी मूवी है दैट इज़ क्वाइट ऑसम मूवी तो तुम सारे उन्होंने वॉच करो और मैं जिन्ना कीर मतलब यदा प्रोमो या बाकी जो चीज़ा देखिया इट वॉज रियली वेरी इंट्रस्टिंग और बहुत हादसा आंदा देख के एंड अज के बिजी शड्यूल चो थोड़ा जहा टाइम क्डना सारे लिए इट इज़ क्वाइट टफ तो बट माइंड रिलैक्स हो जाता हाँ जी बहुत वधिया लगा थोड़े नाल मिल के हाँ जी तुसी जरूर इन्हां दे क्लीनिक तक जाओ तो इन्हां नूं मिलो इन्हां नाल संपर्क करो हाँ जी हुण असीं बुलान जा रहे हैं मैडम अलका जी नूं जो कि सिंग सुनाणगे मतलब सिंग करनगे अपने सामने कोई भी सोंग सुनाणगे हाँ जी आओ अलका जी आओ क्या बात अलका जी तुसी बड़े सोहने लग रहे हो की गल थैंक यू जी
हाँ जी, सत श्री अकाल जी। मेरा नाम अलका है ते मैं तुहानू सोंग सुनाने लगी हाँ। थोड़ा जिहा सुनाऊंगी, बहुते लंबे चौड़े मैनू गीत नहीं आते है। ओ जावनी कोई मोड़ लिया हो मेरे नाल की आया च लड़के हैं, हाय अल्लाह करे नी ओ आ जावे सुना ते देवा जान कदमा विच तरे के ते देवा जान कदमा विच तरे के। थैंक यू जी। वेरी गुड जी, वेरी गुड। बहुत वधिया, बहुत ज़्यादा वधिया सॉन्ग सुनाया उन्होंने। हुण आपां बुलाण जा रहे हैं डॉक्टर झल्ला जी नूं, जो कि साडे इस चाचा 420 एपीसोड डॉक्टर झल्ला ने। आओ डॉक्टर झल्ला जी, ताडी झल्ली जनता। छेती आओ डॉक्टर साहब, ताडे झल्ले लोग ताडा इंतजार कर रहे ने पेशेंट्स। मेरा ओरिजिनल नाम है जी मलूक सिंह जी, ते मेरे एक्ट च मेरा नाम है डॉक्टर झल्ला जी। अच्छा जी, हाँ जी। एक्ट दा चलो असीं देखना देखा चाहवांगे कि तुसीं की करना चाहते हो उस एक्ट विच। उस एक्ट जी मैनू डॉक्टर दा रोल दिता गया, ते पेशेंट वगैरह आंदे ने ज़्यादातर साडे कोल, ते वो जिदा मैं तुहानू दस्सिया वी डॉक्टर सॉरी मेरा नाम हैगा जी झल्ला, ते हर काम करीदा वल्ला, ते जोड़ी हले तक बनी नहीं हाँ कल्ला। हाँ जी, ए डायलॉग तो मैनू बहुत वधिया लगदा तुहाडा कल्ला वाला। हाँ जी, थोड़ा जिहा मतलब चाणना पाओ अपने दर्शकों नूं, जिहड़े झल्ले पेशेंट्स बैठे आ तुहाडे, किन्ने बड़े बैठे देखो गिनती ला के बैठे होए ने, अज तां तुहाडे वधिया पैसे वैसे बणनगे। हाँ जी, ਉਹ ਪੇਸ਼ੈਂਟ ਦੀ ਗੱਲ ਇੱਕ ਵਾਰੀ ਆਪਾਂ ਪਹਿਲਾਂ ਵੀ ਕਰੀ ਸੀਗੀ ਜੀ, ਬਈ ਮੈਨੂੰ ਨਾ ਸਹੀ ਮਨ 'ਚ ਇੱਕ ਮਤਲਬ ਨਰਸ ਦੀ ਲੋੜ ਹੈ ਜੀ। ਅੱਛਾ ਜੀ, ਹਾਂਜੀ, ਤੁਹਾਨੂੰ ਹੁਣ ਨਰਸ ਕਰਾ ਦਈਏ? ਨਹੀਂ, ਐਡਾ ਸ਼ਿਤ ਵੀ ਅਵੇਲੇਬਲ ਨਾ ਕਰੋ। ਅੱਛਾ, ਅਤੇ ਹੁਣ ਸਾਡੇ ਕੋਲ ਨਾ ਤਰ੍ਹਾਂ ਤਰ੍ਹਾਂ ਦੇ ਆ ਜਾਂਦੇ ਨੇ ਪੇਸ਼ੈਂਟ। ਇੱਕ ਵਾਰੀ ਕੋਈ ਆਇਆ ਮਰੀਜ਼, ਅਤੇ ਉਹ ਮੈਂ ਨਾਲ ਕੰਪਿਊਟਰ ਰੱਖਿਆ ਹੋਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੂੰ ਨੋਟ ਕਰ, ਇਹਨਾਂ ਦੇ ਨਾਂ ਨੋਟ ਕਰ, ਇਹਨਾਂ ਨੂੰ ਕਹਿ ਵੀ ਆਪਦੇ ਨਾਂ ਲਿਖ ਕੇ ਦੇਣ, ਵੀ ਇੱਦਾਂ ਨਹੀਂ ਕਿਸੇ ਨੂੰ ਮਿਲਾਉਣਾ। ਹਾਂਜੀ, ਮੈਂ ਕਿਹਾ ਡਾਕਟਰ ਦੀ ਵੈਲਿਊ ਹੁੰਦੀ ਆ ਬਈ। ਹਾਂਜੀ, ਪੇਸ਼ੈਂਟ ਤਾਂ ਦੋ ਹੀ ਸੀਗੇ, ਪਰ ਅਸੀਂ ਤਾਂ ਆਪਣਾ ਰੁਤਬਾ ਬਣਾ ਕੇ ਰੱਖਣਾ ਸੀ ਨਾ ਜੀ, ਅਤੇ ਹਾਂਜੀ, ਉਹ ਇੱਕ ਨੇ ਭੇਜਿਆ ਆਪਣਾ ਨਾਂ ਲਿਖ ਕੇ, ਦੂਸਰੇ ਨੇ ਵੀ ਭੇਜਤਾ ਜੀ। ਮੈਂ ਪਹਿਲੇ ਨਾਲ ਗੱਲ ਕਰੀ, ਉਹ ਸਾਰੇ ਪਰਿਵਾਰ ਨੂੰ ਲੈ ਕੇ ਆ ਗਿਆ, ਮੈਂ ਕਿਹਾ ਹਾਂ ਬਈ ਤੇਰਾ ਕੀ ਨਾਂ ਹੈ? ਕਹਿੰਦਾ ਆਖੇ ਜੀ ਮੇਰਾ ਨਾਂ ਹੈ ਰਾਮ। ਮੈਂ ਕਿਹਾ ਚਲੋ, ਮੈਂ ਉਹਦੇ ਨਾਲ ਜਨਾਨੀ ਸੀ, ਮੈਂ ਕਿਹਾ ਵੀ ਤੇਰਾ ਕਿੰਨਾ? ਕਹਿੰਦੀ ਜੀ ਮੇਰਾ ਨਾਮ ਸੀਤਾ। ਯਾਰ ਨਾਂ ਤਾਂ ਦੋਨਾਂ ਦਾ ਠੀਕ ਹੈ, ਅਤੇ ਮੈਂ ਕਿਹਾ ਜਿਹੜਾ ਜਵਾਕ ਲਈ ਫਿਰਦਾ ਉਹ ਕਹਿੰਦਾ ਜੀ, ਮੈਂ ਕਿਹਾ ਤੇਰਾ ਨਾਮ ਕੀ ਆ? ਕਹਿੰਦਾ ਜੀ ਮੇਰਾ ਨਾਮ ਸੀਤਾ ਫਲ। ਸੀਤਾ ਫਲ, ਅੱਛਾ। ਮੈਂ ਕਿਹਾ ਤੇਰਾ ਨਾਮ ਵੈਸੇ ਅੱਧਾ ਦੱਸਿਆ ਤੂੰ, ਮੈਂ ਕਿਹਾ ਤੇਰਾ ਨਾਂ ਸਹੀ ਮਾਣਾ ਜੀ ਰਾਮ ਸੀਤਾ ਫਲ ਹੋਣਾ ਚਾਹੀਦਾ ਸੀ। ਹਾਂਜੀ ਹਾਂਜੀ, ਹਾਂ। ਮੈਂ ਜੀ ਉਹ ਦੂਸਰੇ ਪੇਸ਼ੈਂਟ ਨੂੰ ਕਿਹਾ, ਮੈਂ ਕਿਹਾ ਵੀ ਹਾਂ ਦੂਸਰੇ ਪੇਸ਼ੈਂਟ ਦੀ ਪਰਚੀ ਲਿਆ ਕਰਕੇ, ਉਹ ਲਿਆਇਆ ਮੇਰੇ ਕੋਲ, ਮੈਂ ਨਾਂ ਪੜਿਆ, ਮੈਨੂੰ ਥੋੜ੍ਹਾ ਮੁਸ਼ਕਿਲ ਸਮਝ ਆਇਆ, ਮੈਂ ਕਿਹਾ ਹਾਂ ਬਈ ਇਹ ਪਾਰਵਤੀ। ਉਹ ਆ ਗਿਆ ਜੀ ਮੁੱਛਾਂ ਪਾ ਦੇ ਕੇ, ਕਹਿੰਦਾ ਡਾਕਟਰ ਸਾਹਿਬ ਪੜ੍ਹ ਤਾਂ ਢੰਗ ਨਾਲ ਲਓ। ਮੈਂ ਕਿਹਾ ਢੰਗ ਨਹੀਂ ਪੜ੍ਹਿਆ, ਦੱਸ ਕੀ ਗੱਲ ਹੈ? ਕਹਿੰਦਾ ਪਟਵਾਰੀ ਲਿਖਿਆ ਵੇਖ ਤਾਂ ਲਓ। ਅੱਛਾ ਜੀ, ਯਾਰ ਤੇਰੀ ਹੱਦ ਹੋ ਗਈ। ਮੈਂ ਕਿਹਾ ਚੱਲ ਸਮਝ ਤਾਂ ਤੁਹਾਡੀ ਵੀ ਇੰਨੀ ਕਿ ਆਉਂਦੀ ਹੁੰਦੀ ਹੈ, ਅਤੇ ਪਰ ਮੈਂ ਕਿਹਾ ਵੀ ਤੂੰ ਐਂ ਕਰ ਸਪੈਲਿੰਗ ਪਾਰਵਤੀ ਦੇ ਲਿਖ ਲਾ ਅਤੇ ਪਟਵਾਰੀ ਦੇ ਲਿਖ ਲਾ, ਅੱਗੇ ਪਿੱਛੇ ਜ਼ਰੂਰ ਹੋਏ ਆ, ਪਰ ਮੈਂ ਕਿਹਾ ਗਲਤ ਕੁਛ ਨਹੀਂ ਹੈ, ਹੈ ਉਹ ਨਹੀਂ ਜੀ ਜੀ। ਹਾਂਜੀ, ਇੱਦਾਂ ਦਿੱਕਤਾਂ ਆ ਜਾਂਦੀਆਂ ਜੀ, ਇੱਦਾਂ ਦੇ ਪੇਸ਼ੈਂਟ ਆ ਜਾਂਦੇ ਆਪਣੇ ਕੋਲ। ਅਤੇ ਕਦੀ ਕਿਸੇ ਪੇਸ਼ੈਂਟ ਨੂੰ ਮਤਲਬ ਤੁਸੀਂ ਇੰਜੈਕਸ਼ਨ ਲਗਾ ਦਿੱਤੇ? ਉਹ ਕਹਿੰਦਾ ਮੈਂ ਲਗਾਉਣੇ ਨੇ ਤੁਸੀਂ ਇੰਜੈਕਸ਼ਨ? ਇੰਜੈਕਸ਼ਨ ਨਹੀਂ, ਵੈਸੇ ਇੰਜੈਕਸ਼ਨ ਦੀ ਤਾਂ ਲੋੜ ਹੀ ਨਹੀਂ ਪੈਂਦੀ ਜੀ, ਮੈਂ ਆਪਣਾ ਤਾਂ ਉਹ ਗੋਲੀਆਂ ਸਰ ਜਾਂਦਾ, ਤੁਹਾਨੂੰ ਪਹਿਲਾਂ ਵੀ ਦੱਸਿਆ ਜੀ ਆਪਾਂ ਤਾਂ ਪਾਊਡਰ ਬਣਾ ਕੇ ਰੱਖੀ ਤਾਂ ਸਾਰੀਆਂ ਬਿਮਾਰੀਆਂ ਦਾ ਇੱਕੋ, ਇੰਜੈਕਸ਼ਨ ਨਹੀਂ ਆਪਾਂ ਲਾਂਗੇ। ਥੋੜ੍ਹਾ ਤੁਸੀਂ ਡੰਗਰਾਂ ਦੇ ਵੀ ਡਾਕਟਰ ਹੋ ਨਾ? ਹਾਂਜੀ ਹਾਂਜੀ, ਇੱਕ ਤਾਂ ਤੁਹਾਡੇ ਪੇਸ਼ੈਂਟ ਝੱਲੇ ਉੱਤੋਂ ਡਾਕਟਰ, ਉਹਦੇ 'ਚ ਵੀ ਮੈਡਮ ਬੜੀ ਪ੍ਰੋਬਲਮ ਆ ਜਾਂਦੀ ਹੈ ਜੀ, ਕਿਉਂਕਿ ਸਾਡਾ ਕੰਮ ਹੈ ਨਬਜ਼ ਦੇਖਣ ਦਾ,
मेरे नाल एक बार पेशेंट आया तो वह हुण अपनी गल रखता सी मेरे अगे भी मैं भी मतलब मेरी मझ बीमार है मैं क्या काका इदा गल नहीं बननी मैं नब्ज देखे बिना गल नहीं करता हुंदा ते भी फीस लगनी नब्ज देखण दी पहला पेशेंट नूं लैके आ वह आखे जी मेरे नाल चलो कहिंदा नहीं आ सकदा मैं क्या भी तू लैके आ मैं नहीं जा सकता वह जी मझ लै मैनूं कहिंदा आओ जी नब्ज वेखो ते फिर तुसीं मतलब मझ वगैरह दी नब्ज देख लैंदे हो अरे देखणी तां की सी जी मैं क्या भी जे तां दुध दिंदी आ ते फिर तां देख लैंदे आ वी इहदी नब्ज तां थाणा जी हुंदी आ अच्छा अच्छा नहीं जे लाना पै भी जाए तो आपां देखो जी बहुता तजर्बा नहीं हैगा तुहानूं मैं दसां क्योंकि अपना जिहड़ा वो MBBS नहीं है मैं हुण अपनी डिग्री तुहानूं सस दस नहीं सकदा पर भाई वो पंजाबी झोला छाप कहिंदे पिंडां वाले देखो जी झोला छाप भी पता क्यों कहिंदे डाक्टर दा निशान छापिया हुंदा उहदे ते ते बस झोला छाप डाक्टर हो जांदा जनाब देखो सोंग एक बजाय बहुत आंदी है पर हुण मौके ते याद करके तुहानूं की सुनावां चलो कोई एक स्थाई अंतर सुना दिंदे आ चलो मैं तुहानूं एक गल सुना जी हाँ मैं मेरे घरवाली नाल रह कीती मैं कह देखो भी मैं सोचता भी मैं गाउण लग जा हाँ वो कहिंदे भी सोचण च तां कोई हर्ज नहीं भावें हफ्ता सोची जाओ पर गाउण वाला काम थोड़े बस नहीं हैगा अच्छा। मैं कहा भी मैं गा सकदा तू यकीन कर मेरे ते कहिंदी चलो चलो गा के सुनाओ अच्छा जी। मैं जी गा के सुनाया कि बई तेरे नी करारा मैनू पटिया ओ दस मैं की जहान विचो खटिया तेरे नी करारा मैनू पटिया हो मैनू कहिंदी आह तेरे नी करारा मैनू पटिया दस मैं की जहान विचो खटिया ते कहिंदी जिन्नी सुरीली आवाज़ है यह खट्टना भी यह जिहा कुछ ही है हाँ जी ये तो है ये तो है चलो जी इन्हां नूं जी सॉन्ग याद नहीं हैगे मेरा गीत काफी टाइम पहला शूट होया जी ये सिंह कदेनी दबदे भी जालम सरकार तो ओदा मैं एक स्थाई अंतर तुहानूं सुना दिना ना तोपां तों डरदे ना तीरां तलवारां तों ना तोपां तों डरदे ना तीरां तलवारां तों सिंह कदे नहीं दबदे बई जालम सरकारां तों सिंह कदे नहीं दबदे बई जालम सरकारां तों असी छातियां तणियां टैंकां तोपां मूरे भी इक्की दी इकवंजा पौंदे आए सूरे बई इक्की दी इकवंजा पौंदे आए सूरे बई इक शेर नी डरिया कहिंदे गिदड़ हजारां तों एक शेर नी डरिया कहिंदे गिदड़ हजारां तों सिंह कदे नी दबदे बई जालम सरकारां तों सिंह कदे नी दबदे बई जालम सरकारां तों डरदे जालम सरकारां तों हाँ जी हूँ आप बुला जा रहे हूँ आप बुला जा रहे तजिंदर सिंह जी आओ सत्या मैं एक शेर दे नाल एक गीत गावांगा कहिंदा अजकल जो कि भ्रूण हत्या बहुत हो रही है ओहदे उत्ते मैं एक कुछ चनक लाइना सुनावांगा कहिंदा सुखां वेले आउंदा नहीं याद रब सुखां वेले आउंदा नहीं याद रब दुखां वेले मंदरां नूं भजदे हो जदों करनी होवे ऐश
ਤਾਂ 100-100 ਦੇ ਨੋਟ ਪੇ ਕੱਢ ਦਿਓ, ਕਰਨੀ ਹੋਵੇ ਐਸ਼ ਤਾਂ 100-100 ਦੇ ਨੋਟ ਪੇ ਕੱਢ ਦਿਓ, ਚੜਾਉਣੇ ਹੋਣ ਮੰਦਰਾਂ ਦੇ ਵਿੱਚ, ਚੜਾਉਣੇ ਹੋਣ ਮੰਦਰਾਂ ਦੇ ਵਿੱਚ ਤਾਂ ਸਿੱਕੇ ਪੇ ਕੱਢ ਦਿਓ, ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰ ਮਕਾਉਂਦੇ ਹੋ, ਮੰਦਰਾਂ ਦੇ ਵਿੱਚ ਜਾ ਕੇ ਕਿਹੜੀ ਮਾਂ ਕੋ ਪੁੱਤ ਮੰਗਦੇ ਹੋ, ਕਿਹੜੀ ਮਾਂ ਕੋ ਪੁੱਤ ਮੰਗਦੇ ਹੋ। ਉਸੇ ਤਰ੍ਹਾਂ ਅੱਗੇ ਗੀਤ ਜਿਹੜਾ ਵਾ ਉੱਤੇ ਗੀਤ 'ਤੇ ਕੀ ਕਹਿੰਦਾ, ਤੂੰ ਨਾ ਮਾਰੀ ਮੈਨੂੰ ਮਾਏ, ਤੂੰ ਨਾ ਮਾਰੀ ਮੈਨੂੰ ਮਾਏ, ਨੀ ਮੈਂ ਤੇਰੇ ਵਰਗੀਆਂ, ਤੂੰ ਨਾ ਮਾਰੀ ਮੈਨੂੰ ਮਾਏ, ਨੀ ਮੈਂ ਤੇਰੇ ਵਰਗੀਆਂ, ਪੁੱਤਰਾਂ ਦੇ ਵਾਂਗੂ ਸੁਣਨੀ ਅੰਮੀਏ, ਪੁੱਤਰਾਂ ਵਾਂਗੂ ਸੁਣਨੀ ਅੰਮੀਏ, ਮੈਂ ਵੀ ਪੜ੍ਹ ਲਿਖ ਜਾਊਂਗੀ, ਲੋੜ ਪਈ ਤੇ ਝਾਂਸੀ ਦੀ ਰਾਣੀ ਵੀ ਬਣ ਜਾਊਂਗੀ, ਪੁੱਤਰਾਂ ਵਾਂਗੂ ਸੁਣਨੀ ਅੰਮੀਏ, ਮੈਂ ਵੀ ਪੜ੍ਹ ਲਿਖ ਜਾਊਂਗੀ, ਲੋੜ ਪਏ ਤਾਂ ਝਾਂਸੀ ਦੀ ਰਾਣੀ ਵੀ ਬਣ ਜਾਊਂਗੀ, ਕਿਉਂ ਤੂੰ ਸਮਝੇ ਦੁਸ਼ਮਣ ਮੈਨੂੰ, ਕਿਉਂ ਤੂੰ ਸਮਝੇ ਦੁਸ਼ਮਣ ਮੈਨੂੰ, ਸ਼ਿੰਗਾਰ ਮੈਂ ਕਰਦੀ ਆਂ, ਤੂੰ ਨਾ ਮਾਰੀ ਮੈਨੂੰ ਮਾਏ, ਨੀ ਮੈਂ ਤੇਰੇ ਵਰਗੀਆਂ, ਤੂੰ ਨਾ ਮਾਰੀ ਮੈਨੂੰ ਮਾਏ, ਨੀ ਮੈਂ ਤੇਰੇ ਵਰਗੀਆਂ, ਰੁੱਖੀ ਮਿੱਸੀ ਖਾ ਕੇ ਨੀ ਅੰਮੀਏ, ਨਾਲ ਤੇਰੇ ਦਿਨ ਕੱਟ ਲਾਂਗੀ, ਵੱਡੀ ਭੈਣ ਦੇ ਪਾ ਕੇ ਕੱਪੜੇ ਆਪਣੇ ਤਨ ਨੂੰ ਟਕ ਲਾਂਗੀ, ਰੁੱਖੀ ਮਿੱਸੀ ਖਾ ਕੇ ਨੀ ਅੰਮੀਏ, ਨਾਲ ਤੇਰੇ ਦਿਨ ਕੱਟ ਲਾਂਗੀ, ਵੱਡੀ ਭੈਣ ਦੇ ਪਾ ਕੇ ਕੱਪੜੇ ਆਪਣੇ ਤਨ ਨੂੰ ਟਕ ਲਾਂਗੀ, ਆਪਣੇ ਤਨ ਨੂੰ ਟਕ ਲਾਂਗੀ, ਰਵਨੀਤ ਵਰਗਾ ਮਿਲ ਜੂ ਵੀਰਾ, ਰਵਨੀਤ ਵਰਗਾ ਮਿਲ ਜੂ ਵੀਰਾ, ਮੈਂ ਦੁਆਵਾਂ ਕਰਦੀਆਂ, ਤੂੰ ਨਾ ਮਾਰੀ ਮੈਨੂੰ ਮਾਏ, ਨੀ ਮੈਂ ਤੇਰੇ ਵਰਗੀਆਂ, ਤੂੰ ਨਾ ਮਾਰੀ ਮੈਨੂੰ ਮਾਏ, ਨੀ ਮੈਂ ਤੇਰੇ ਵਰਗੀਆਂ। ਇੱਕ ਹੋਰ, ਇੱਕ ਮੈਂ ਹੋਰ ਦੀ ਫਰਮਾਇਸ਼ ਆਈ ਆ, ਇਹਦੇ 'ਤੇ ਹੀ ਇੱਕ ਛੋਟਾ ਜਿਹਾ ਟੱਪਾ ਲਾਵਾਂਗਾ, ਇਹੀ ਗੀਤ ਦੇ ਨਾਲ ਹੀ ਅਟੈਚ ਹੋ ਜਾਂਦਾ। ਐਲਾ ਮਾਏ ਸਾਂਭ ਕੁੰਜੀਆਂ, ਐਲਾ ਮਾਏ ਸਾਂਭ ਕੁੰਜੀਆਂ, ਤੀਆਂ ਚੱਲੀਆਂ ਨੇ ਘਰ ਆਪਣੇ, ਐਲਾ ਮਾਏ ਸਾਂਭ ਕੁੰਜੀਆਂ, ਨਾ ਮੈਂ ਲੜੀਆਂ ਤੇ ਨਾ ਮੈਂ ਬੋਲੀਆਂ, ਨੀ ਮਾਂ ਮੇਰੀ ਅੱਜ ਦੀ ਦਿਹਾੜੀ ਰੱਖੋ ਡੋਲੀ, ਨੀ ਮਾਂ, ਨਾ ਮੈਂ ਲੜੀਆਂ ਤੇ ਨਾ ਮੈਂ ਬੋਲੀਆਂ, ਨੀ ਮਾਂ ਮੇਰੀ ਅੱਜ ਦੀ ਦਿਹਾੜੀ ਰੱਖੋ ਡੋਲੀ, ਨੀ ਮਾਂ ਮੇਰੀ ਡੋਲੀ ਨੂੰ ਲੱਗੀ ਦੇ ਛਾਪੇ, ਨੀ ਮਾਂ ਮੇਰੀ ਡੋਲੀ ਨੂੰ ਲੱਗੀ ਦੇ ਛਾਪੇ, ਨੀ ਮਾਂ ਮੈਨੂੰ ਵਿਦਿਆ ਕਰਨ ਮੇਰੇ ਮਾਪੇ, ਨੀ ਮਾਂ ਮੈਨੂੰ ਵਿਦਿਆ ਕਰਨ ਮੈਨੂੰ ਮਾਪੇ, ਨੀ ਮਾਂ। ਹਾਂਜੀ ਬਹੁਤ ਵਧੀਆ ਜੀ, ਇਹਨਾਂ ਨੇ ਬਹੁਤ ਵਧੀਆ ਇੱਕ ਮੈਸੇਜ ਵੀ ਦਿੱਤਾ ਆਪਣੇ ਸੌਂਗ ਦੇ ਅਕੋਰਡਿੰਗ, ਕਿ ਅੱਜ ਕੱਲ੍ਹ ਸੱਚੀ ਇਹ ਕੰਮ ਬਹੁਤ ਜ਼ਿਆਦਾ ਹੋ ਰਿਹਾ ਕਿ ਹੈ ਨਾ, ਡਾਕਟਰ ਕੋਲ ਜਾ ਕੇ ਟੈਸਟ ਕਰਵਾ ਕੇ, ਅਤੇ ਜੇ ਕੁੜੀ ਹੁੰਦੀ ਹੈ ਤਾਂ ਉਹਨੂੰ ਮਤਲਬ ਮਾਰ ਦਿੱਤਾ ਜਾਂਦਾ ਔਰ ਮੰਮਾ ਦੇ ਪੇਟ ਦੇ ਵਿੱਚ ਹੀ, ਜੋ ਕਿ ਇਹ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਤੁਸੀਂ ਅੱਜ ਕੁੜੀਆਂ ਹੀ ਨਹੀਂ ਪੈਦਾ ਕਰੋਗੇ ਤਾਂ ਕੱਲ੍ਹ ਨੂੰ ਆਪਣੇ ਘਰ ਦੀ ਨੂੰਹ ਕਿਹਨੂੰ ਬਣਾਓਗੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਮੁੰਡਾ ਹੀ ਮੁੰਡੇ ਨਾਲ ਵਿਆਹ ਕਰਵਾਏਗਾ। ਇਹ ਗੱਲ ਆਪਾਂ ਨੂੰ ਬਹੁਤ ਸੋਚਣੀ ਚਾਹੀਦੀ ਹੈ ਅਤੇ ਕੁੜੀਆਂ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਜ਼ਰੂਰੀ ਨਹੀਂ ਕਿ ਕੁੜੀਆਂ ਹੀ ਘਰ ਦੀ ਇੱਜ਼ਤ ਖਰਾਬ ਕਰਨ, ਅੱਜ ਕੱਲ੍ਹ ਮੁੰਡੇ ਵੀ ਨਸ਼ੇ ਕਰਕੇ ਘਰ ਦੀ ਇੱਜ਼ਤ ਹੀ ਖਰਾਬ ਕਰ ਰਹੇ ਨੇ, ਅਤੇ ਤੁਹਾਨੂੰ ਦੋ ਵਕਤ ਦੀ ਰੋਟੀ ਵੀ ਨਸੀਬ ਹੋਣੀ ਬਹੁਤ ਮੁਸ਼ਕਿਲ ਹੋਏਗੀ। ਸੋ ਇਸ ਗੱਲ ਦੀ, ਇਸ ਗੱਲ ਨੂੰ ਸੋਚੋ ਵਿਚਾਰੋ ਅਤੇ ਇਸ ਗੱਲ ਉੱਤੇ ਗੌਰ ਵੀ ਕਰੋ। ਹੁਣ ਆਪਾਂ ਬੁਲਾਉਣ ਜਾ ਰਹੇ ਹਾਂ ਸ਼ਰਨਜੀਤ ਕੌਰ ਜੀ ਨੂੰ। ਹਾਂਜੀ ਆਓ ਜੀ ਸ਼ਰਨਜੀਤ ਕੌਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਦੇਖਿਆ ਫਿਰ ਬੁਲਾ ਲੈਣਾ ਤੁਹਾਨੂੰ ਐਂ ਆ। ਹੁਣ ਦੱਸੋ ਤੁਸੀਂ ਕੀ ਕਰਨਾ ਚਾਹੋਗੇ? ਮੈਂ ਤੁਹਾਨੂੰ ਕੁਛ ਤੋਂ ਛੋਟਾ ਐਕਟ ਕਰਨਾ ਕਰਕੇ ਦਿਖਾਵਾਂਗੀ। ਠੀਕ ਹੈ ਜੀ। ਮੈਂ ਅੱਜ ਚਾਚਾ ਜੀ ਨੂੰ ਮਿਲਣਾ ਚਾਹੁੰਦੀ ਹਾਂ। ਆ ਹੁਣੇ ਮਨਾ ਲੈਂਦੇ ਹਾਂ ਆਪਾਂ ਚਾਚਾ ਜੀ। ਚਾਚਾ ਜੀ ਪਤਾ ਨਹੀਂ ਤਾਨੀਆਂ ਗੇੜਾ ਲਾਉਣ ਗਏ ਨੇ, ਹਜੇ ਤੱਕ 15 ਦਿਨ ਹੋ ਗਏ, ਅਜੇ ਤੱਕ ਘਰੇ ਨਹੀਂ ਮੁੜ ਕੇ ਆਏ ਹੈਗੇ। ਗੇੜਾ ਜਾਣ ਤਾਂ ਲੱਗੇ ਤੁਹਾਨੂੰ ਹੁਣ ਖਾਣੇ ਦੇਖੋ ਸਾਹਮਣੇ ਬੈਠੇ ਆ। ਸਾਹਮਣੇ ਬੈਠੇ ਮੈਨੂੰ ਤਾਂ ਨਜ਼ਰ ਨਹੀਂ ਆ ਰਹੇ। ਆ ਖਿਸਕੇ ਖਿਸਕੇ ਤੋਂ ਦੇਖ ਕੇ। ਹਾਂ ਬਹੁਤ ਖਰਾਬ ਨੇਗੇ ਇਹ ਤਾਨੀਆਂ, ਦੇਖ ਲੈ ਹੁਣ ਤੂੰ। ਅੱਜ ਤਾਂ ਘਰੇ ਆ ਲੈਣ ਦੇ, ਜਿੱਦਣ ਘਰੇ ਆ ਗਏ ਨਾ ਬਸ ਇਹਨਾਂ ਦੀ ਖੈਰ ਨਹੀਂ। ਹੁਣ ਤੂੰ ਦੱਸ ਮੈਨੂੰ ਗੋਡੇ ਥੱਲੇ ਦੇ ਕੇ ਉਹਨੇ ਧੌਣ ਨੱਪਣੀਆਂ ਦੇਖੀ ਸੀ ਚਾਚੇ ਦੀ, ਅੱਜ ਤਾਂ ਮੈਂ ਛੱਡਣਾ ਨਹੀਂ ਇਹਨੂੰ। ਹਮੇਸ਼ਾ ਝੂਠ ਬੋਲ ਦਿੰਦੇ ਨੇ। ਹੋਰ ਤਾਨੀਆ ਜੀ ਕਿਵੇਂ ਤੁਸੀਂ? ਬਸ ਮੈਂ ਤਾਂ ਵਧੀਆ, ਤੁਸੀਂ ਸੁਣਾਓ? ਅੱਜ ਮੈਂ ਤੁਹਾਨੂੰ ਬੜੇ ਦਿਨ ਅੱਛਾ ਤੁਹਾਡੇ ਨਾਲ ਡਿਸਕਸ ਕੀਤਾ ਚਾਚਾ ਜੀ ਨੇ, ਚਾਚਾ 400 ਚਾਚਾ ਭਤੀਜਾ 420 ਦਾ ਅਗਲਾ ਐਪੀਸੋਡ ਕਦੋਂ ਉਹਨਾਂ ਨੇ ਸ਼ੁਰੂ ਕਰਨਾ? ਮੈਨੂੰ ਤਾਂ ਕੋਈ ਡਿਸਕਸ਼ਨ ਨਹੀਂ ਕੀਤੀ। ਚਲੋ ਵੇਲ ਮਿਲਦੀ ਦੂਗੀਆਂ ਚਾਚੀਆਂ ਲੱਭਣ ਤੋਂ ਤੇ ਕਿੱਥੋਂ? ਹਾਂ ਇਹਨਾਂ ਚਾਚੀਆਂ 4 ਹੋ ਗਈਆਂ, 5ਵੀਂ ਦੀ ਭਾਲ ਕਰਦੇ ਪਏ ਨੇਗੇ, ਦੇਖੋ ਕੀ ਬਣਦਾ। ਡਰ ਹੈ ਕਿ 6-7 ਹੀ ਨਾ ਹੋ ਜਾਣ ਇਕੱਠੀਆਂ। ਡਾਕਟਰ ਦੀ ਕੋਈ ਲੋੜ ਨਹੀਂ ਹੈਗੀ, ਜਿਹਦੇ ਜਿਸ ਨਸੀਬ 'ਚ ਲਿਖਿਆ ਉਹਨੂੰ ਤਾਂ ਮਿਲ ਹੀ ਜਾਣਾ, ਹੈ ਨਾ? ਡਰਨ ਦੀ ਆਪਾਂ ਨੂੰ ਕੀ ਲੋੜ ਆ, ਹੈ ਨਾ? ਸਹੀ ਗੱਲ ਆ, ਸਹੀ ਗੱਲ ਆ। ਹੋਰ ਬਸ ਵਧੀਆ। ਚਲੋ ਠੀਕ ਹੈ। ਹੋਰ ਬਹੁਤ ਵਧੀਆ ਲੱਗਿਆ ਤੁਹਾਨੂੰ, ਅਤੇ ਅੱਜ ਵੀ ਚਾਚਾ ਜੀ ਨੂੰ ਡਾਂਟਣਾ ਅਤੇ ਉਹਨਾਂ ਦੀ ਕਲਾਸ ਲੈਣੀ ਹੈ। ਹਾਂਜੀ ਬਹੁਤ ਵਧੀਆ ਲੱਗਿਆ ਇਹਨਾਂ ਸਾਰਿਆਂ ਨਾਲ ਜਾਣਕਾਰੀ ਕਰਕੇ, ਅਤੇ ਬਹੁਤ ਵਧੀਆ ਲੱਗਿਆ ਸ਼ੋਅ 'ਚ ਆ ਕੇ, ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਜਿਹੜਾ ਤੁਸੀਂ ਇਹ ਸ਼ੋਅ ਨੂੰ ਟਾਈਮ ਕੱਢ ਕੇ ਦੇਖ ਰਹੇ ਹੋ। ਅਤੇ ਹੁਣ ਆਪਾਂ ਤੁਹਾਨੂੰ ਬੁਲਾਉਣ ਜਾ ਰਹੇ ਹਾਂ ਮੋਤੀ ਰਾਮ ਜੀ ਨੂੰ ਬੁਲਾਉਣ ਜਾ ਰਹੇ ਹਾਂ, ਜੋ ਕਿ ਇੱਕ ਨਵੇਂ ਉੱਘੇ ਕਲਾਕਾਰ ਨੇ, ਮਤਲਬ ਐਕਟਰ ਨੇ। ਉਹ ਇਸ ਸ਼ੋਅ ਦੇ ਵਿੱਚ ਕੋਈ ਨਾ ਕੋਈ ਕੰਮ ਦੇ ਥਰੂ ਤੁਹਾਨੂੰ ਉਹਨਾਂ ਦੇ ਨਾਲ ਜਾਣਕਾਰੀ ਦਿੱਤੀ ਜਾਵੇਗੀ। ਹਾਂਜੀ ਹੁਣ ਆਪਾਂ ਉਹਨਾਂ ਨੂੰ ਬੁਲਾਉਣ ਜਾ ਰਹੇ ਹਾਂ। ਮੋਤੀ ਰਾਮ ਜੀ ਆਓ ਜੀ ਸਟੇਜ 'ਤੇ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਨਮਸਤੇ ਜੀ। ਨਮਸਤੇ, ਆਪ ਆਪਣਾ ਨੇਮ ਬੋਲੀਏ ਪਹਿਲੇ ਫੁੱਲ। ਮੇਰਾ ਨਾਮ ਮੋਤੀ ਰਾਮ ਮਾਥੋ ਹੈ ਜੀ, ਹਮ ਬੰਗਾਲ ਸੇ ਹੈ। ਓਕੇ ਬੰਗਾਲ। ਹਮਕੋ ਮੁਲਕ ਸਿੰਘ ਲੈ ਕੇ ਆਏ ਹੈ ਜੀ। ਓਕੇ ਬੰਗਾਲ ਸੇ। ਦੇਖੋ ਸਾਡੇ ਸ਼ੋਅ ਦੇ ਵਿੱਚ ਦੂਸਰੇ ਅਲੱਗ ਅਲੱਗ ਸਟੇਟਸ ਤੋਂ ਵੀ ਲੋਕ ਆ ਰਹੇ ਨੇ, ਸੋ ਤੁਸੀਂ ਵੀ ਜਲਦੀ ਜਲਦੀ ਨਾਲ ਆਓ, ਸਾਡੇ ਚੈਨਲ ਨਾਲ ਜੁੜੋ, ਥੋੜ੍ਹੇ ਦਿੱਤੇ ਹੋਏ ਨੰਬਰਾਂ ਨਾਲ ਸੰਪਰਕ ਕਰੋ, ਅਤੇ ਆਪਣੇ 3 ਤੋਂ 5 ਮਿੰਟ ਦੀ ਵੀਡੀਓ ਸਾਨੂੰ ਸੈਂਡ ਕਰੋ। ਹਾਂਜੀ ਕੀ ਕਿਆ ਸ਼ੌਕ ਹੈ ਆਪਕੇ, ਮਤਲਬ ਕਿਆ ਕਰਨਾ ਚਾਹੁੰਦੇ? ਥੋੜ੍ਹਾ ਬਹੁਤ ਜਿਵੇਂ ਕਿ ਕਮੇਟੀ ਹੋ ਗਿਆ, ਥੋੜ੍ਹਾ ਬਹੁਤ ਗਾਣਾ ਵੀ ਹੋ ਗਿਆ, ਇਹ ਮੇਰੇ ਕੋਲ ਥੋੜ੍ਹਾ ਬਹੁਤ ਸ਼ੌਕ ਹੈ। ਮੇਰੇ ਕੋਲ ਮੁਲਕ ਸਿੰਘ ਲੈ ਕੇ ਆਇਆ ਤਾਂ ਕਿ ਅੱਛਾ ਹਾਂਜੀ, ਮਤਲਬ ਆਪ ਦੋਨੋਂ ਚੀਜ਼ਾਂ ਕਰਦੇ ਹੋ, ਕਮੇਡੀ ਵੀ ਔਰ ਹਾਂਜੀ ਐਕਟਿੰਗ ਵੀ? ਮੈਂ ਥੋੜ੍ਹਾ ਬਹੁਤ ਜ਼ਿਆਦਾ ਨਹੀਂ। ਹਾਂ ਤੋ ਆਪ ਕਿਆ ਪਹਿਲੇ ਨਾ ਆਪ ਮੇਰੇ ਕੋ ਕਮੇਡੀ ਕਰਕੇ ਦਿਖਾਏਂਗੇ, ਔਰ ਉਸਕੇ ਬਾਅਦ ਹਮ ਆਪਕਾ ਇੱਕ ਸੌਂਗ ਵੀ ਸੁਣੇਂਗੇ, ਠੀਕ ਹੈ? ਅੱਛਾ ਜੀ, ਅੱਛਾ ਜੀ, ਅੱਛਾ ਜੀ, ਚਲੋ ਜੀ। ਅੱਛਾ ਜੀ, ਪਹਿਲੇ ਮੈਂ ਪੰਜਾਬ ਮੈਂ ਖੰਨਾ ਮੈਂ ਜੀ ਪਹਿਲਾ ਨੌਕਰ ਥਾ, ਜਿਸ ਕੀ ਸਾਂਝੀ ਬੋਲਤੇ ਹੈ, ਤੋ ਪਹਿਲਾ ਸ਼ੁਰੂਆਤ ਘਰ ਸੇ ਭਾਗ ਕੇ ਆਇਆ ਥਾ, ਤੋ ਮੇਰੇ ਕੋ ਬੀਬੀ ਜੀ ਬੋਲਾ, ਮੈਂ ਮੈਟ੍ਰਿਕ ਫੇਲ ਕਰਕੇ ਮੈਂ ਵਹਾਂ ਪਹੁੰਚ ਗਿਆ, ਤੋ ਲੈ ਗਿਆ ਥਾ ਸਰਦਾਰ ਜੀ, ਤੋ ਬੀਬੀ ਜੀ ਬੋਲਾ ਕਿ ਛੋਟੇ ਬਾਲਣ ਲਿਆ, ਤੋ ਮੈਂ ਬਹੂ ਜੀ ਬਾਲਣ ਕਿਆ ਹੁੰਦਾ ਹੈ, ਹਮ ਤੋ ਸਮਝ ਨਹੀਂ ਪਾ ਰਹੇ ਥੇ, ਤੋ ਬੋਲਤਾ ਆਪ ਖਾਣਾ ਕੈਸੇ ਬਣਾਤਾ ਹੈ, ਬਹੂ ਜੀ ਹਮ ਤੋ ਕੜਾਹੀ ਮੈਂ ਬਣਾਤੇ ਹੈ, ਚੁੱਲ੍ਹੇ ਮੈਂ ਬਣਾਤਾ ਹੈ, ਬੋਲਤਾ ਰੂੜ ਜੀ ਇੰਨਾ ਹੋਵੇ, ਫੱਟੇ ਮੂੰਹ ਨਾ ਹੋਵੇ, ਮੈਂ ਬੀਬੀ ਜੀ ਫੱਟੇ ਮੂੰਹ ਕਿਆ ਹੁੰਦਾ ਹੈ, ਤੋ ਬੋਲਦਾ ਤੇਰਾ ਜ਼ਿਆਦਾ ਫਟਾ ਹੁਆ ਮੂੰਹ, ਮਤਲਬ ਬਹੂ ਜੀ ਬੀਬੀ ਜੀ ਫਟਾ ਹੁਆ ਮੂੰਹ ਤਾਂ ਨਹੀਂ, ਆਵਾਜ਼ ਜ਼ਿਆਦਾ ਫਟਾ ਹੁਆ ਹੈ, ਇਹ ਬੋਲਾ ਇਸ ਮਤਲਬ ਥੋੜ੍ਹਾ ਬਹੁਤ। ਅੱਛਾ ਅੱਛਾ, ਤੋ ਆਪ ਹਿੰਦੀ ਬੋਲਦੇ ਹੋ, ਸ਼ੌਂਕ ਵੀ ਹਿੰਦੀ? ਹਾਂ ਹਿੰਦੀ, ਹਾਂਜੀ ਹਾਂਜੀ। ਤੋ ਕੌਣ ਸੇ ਮਤਲਬ ਪੁਰਾਣੇ ਗਾਣੇ ਕੇ? ਹਾਂ ਪੁਰਾਣੇ ਗਾਣੇ ਵੀ ਥੋੜ੍ਹਾ ਬਹੁਤ, ਜਿਵੇਂ ਕਿਸ਼ੋਰ ਦਾ ਹਮਾਰਾ ਹੈ ਬੰਗਾਲ ਕਾ। ਅੱਛਾ ਹਾਂਜੀ ਹਾਂਜੀ, ਤੋ ਆਪ ਉਨਕੀ ਕਾ ਹੀ ਕੋਈ? ਹਾਂਜੀ ਇੱਕ ਸੁਣਾ ਦਿੱਤੇ ਹੈ ਜੀ। ਦਿਲ ਕੋ ਦੇਖੋ ਚਿਹਰਾ ਨਾ ਦੇਖੋ, ਇਸ ਚਿਹਰੇ ਨੇ ਲਾਖੋ ਕੋ ਲੂਟਾ, ਦਿਲ ਸੱਚਾ ਔਰ ਚਿਹਰਾ ਝੂਟਾ, ਦਿਲ ਸੱਚਾ ਔਰ ਚਿਹਰਾ ਝੂਟਾ। ਲੂਟ ਲਿਆ
मिल के उसने देखिए ऐसे ना सर जी मतलब थोड़ा बहुत इतना याद नहीं आपको पूरा ही सुनाना हो तो हम अगले समय सारा लिख के आएंगे अब सुनाएंगे नहीं आप थोड़े थोड़े आके सारे आप थोड़े थोड़े करके ना चार पांच सॉन्ग सुना दो वो पूरे हो जाएंगे याद नहीं पड़ रहा जी क्या सुना है लो हम आपके साथ आपको याद कराते हैं चलो हिंदी गाने आते ना आपको हिंदी गाने रुक जा रुक जाओ जाने वाले रुक जा मैं हूँ राही तेरी मंजिल का नजरों में तेरी मैं बुरा सही आदमी बुरा नहीं मैं दिल का आदमी बुरा नहीं मैं दिल का रुक जा मैं याद करके आऊंगा पहली बार नहीं आपने जो बोला मैं उठ के आई जो आपने बोला आपने एक रंगमंच सा बना दिया आपने बहुत अच्छा किया हम सबसे आपका जो है बहुत अच्छा बंगाल का कोई गाना आपको आता है कोई बंगाल का अपनी भाषा का आता है आपको आता तो है लेकिन पता नहीं आप लोग समझेंगे कि नहीं नहीं हमें समझने नहीं है आप सुनाओ हमें आप सुनाओ हमें बंगाल का कोई भी सॉन्ग सुनाओ कभी देखिए जब समय आता तो याद भी नहीं पड़ रहा हे भगवान तो बुरा ऐसे गाने आप नर्वस मत हो आप सोच लो कोई बात सोच लो नहीं हो रहा नहीं तो भगवान ही नहीं रहता है अरे गाओ गाओ कोई बात नहीं हे भगवान नहीं तो फैक्ट्री में उसके साथ हम बैठ के पूरा गाना गाते थे यार बंदा आ गया जाते हो जाने जाना आखिरी सलाम लेते जाना जाते हो ओ जाने जाना आखिरी सलाम लेते जाना थैंक यू जी तुम याद करा दे थैंक यू जी शरणजीत जी ने भी बहुत सोहना गाना गाया उन्होंने जे कल्ले बुलाओ तो गाना नहीं आता होगा मतलब किसने ना जरूर ड्यूट नाल जरूर किया ते कल तो एक अद्धे लाइन सुनाने तो हुण दो सुनाते हाँ जी हुण आप बुला जा रहे मिस्टर राणा जी नू आओ जी आओ राणा जी ਸ਼ੋਅਜ਼ ਆਪਾਂ ਨੇ ਮਤਲਬ CNW ਚੈਨਲ ਨੇ ਤੁਹਾਨੂੰ ਇੰਨੇ ਵਧੀਆ ਪਲੇਟਫਾਰਮ ਦਿੱਤੇ ਜਿਵੇਂ ਕਿ ਹੈਗਾ ਸੁਪਰ ਸਟਾਰ ਸ਼ੋਅ ਜੋ ਔਨਲਾਈਨ ਸ਼ੋਅ ਹੈ ਜਿਸ 7 ਤੋਂ ਲੈ ਕੇ 70 ਸਾਲ ਦੀ ਉਮਰ ਦੇ ਲੋਕ ਪਾਰਟੀਸਪੇਟ ਕਰ ਸਕਦੇ ਨੇ ਅਤੇ ਫਿਰ ਆਪਣਾ ਆਇਆ ਫਿਰ ਇਸ ਚੈਨਲ ਵੱਲੋਂ ਆਪਾਂ ਨੂੰ ਇੱਕ ਫਿਲਮ ਵੀ ਆ ਰਹੀ ਚਾਚਾ 420 ਜਿਹਦਾ ਫਸਟ ਪਾਰਟ ਨਿਕਲ ਚੁੱਕਿਆ ਅਤੇ ਉਹਦਾ ਸੈਕਿੰਡ ਪਾਰਟ ਬਣਦਾ ਪਿਆ ਹੈ ਤਾਂ ਉਹਦੀ ਆਡੀਸ਼ਨਾਂ ਵੀ ਚੱਲ ਰਹੀਆਂ ਨੇ ਸੋ ਉਹਦੇ ਕਰਕੇ ਵੀ ਤੁਸੀਂ 3 ਤੋਂ ਲੈ ਕੇ 5 ਮਿੰਟ ਦੀ ਵੀਡੀਓ ਸਾਡੇ ਚੈਨਲ ਨੂੰ ਵਟਸਐਪ ਕਰੋ ਥੱਲੇ ਦਿੱਤੇ ਹੋਏ ਨੰਬਰਾਂ ਉੱਤੇ ਸਾਡੇ ਨਾਲ ਸੰਪਰਕ ਕਰੋ ਅਤੇ ਵੱਧ ਤੋਂ ਵੱਧ ਲੋਕ ਇਹਨੂੰ ਸ਼ੇਅਰ ਕਰੋ ਲਾਈਕ ਕਰੋ ਅਤੇ ਕਮੈਂਟਸ ਕਰੋ ਅਤੇ ਹੁਣ ਆਪਾਂ ਬੁਲਾਉਣ ਜਾ ਰਹੇ ਹਾਂ ਮਿਸਟਰ ਰਾਣਾ ਜੀ ਨੂੰ ਪਲੀਜ਼ ਰਾਣਾ ਜੀ ਜਦ ਤੱਕ ਆਪਾਂ ਦੁਬਾਰਾ ਅਲਕਾ ਜੀ ਦਾ ਸੌਂਗ ਸੁਣ ਲੈਂਦੇ ਹਾਂ ਆਓ ਅਲਕਾ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਨੂੰ ਇੱਕ ਹੋਰ ਸੌਂਗ ਸੁਣਾਉਣ ਲੱਗੀ ਹਾਂ ਪੂਰੇ ਤਾਂ ਮੈਨੂੰ ਆਉਂਦੇ ਨਹੀਂ ਗੇ ਮੈਨੂੰ ਫਿਰ ਬੁਲਾ ਲੈਂਦੀ ਆ ਪਤਾ ਨਹੀਂ ਆਵਾਜ਼ ਵਧੀਆ ਵਾ ਤਾਂ ਕਰਕੇ ਬੁਲਾ ਲੈਂਦੀ ਆ ਛੱਲਾ ਆਉਂਦਾ ਨਹੀਂ ਨਾ ਰੋਮੈਂਟਿਕ ਤਾਂ ਮੈਡਮ ਮੈਨੂੰ ਗਾਣੇ ਆਉਂਦੇ ਨਹੀਂ ਹੈਗੇ ਐਕਚੁਲੀ ਮੈਂ ਰੋਮੈਂਟਿਕ ਬੰਦਾ ਨਹੀਂ ਹੈਗਾ ਮੈਂ ਬਾਬੇ ਟੈਪ ਬੰਦਾ ਵਾਂ ਅਤੇ ਬਾਬਿਆਂ ਵਾਲਾ ਜੇ ਗਾਣੇ ਤੁਸੀਂ ਸੁਣਨੇ ਆ ਤਾਂ ਸੁਣ ਸਕਦੇ ਚਲੋ ਫਿਰ ਤੁਸੀਂ ਇਹ ਸੁਣਾਓ ਕਿਹੜਾ ਸੁਣਾਵਾਂ ਤੁਹਾਨੂੰ ਬਾਬੇ ਵਾਲਾ ਗਾਣਾ ਸੁਣਾਓ ਦੱਸੋ ਬਾਬੇ ਵਾਲੇ ਰੋਮੈਂਟਿਕ ਨਹੀਂ ਆਉਂਦੇ ਮੈਡਮ ਕੋਈ
मैं कुछ याद नहीं करके आई है सो मैं करो जी शुरू कोई हिंदी सॉन्ग सुनाओ जी कोई देखा तो ये जाना सनम तुझे देखा तो ये जाना सनम प्यार होता है दीवाना सनम अब यहाँ से कहाँ जाए हम तेरी बाहों में मर जाए हम अब यहाँ से कहाँ जाए हम तेरी बाहों में मर जाए हम हो तुझे देखा तो ये जाना सनम आ गया जी याद असी बाबे वाले गाने की गल कर रहे थे कोई कवाली दी तक ले जुतियां च रख ले नो सो तक ले जुतियां च रख ले हो अपना पटा गली पा जा अपना पटा गली पा जा हो पूरे वाले हैं गले ला जा नौ सौ तक ले ते जुतियां च रख ले वे नौ सौ तक ले ते जुतियां च रख ले थैंक यू धन्यवाद जी हाँ जी हम आप बुला रहे हैं डॉक्टर परमिंदर जी ने फिर तो दोबारा तो रूबरू करा जा रहे हैं आओ जी हाँ जी हाँ जी हम तो सॉन्ग कर रहे यार नहीं सॉन्ग नहीं आज फिर की करने जा रहे हो की करने जा रहे हो मैं जी कॉमेडी रोल करने जा रही हूँ ओके वेरी नाइस चलो फिर स्टार्ट करो किसी की हेल्प वगैरह लेनी हाँ जी पेशेंट आ रहे हाँ जी पेशेंट आ रहे नहीं तो मैं उन्होंने बुला रही हूँ हाँ जी आओ जी पेशेंट हाँ जी नेक्स्ट पेशेंट हाँ जी की नाम है जी थोड़ा मैं ना मलूक सिंह है जी हाँ जी की प्रॉब्लम की है मैम मेरी जाड़ दुख दी अच्छा जी होर की हो गया तुम मैम बस जाड़ ही दुख दी ते लंग तो तुसी मार के आ रहे थे मैम जाड़ दुख दी ज्यादा ना जैसे भार नहीं आ रहा अच्छा जी हाँ होर इस तों इलावा और तो मैम कोई परेशानी नहीं बस तुसी इस चीज़ की दवाई दे दो जाड़ की दवा की लंग मारन की दवा देखो जी जाड़ हटगी तो लंग तो आपे हट जू ना तुसी दवाई तो दो नहीं इन्हां दा आपस च कोई रिलेशन ही है नहीं है मैम तुसी रिलेशन नहीं ना समझ सकते हुण देखो मैम गल पता की है असल च हुण तुसी कहोगे भी की कहिंदा असल च मतलब लेडीज डॉक्टर इन्नी वधिया होवे ना तो बंदे दे सारे दर्द उदां ही दूर हो जांदे क्या चलो ठीक हो फिर बस कोई मेडिसिन दी लोड तां है नहीं तुहानूं मेरी फीस दे जाओ बस डबल फीस चाहिए फीस तां दे देंगे तुसी मैनूं कहिंदे तुहानूं तीन चार कुड़ियां दे दांगे तो दिओ तुसी चलो ठीक है मैं कुड़ियां बना के लेके आऊं हां फोन ले आओ अपना फोन भी एक्स्ट्रा मैम एक मिनट गल सुना
ਦਵਾਈ ਇੱਕ ਹਾਂ ਇੱਕ ਆ ਦਵਾ ਤੋਂ ਤੁਸੀਂ ਕਿੱਦਾਂ ਕਿੱਦਾਂ ਲੈਣੀ ਦਵਾਈ ਮੈਨੂੰ ਸਮਝ ਨਹੀਂ ਆਈ ਇਸ ਤੋਂ ਇੱਕ ਸਵੇਰੇ ਲੈਣੀ ਹੈ ਹਾਂਜੀ ਇੱਕ ਦੁਪਹਿਰੇ ਲੈਣੀ ਜੀ ਲੱਗੀ ਸਮਝ ਇਹ ਤਾਂ ਦੋ ਹੀ ਹੁੰਦੀ ਕੁੜੀਆਂ ਤਿੰਨ ਸੀਗੀਆਂ ਇੱਕ ਛੱਡ ਕੇ ਲੈ ਲੈ ਇੱਕ ਦਿਨ ਇਹ ਦੋ ਦਿਨ ਛੱਡ ਕੇ ਜਿੱਦਾਂ ਤੁਹਾਡੀ ਕੰਡੀਸ਼ਨ ਹੋਈ ਅੱਛਾ ਵੀ ਆਰਾਮ ਆ ਜੇ ਤਾਂ ਨਾ ਖਾਵਾਂ ਨਹੀਂ ਤਾਂ ਤਿੰਨ ਦਿਨਾਂ ਬਾਅਦ ਖਾ ਲਓ ਹਾਂਜੀ ਹਾਂਜੀ ਠੀਕ ਹੈ ਹਾਂਜੀ ਅਤੇ ਉਹ ਮੈਂ ਇੱਕ ਮਿੰਟ ਗੱਲ ਸੁਣਾ ਜੀ ਇਹ ਉਹ ਦਵਾਈ ਰੋਟੀ ਖਾਣ ਤੋਂ ਪਹਿਲਾਂ ਲੈਣੀ ਕਿ ਬਾਅਦ 'ਚ ਲੈਣੀ ਹੈ ਜੀ ਪਹਿਲਾਂ ਲੈਣੀ ਅੱਛਾ ਦੋਨੋਂ ਡੋਜ਼ ਠੀਕ ਹੈ ਜੀ ਅਤੇ ਉਹ ਮੈਂ ਇੱਕ ਮਿੰਟ ਗੱਲ ਸੁਣਾ ਜੀ ਉਹ ਵੀ ਇਹ ਰੋਟੀ ਖਾਣ ਤੋਂ ਪਹਿਲਾਂ ਲੈਣੀ ਕਿਹਾ ਨਾ ਮੈਮ ਜੇ ਇਹ ਰੋਟੀ ਖਾਣ ਬਾਅਦ 'ਚ ਵੀ ਲੈ ਸਕਦੇ ਹੋ ਹਾਂ ਨਹੀਂ ਨਹੀਂ ਜੇ ਬਾਅਦ 'ਚ ਖਾ ਲਓ ਕੋਈ ਹਰਜ ਤਾਂ ਨਹੀਂ ਨਾ ਨਹੀਂ ਜੀ ਠੀਕ ਹੈ ਠੀਕ ਹੈ ਫਿਰ ਤੁਸੀਂ ਪਹਿਲਾਂ ਮੇਰੇ ਨਾਲ ਤਾਂ ਨਿਬੜ ਲਓ ਜੀ ਹਾਂ ਉਹ ਮੈਨੂੰ ਦੱਸੋ ਇੱਕ ਮਿੰਟ ਗੱਲ ਬਈ ਜੇ ਆਹ ਜਿਹੜੀ ਸ਼ਾਮ ਵਾਲੀ ਕੁੜੀ ਹੈ ਸਵੇਰੇ ਦੀ ਜਿਹੜੀ ਸਵੇਰ ਵਾਲੀ ਕੁੜੀ ਹੈ ਸ਼ਾਮ 'ਚ ਅੱਗੇ ਪਿੱਛੇ ਹੋ ਜਾਣ ਤਾਂ ਕੋਈ ਹਰਜ ਤਾਂ ਨਹੀਂ ਨਾ ਨਹੀਂ ਜੀ ਠੀਕ ਠੀਕ ਉਹ ਮੈਂ ਇੱਕ ਮਿੰਟ ਜੀ ਹਾਂ ਉਹ ਇਹ ਦਵਾਈ ਦੁੱਧ ਨਾਲ ਲੈਣੀ ਕਿ ਪਾਣੀ ਨਾਲ ਜੀ ਪਾਣੀ ਨਾਲ ਲੈਣੀ ਪਾਣੀ ਨਾਲ ਲੈਣੀ ਵਾਹ ਫਿਰ ਠੀਕ ਹੈ ਉਹ ਮੈਂ ਇੱਕ ਮਿੰਟ ਇਹ ਦੁੱਧ ਨਾਲ ਲੈਣਾ ਕੋਈ ਹਰਜ ਤਾਂ ਨਹੀਂ ਜੀ ਨਹੀਂ ਲੈ ਸਕਦੇ ਦੁੱਧ ਨਾਲ ਤੁਸੀਂ ਹਾਂ ਠੀਕ ਹੈ ਜੀ ਹਾਂ ਐਂਡ ਕਰ ਮੈਂ ਇੱਕ ਮਿੰਟ ਗੱਲ ਸੁਣਾ ਇਹ ਮਤਲਬ ਜੇ ਦੋਨੇ ਕੁੜੀਆਂ ਇਕੱਠੀਆਂ ਤੇ ਦੁੱਧ ਤੇ ਪਾਣੀ ਮਿਲਾ ਕੇ ਲੈ ਲਾਂ ਕੋਈ ਹਰਜ ਤਾਂ ਨਹੀਂ ਕੁੜੀ ਇੱਥੇ ਬੈਠੋ ਪਹਿਲੇ ਤਾਂ ਆਪਣੇ ਦਿਮਾਗ ਦਾ ਇਲਾਜ ਕਰਾਓ ਜੀ ਹਾਂ ਕੁੜੀਆਂ ਫੜ ਲਓ ਜੋ ਕੰਮ ਕਰ ਸਕਦੇ ਨੇ ਵੈਰੀ ਗੁੱਡ ਵੈਰੀ ਗੁੱਡ ਕੀ ਬਾਤ ਕੀ ਬਾਤ ਇਹ ਸੀ ਇਹ ਹੋ ਗਿਆ ਹਾਂਜੀ ਹੁਣ ਆਪਾਂ ਬੁਲਾਣ ਜਾ ਰਹੇ ਹਾਂ ਆ ਜਾ ਹਾਂਜੀ ਮਿਸ ਆ ਜੀ ਹੁਣ ਆਪਾਂ ਬੁਲਾਣ ਜਾ ਰਹੇ ਮਿਸਟਰ ਰਾਣਾ ਜੀ ਨੂੰ ਪਲੀਜ਼ ਸੇ ਅਮੀਰ ਰਾਣਾ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਆਪਣਾ ਦਰਸ਼ਨ ਨੂੰ ਆਪਣਾ ਨਾਮ ਦੱਸੋ ਮੇਰਾ ਨਾਮ ਅਮੀਰ ਰਾਣਾ ਜੀ ਹਾਂਜੀ ਮੈਂ ਕੀ ਕਰਦੇ ਹੋ ਮੈਂ ਸਿੰਗਰ ਹਾਂ ਜੀ ਭਗਤ ਸਿੰਗਰ ਹਾਂ ਪੰਜਾਬੀ ਗੀਤ ਦੀ ਗੱਲ ਨਾ ਓਕੇ ਤੇ ਤੁਸੀਂ ਕੁਝ ਸੁਣਾਉਣਾ ਚਾਹੋਗੇ ਆਪਣੇ ਹਾਂਜੀ ਇੱਕ ਸਦੂਰ ਸਿੰਗਰ ਦਾ ਸਾਈਸ ਗਾਉਂ ਸੁਣਾ ਓਕੇ ਹਾਂ ਇਨਾ ਨਾ ਪਿਆਰ ਕਰ ਚੱਲਾ ਕਿਤੇ ਹੋ ਜਾਵਾਂ ਰੱਬ ਨਾ ਕਰੇ ਨੀ ਮੈਂ ਕੱਲਾ ਕਿਤੇ ਹੋ ਜਾਵਾਂ ਰੱਬ ਨਾ ਕਰੇ ਨੀ ਮੈਂ ਕੱਲਾ ਕਿਤੇ ਹੋ ਜਾਵਾਂ ਪਹਿਲੀ ਵਾਰੀ ਦੁਨੀਆ 'ਤੇ ਪਹਿਲੀ ਵਾਰੀ ਦੁਨੀਆ 'ਤੇ ਹੋ ਐਡਾ ਕਹਿਰਨੀ ਮੌਤ ਵੀ ਨਹੀਂ ਆਉਣੀ ਮੈਨੂੰ ਤੇਰੇ ਤੋਂ ਬਗੈਰ ਨਹੀਂ ਮੌਤ ਵੀ ਨਹੀਂ ਆਉਣੀ ਮੈਨੂੰ ਤੇਰੇ ਤੋਂ ਬਗੈਰ ਨਹੀਂ ਆਏ ਹਾਂਜੀ ਬਹੁਤ ਵਧੀਆ ਜੀ ਅਤੇ ਹੁਣ ਆਪਾਂ ਬੁਲਾਉਣ ਜਾ ਰਹੇ ਹਾਂ ਚਾਚੀ ਜੀ ਨੂੰ ਅੱਛਾ ਹੁਣ ਆਪਾਂ ਬੁਲਾਉਣ ਜਾ ਰਹੇ ਹਾਂ ਇੱਕ ਵਾਰ ਫਿਰ ਤੋਂ ਆਪਣੇ ਡਾਕਟਰ ਚੱਲਾ ਜੀ ਨੂੰ ਅਤੇ ਉਹਨਾਂ ਨਾਲ ਉਹਨਾਂ ਦਾ ਇੱਕ ਸਾਥੀ ਵੀ ਆ ਰਿਹਾ ਆਓ ਜੀ ਆਓ ਵੈਲਕਮ ਵੈਲਕਮ ਹਾਂਜੀ ਤੁਸੀਂ ਵੀ ਡਾਕਟਰ ਜੀ ਇੱਧਰ ਆ ਜਾਓ ਅੱਛਾ ਅੱਛਾ ਬਿਹਾਰੀ ਕੈਸੇ ਹੋ ਬੰਗਾਲੀ ਹੂੰ ਮੈਂ ਬਿਹਾਰੀ ਨਹੀਂ ਅੱਛਾ ਅੱਛਾ ਸੋਰੀ ਯਾਰ ਅੱਛਾ ਬੰਗਾਲੀ ਹਾਂ ਆਓ ਸੁਣਾਓ ਕੈਸੇ ਹੋ ਕੈਸੇ ਦੇਖ ਰਹੇ ਹੈ ਭਾਈ ਮੇਰੀ ਬਾਤ ਸੁਣੋ ਮੈਂ ਨਾ ਕਰੋ ਕਭੀ ਕਭੀ ਬਿੱਲੀ ਵੀ ਬੋਲੋ ਅਰੇ ਬਾਤ ਪਤਾ ਕਹਿਣਾ ਤੁਮ ਤਾਂ ਗਲੇ ਪੜ ਜਾਤੇ ਹੋ ਯਾਰ ਤੂੰ ਬਾਤ ਹੀ ਨਹੀਂ ਸਮਝਦਾ ਹੈ ਐਸੇ ਨਹੀਂ ਯਾਰ ਆਰਾਮ ਸੇ ਬਾਤ ਕਰੋ ਐਸੇ ਥੋੜਾ ਹੱਥਾ ਪਾਈ ਵਾਲਾ ਕੰਮ ਨਹੀਂ ਕਰਨਾ ਆਪ ਹੀ ਤਾਂ ਪੂਰਾ ਗਲੇ ਪੜ ਜਾਤੇ ਹੋ ਤੋ ਐਸੇ ਥੋੜਾ ਨਾ ਗਲੇ ਪੜਨਾ ਬਾਤ ਤੋ ਸਮਝਤੇ ਹੀ ਨਹੀਂ ਹੋ ਤੁਮ ਤਭੀ ਤੋ ਤੇਰੇ ਕੋ ਬਿਹਾਰੀ ਬੋਲਦਾ ਕੀ ਕਹਿ ਕੇ ਬੋਲੀਏ ਨਾ ਅਰੇ ਤੂੰ ਵੀ ਮੇਰੇ ਜੈਸੇ ਥਾ ਕਹਾਂ ਭਾਗ ਰਹੇ ਹੈ ਭਾਗ ਗਏ ਆਪ ਸੇ ਡਰ ਕੇ ਭਾਗ ਗਏ ਚਲੋ ਬਹੁਤ ਵਧੀਆ ਜੀ ਆਪ ਮੇਰੀ ਬਾਤ ਸੁਣੋ ਦੁਬਾਰਾ ਆਓ ਜੀ ਇੱਕ ਮਿੰਟ ਦੁਬਾਰਾ ਆਪ ਬੰਗਾਲੀ ਗੜਬੜ ਆਏਗੀ ਬੰਗਾਲੀ ਮੈਂ ਗਾਣਾ ਸੁਣਾ ਰਹਾ ਜੀ
फुलकोली रे फुलकोली बोलतो एटा कोन गोली, फुलकोरी रे फुलकोली बोलतो एटा कोन गोली। एई गोलीते जदि केउ एकबार आसे सेई तो फासे, तुई एखाने हाइरे निजेर दोषे तो बंदी होली। फुलकोली रे फुलकोली बोलतो एटा कोन गोली। अच्छा एक बात आपसे मैं पूछना चाहती हूँ। हाँ जी हाँ जी। जो आप ये बंगाली में गाना गाते हो, हाँ जी हाँ जी, क्या आपको इसको ट्रांसलेशन करना आता है हिंदी में? ऐसे हिंदी में मेरे को तो नहीं आता, बता देंगे आप कर सकते हैं। जैसे कि एक गाना है अमिताभ का, फिल्म का गाना है, बंगाली में अनुसंधान है, अंग्रेजी हिंदी में है बरसात के राखी के साथ, राखी के साथ है। हाँ हाँ किशोरदा का अच्छा लगता है, लेकिन अभी याद नहीं है यार। किशोरदा का कोई गाना दसो मेनु। चलो आप अगली टाइम सुना। बहुत बहुत अच्छा लगा आपसे मिलके। हाँ जी हूँ आप बुलाने जा रहे हैं रविंद्र मैडम जी। हाँ जी तानिया जी, सत श्रीकाल। सत श्रीकाल जी। हाँ जी हाँ जी। मैं तुम्हें उत्थे बैठ देख रही थी, तुसी मतलब बच्चे देर कि कर रहे थे, कल बच्चा था आगे अंदर ला। हाँ असी जदों तक साढ़े च बचपना जिंदा उदों तक असी जवान हाँ, जदों साढ़े च बचपना खत्म हो गया असी बुढ़े हो जावांगे। सारे दोस्त सारे दर्शक अपना बचपना जिंदा रखिया करो, उम्र च की रखिया, दिल होना चाहिए जवान, क्यों जी जी जी, क्या बात है, ठीक है। ते मैं ताने जी मैं थोड़े ना होर गल कर दी हाँ, पता की चाचा थोड़ा एडा खराब है ना, मैं देख पढ़ी लिखी सोहनी सुनखी मेरे च कोई कमी नहीं, इन्ने मेरे च गुण ने, इन्ने मेरे च गुण ने, तो चाचा मेरा ब्याह ही नहीं करता है, इनू इनू आप नहीं पता आप चार चार ब्याह कराई फिर लोगों कदे लोगों कदे हाँ कदे लोगों हाँ कदे लोगों नौकरियां ते लवाता है, कदे फिल्मा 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 बना लिया है, ते कदे किसी दे ब्याह कराते, मेरा ब्याह ही नहीं करवाउंदा है। अच्छा, चाचा जी ओ सुनो इधर गल, सारा दिन फोन ते लग रहे ने और बुला के लोगों नु चाची हाँ आ रहे हो तीन बंदे सिलेक्ट किए हैं, ज्यादा सवाल नहीं पूछ रहे। नहीं देखो मैं जायज जायज सवाल पूछूंगे, बंदे आप ही भज जाते हैं, दो तीन सवाल उनका जवाब देंगे। अच्छा हाँ मेरे कोई काबल हो मेरे कोई लायक हो ता ही मैं ब्याह कराऊ ही ब्याह कराई हूँ मैं। चलो हाँ जी हाँ जी, तुसी लंग जी मार के किवें, तू तो पहले तो गल अपना नाम दसो मैनू तुसी। मेरा नाम है सन्नी। सन्नी हाँ जी। सन्नी कहे जा मतलब कि दियोल है तेरा नाम, पिछे की लाओ लाने कि तुसी की लाने हो पिछे? जो मर्जी ला लो, हुण तां पहला लोकी सन्नी कहिंदे फिर सन्नी फुफड़ कहणगे। नहीं नहीं तुसी मेरी गल सुनो, पिछे फुफड़ ला लो तुसी, मैनू ना लंग जी मार के आउंदे ना सन्नी, लंगा लंगा ठीक है ना थोड़ा, तुसी लंग मार के आए हो। नहीं जे भूआ ना ब्याह करे फुफड़ ही कहूंगा ना, तो फुफड़ ठीक है ना। नहीं नहीं सन्नी लंगा, मैं तुहानू लंगा ही कहूंगी, सन्नी लंगा ठीक है जी। हाँ ते हुण पहला मैनू, मैं एक दो थोड़े तो सवाल पुछूंगी, जे तां उहनां दे सवालां दे मैनू जवाब तुसी सही सही दे दोगे फिर तां अपनी गल बन जू, नहीं बस बाकी भी गेट आउट होने। फुफड़ जी कहिंदे सी भूआ ने कि एक पासे बाह फड़नी, मैं झोला लियांदा सी, झोला फड़ लियो पहला। ओहो अच्छा अच्छा अच्छा, ए झोला खाली क्यों लैंदा, मैं खाली की करना झोला? चाचा कहिंदा सी काका उहने तेरी बाह जां कपड़ा फड़ लूगी, किहड़ा भज ना जाई तू, मैं इस करके झोला लिया, मैं भूआ नूं झोला ही फड़ा दूंगा। नहीं नहीं जे मैनू ना फड़ लवे, मेरी गल सुन, जे मैनू सही लगेगा जवाब मेरे गल्लां दे सही देवेगा, मेरे क्वेश्चनां दे सवालां दे जवाब देगा, तां मैं तेरे नाल तेरा झोला फड़ूंगी, नहीं अदरवाइज नहीं मैं झोला फड़ दी। मैं ना ही समझा? नहीं हाले तुसी पहले दिल ना ना सिटो, तुसी पहला तुसी मेरे गल्लां दे जवाब दो, पहला तुसी अपना नाम दसो, थोड़ा प्यारा प्यारा नाम की है? मेरा नाम सन्नी। तुसी फेर सन्नी सन्नी या सन्नी लंगा, तुसी कहो लंग मार के। ओहो तू पहले फुफड़ बन गए, मैं मेरे मेतों तो पुछो भी मैं चाहनी हां कि नहीं चाहनी तुहाडे नाल ब्याह करवाउणा, तुहाडे चाहना कि चाचे ने हामी करती है ना।
ਚਾਚਾ ਕਹਿੰਦਾ ਫੁੱਫੜ ਤੂੰ ਬੰਨਾ ਵਾ ਉਹ ਨਹੀਂ ਚਾਚਾ ਤਾਂ ਉਹੀ ਚਾਚੀ ਨਾਲ ਚਾਰ ਚਾਰ ਨਾਲ ਵਿਆਹ ਕਰਾਈ ਫਿਰਦਾ ਤੇ ਮੈਂ ਐਂ ਥੋੜਾ ਵਿਆਹ ਕਰਾ ਲੂੰਗੀ ਮੈਂ ਦੇਖੋ ਇਹ ਜ਼ਿੰਦਗੀ ਦਾ ਸਵਾਲ ਹੁੰਦਾ ਇਹ ਕਿਉਂਕਿ ਬਾਰ ਬਾਰ ਤਾਂ ਇਹ ਹੈ ਨਹੀਂ ਵੀ ਹਾਂ ਚੱਲ ਭਾਈ ਤੂੰ ਆ ਜਾ ਇਹ ਬਾਰ ਬਾਰ ਤਾਂ ਨਹੀਂ ਵਿਆਹ ਬੰਦਾ ਜ਼ਿੰਦਗੀ 'ਚ ਇੱਕੋ ਵਾਰੀ ਕਰਾਉਂਦਾ ਔਰ ਜੇ ਸਹੀ ਸਲਾਮਤ ਵਿਆਹ ਹੋ ਜਾਏ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ ਨਹੀਂ ਤਾਂ ਫਿਰ ਸਾਰੀ ਉਮਰ ਤੂੰ ਤੂੰ ਮੈਂ ਕਾਟੋ ਕਲੇਸ਼ ਹੁੰਦਾ ਹੀ ਰਹਿੰਦਾ ਬੰਦਾ ਲੜਦਾ ਹੀ ਰਹਿੰਦਾ ਸਾਰੀ ਜ਼ਿੰਦਗੀ ਤੁਸੀਂ ਮੈਂ ਲੜਨਾ ਹੀ ਨਹੀਂ ਜਦੋਂ ਤੁਸੀਂ ਕੋਈ ਲੜਨ ਵਾਲੀ ਗੱਲ ਕਰੋਗੇ ਮੈਂ ਕੰਨਾਂ 'ਚ ਰੂੰ ਦੇ ਕੇ ਸੋ ਜਾ ਕਰੂੰਗਾ ਸੁਣਾਈ ਨਹੀਂ ਦੇਣੀ ਆਵਾਜ਼ ਅੱਛਾ ਅੱਛਾ ਮੈਨੂੰ ਲੱਗਦਾ ਵੀ ਤੂੰ ਬੁੱਧੂ ਹੀ ਲੱਗਦਾ ਮੈਨੂੰ ਹੈ ਨਾ ਕਿਹੜਾ ਬੁੱਧੂ ਹਾਂਜੀ ਤੂੰ ਮੈਨੂੰ ਸੱਚੀ ਮੁੱਚੀ ਬੁੱਧੂ ਲੱਗਦਾ ਹੈ ਜਿਹੜਾ ਤੂੰ ਐਂ ਬੋਲੀ ਜਾਂਦਾ ਮੈਨੂੰ ਕਿਹੜਾ ਬੁੱਧੂ ਉਹ ਚਾਚੇ ਨੇ ਤਾਂ ਮੈਨੂੰ ਤਾਂ ਭੇਜਿਆ ਸੀ ਮੈਂ ਕਿਹਾ ਚਾਚਾ ਤੂੰ ਚਾਰ ਚਾਰ ਰੱਖੀ ਫਿਰਦਾ ਮੈਂ ਦੋ ਰੱਖੀ ਮੈਨੂੰ ਤੀਜੀ ਲੱਭ ਕੇ ਦੇ ਉਹ ਕਹਿੰਦਾ ਭਾਈ ਇੱਕ ਭੂਆ ਹੈਗੀ ਔਰ ਕੋਈ ਚੱਲ ਜਾ ਤੂੰ ਫੁੱਫੜ ਬਣ ਜਾ ਅੱਛਾ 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 ਹਾਂ ਤੇ ਮੈਂ ਮਤਲਬ ਕਿ ਤੂੰ ਤਿੰਨ ਤਿੰਨ ਚਾਰ ਚਾਰ ਅੱਜ ਕੱਲ੍ਹ ਇੰਨੀ ਮਹਿੰਗਾਈ ਹੈ ਤੂੰ ਬਾਕੀਆਂ ਨੂੰ ਸਾਰੇ ਖੁਸ਼ ਨੇ ਮੈਂ ਪਹਿਲਾਂ ਉਹਨਾਂ ਨੂੰ ਤਾਂ ਪੁੱਛ ਲਾਂ ਹਾਂ ਹਾਂ ਪੁੱਛ ਸਕਦੇ ਹੋ ਮੈਂ ਬੁਲਾ ਉਹਨਾਂ ਨੂੰ ਵਾਰੀ ਵਾਰੀ ਬੁਲਾ ਮੈਂ ਪੁੱਛਾਂ ਵਾਰੀ ਵਾਰੀ ਫਿਰ ਹੁਣ ਇਦਾਂ ਵਾ ਕਿ ਇਕੱਠੀਆਂ ਬੁਲਾਈਆਂ ਤੇ ਮੈਨੂੰ ਸਿਆਪਾ ਪੈ ਜਾਣਾ ਓ ਅੱਛਾ ਅੱਛਾ ਚੋਰੀ ਰੱਖੀ ਹੋਈ ਆ ਤੁਸੀਂ ਨਹੀਂ ਚੋਰੀ ਤਾਂ ਨਹੀਂ ਰੱਖੀ ਪਤਾ ਦੂਜੀ ਨੂੰ ਵੀ ਆ ਤੇ ਤੀਜੀ ਨੂੰ ਵੀ ਆ ਕਿੱਥੇ ਆ ਮਤਲਬ ਇਹ ਆ ਕਿ ਆਪਸ 'ਚ ਇਕੱਠੀਆਂ ਦੀ ਬਣਦੀ ਨੇ ਅਲੱਗ ਅਲੱਗ ਮਕਾਨ 'ਚ ਰਹਿੰਦੀ ਮੇਰੀ ਗੱਲ ਸੁਣ ਤੂੰ ਅਲੱਗ ਅਲੱਗ ਮਕਾਨ 'ਚ ਰਹਿੰਦੇ ਤਿੰਨ ਤੂੰ ਵਿਆਹ ਕਰਾਏ ਤੂੰ ਇੱਥੇ ਆਂਡੇ ਲੈਣਾ ਆਇਆ ਮੇਰੇ ਕੋਲ ਮੈਂ ਕਿਹਾ ਇੱਕ ਚੌਥੀ ਵੀ ਆਜੂਗੀ ਉਹਨੇ ਚਾਚਾ ਚਾਰ ਰੱਖ ਸਕਦਾ ਕੀ ਆ ਭੂਆ ਚੌਥਾ ਉੱਪਰ ਨਹੀਂ ਰੱਖਦਾ ਨਹੀਂ ਨਹੀਂ ਮੇਰੇ ਮੇਰੇ 'ਚ ਮੈਂ ਨਹੀਂ ਰੱਖ ਸਕਦੀ ਹੈਗੀ ਦਫਾ ਉਹ ਇੱਥੋਂ ਅੱਛਾ ਝੋਲਾ ਨਹੀਂ ਬਣਦਾ ਫਿਰ ਦੇਖੋ ਮੈਂ ਜਾ ਭੱਜਾ ਤੂੰ ਇੱਥੋਂ ਨਹੀਂ ਮੈਨੂੰ ਝੋਲਾ ਭੇਜਿਆ ਨਹੀਂ ਚਾਚੇ ਨੇ ਨਾ ਤੂੰ ਇੱਥੋਂ ਚਲਾ ਜਾ ਆਰਾਮ ਨਾਲ ਚਲਾ ਜਾਂਦੇ ਮੈਂ ਜੁੱਤੀ ਲਾ ਲੈਣੀ ਆ ਅੱਛਾ ਜੁੱਤੀ ਮੈਂ ਫਿਰ ਦੂਜੀ ਵਾਸਤੇ ਲੈ ਜੂੰਗਾ ਦੇ ਦਿਓ ਤੂੰ ਤੂੰ ਇੱਥੋਂ ਦਫਾ ਹੋ ਪਤੀ ਗੱਲਾਂ ਨਾ ਕਰ ਤੇ ਹਾਂ ਹਾਂਜੀ ਹਾਂਜੀ ਦਰਸ਼ਕੋ ਤੁਹਾਨੂੰ ਕਿਵੇਂ ਦਾ ਲੱਗਿਆ ਤੁਸੀਂ ਹਾਂ ਓਹੋ ਤੁਸੀਂ ਬਾਹ ਫੜ ਕੇ ਲੈ ਕੇ ਆਣਾ ਪੈਣਾ ਇਹਨਾਂ ਦੀ ਓਹੋ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਅੱਛਾ ਤੁਸੀਂ ਪਹਿਲੇ ਵਾਜਾ ਲਿਆ ਨਹੀਂ ਮੈਂ ਤਾਂ ਗੱਲ ਗੱਲ ਸੁਣੋ ਮੈਂ ਗੱਲ ਕਰਨੀ ਚਾਹੁੰਦੀ ਹਾਂ ਤੁਸੀਂ ਵੀ ਵਾਜੇ ਵਜਾਈ ਜਾਂਦਾ ਤੁਸੀਂ ਪਹਿਲੇ ਵਾਜਾ ਲਿਆਏ ਹਾਂ ਮੈਂ ਚਾਚੇ ਨੂੰ ਪੁੱਛਦੀ ਹਾਂ ਜਾ ਕੇ ਮੇਰੇ ਕਿਹੋ ਜਿਹੇ ਬੰਦੇ ਭੇਜਦਾ ਮੇਰਾ ਤਾਂ ਸਿਰੇ ਦੁਖਣ ਲੱਗ ਗਿਆ ਕਿਹੋ ਜਿਹੇ ਬੰਦੇ ਭੇਜਦਾ ਮੈਨੂੰ ਤਾਂ ਮੈਨੂੰ ਪਹਿਲੇ ਇੱਧਰੋਂ ਨੇੜੇ ਨੂੰ ਆ ਮੇਰੇ ਨੇੜੇ ਨੂੰ ਤੂੰ ਵਾਜਾ ਕਿਉਂ ਲੈ ਕੇ ਆਇਆ ਪਹਿਲਾਂ ਹਾਂ ਚਾਚਾ ਇਹ ਤਾਂ ਮੈਨੂੰ ਸੱਚੀ ਹੀ ਪਾਗਲ ਲੱਗਦਾ ਇਹ ਤਾਂ ਸੱਚੀ ਹੀ ਪਾਗਲ ਹੈ ਤੂੰ ਨਾ ਦਫਾ ਹੋ ਜਾ ਹੁਣ ਤੂੰ ਵੀ ਚਲੇ ਜਾ ਤੂੰ ਜਾਣਾ ਕਿ ਨਹੀਂ ਚੱਲ ਆਪਣਾ ਵਾਜਾ ਨਾ ਕਿਤੇ ਹੋਰ ਜਾ ਕੇ ਵਜਾ ਮੇਰੇ ਨਾਲ ਵਾਜਾ ਨਹੀਂ ਵਜਾਉਣਾ ਚੱਲ ਜਾ ਦਫਾ ਹੋ ਤੂੰ ਹਾਂਜੀ ਹਾਂਜੀ ਦੋਸਤੋ ਹੁਣ ਤਾਨੀਆਂ ਜੀ ਆਉਣਗੇ ਜੀ ਹਾਂਜੀ ਹਾਂਜੀ ਆ ਦੱਸੀ ਜੀ ਭੂਆ ਜੀ ਜਿਹਨਾਂ ਦਾ ਕੋਈ ਫੁੱਫੜ ਲੱਭਦਾ ਹੀ ਨਹੀਂ ਪਿਆ ਜਿਹੜੇ ਫੁੱਫੜ ਚੰਦ ਦੀ ਲੱਭ ਕੇ ਦੇ ਰਹੇ ਆ ਉਹ ਆਪ ਦੇ ਆਪ ਤੋਂ ਬਜਾਏ ਚੰਦ ਲੱਭ ਕੇ ਦੇ ਰਹੇ ਆ ਕੋਈ ਵਾਜਾ ਵਜਾ ਕੇ ਰਿਪਲਾਈ ਕਰਦਾ ਤੇ ਕੋਈ ਹੈ ਹੀ ਚਲਾ ਹੁਣ ਆਪਾਂ ਬੁਲਾਉਣ ਜਾ ਰਹੇ ਸ਼ਮਿੰਦਰ ਮੈਮ ਜੀ ਹੁਣ ਆਪਾਂ ਇੱਕ ਹੋਰ ਭੂਆ ਜੀ ਨੂੰ ਮਿਲਾਉਂਦੇ ਆ ਜਿਹਨਾਂ ਦਾ ਵਿਆਹ ਹੀ ਨਹੀਂ ਹੋ ਰਿਹਾ ਆਓ ਜੀ ਇਹ ਇੱਕ ਭੂਆ ਜੀ ਦੋ ਲੋਕ ਭੂਆ ਰੱਖੀ ਬੈਠਾ ਇੱਕ ਛੋਟੀ ਇੱਕ ਵੱਡੀ ਆਪਣੇ ਚਾਰ ਪੰਜ ਵਿਆਹ ਕਰਾ ਲਏ ਤੇ ਭੂਆ ਦਾ ਵਿਆਹ ਇੱਕ ਨੇ ਕਰਾਇਆ ਹਾਂਜੀ ਮੈਨੂੰ ਚਾਚਾ ਜੀ ਕਹਿੰਦੇ ਸੀ ਕਿ ਭਾਈ ਤੂੰ ਸਾਡਾ ਫੁੱਫੜ ਬਣ ਗਿਆ ਮੈਂ ਕਾਰ ਲੈ ਕੇ ਆਇਆ ਦੇਖੋ ਕਿਹੜਾ ਕਾਰ ਆਪਾਂ ਵਿਆਹ ਦੇ ਛਪਾਈਏ ਪਹਿਲਾਂ ਕਾਰ ਹੀ ਤੁਸੀਂ ਲੈ ਆਏ ਹੋਰ ਕੀ ਪਹਿਲਾਂ ਦੇਖ ਤਾਂ ਲਓ ਤੁਸੀਂ ਮੈਂ ਤਾਂ ਕੋਈ ਗੱਲ ਨਹੀਂ ਜਿੱਦਾਂ ਦੀ ਹੋਊਗੀ ਚੱਲੂਗੀ ਮੇਰਾ ਅੱਗੇ ਵਿਆਹ ਤਾਂ ਹੁੰਦਾ ਨਹੀਂ ਪਿਆ ਹੋਰ ਕੀ ਮੈਂ ਕਿਹਾ ਮੇਰਾ ਵਿਆਹ ਮੇਰਾ ਵਿਆਹ ਹੁੰਦਾ ਨਹੀਂ ਪਿਆ ਮੈਂ ਕਿਹਾ ਚੱਲ ਜਿਹੜੀ ਮਿਲਦੀ ਕਰ ਲਾਂਗੇ ਇਸ ਕਰਕੇ ਮੈਂ ਕਾਰ ਨਾਲ ਹੀ ਚੁੱਕੀ ਫਿਰਦਾ ਇਹ ਹੁਣ ਤੁਸੀਂ ਕਾਰ ਪਸੰਦ ਕਰੋ ਕਿਹੜਾ ਕਰਦੇ ਹੋ ਪਹਿਲਾਂ ਤੁਸੀਂ ਇਹ ਦੇਖ ਲਓ ਕਿ ਤੁਸੀਂ ਰੋਟੀ ਪਾਣੀ ਬਣਾ ਲੈਂਦੇ ਹੋ ਮੈਂ ਰੋਟੀ ਪਾਣੀ ਹਾਂ ਖਾ ਲੈਂਦਾ ਖਾ ਲੈਂਦੇ ਹੋ ਬਣਾ ਵੀ ਲੈਂਦੇ ਹੋ ਹਾਂ ਖਾ ਲੈਂਦਾ ਨਹੀਂ ਨਹੀਂ ਬਣਾਉਣਾ ਵੀ ਆਉਣਾ ਚਾਹੀਦਾ ਹਾਂ ਖਾਣਾ ਆਉਂਦਾ ਚਲੋ ਕੋਈ ਗੱਲ ਨਹੀਂ ਅਸੀਂ ਨੌਕਰ ਰੱਖ ਲਾਂਗੇ ਪੈਸੇ ਕਿੰਨੇ ਕੀ ਰੱਖ ਲਾਂਗੇ ਨੌਕਰ ਰੱਖ ਲਾਂਗੇ ਟੋਂਕਰ ਕਿਹੜਾ ਟੋਂਕਰ ਇੱਥੇ ਕਿੱਥੇ ਨੌਕਰ ਟੋਂਕਰ ਕਿੱਥੇ ਆ ਅੱਛਾ ਪਹਿਲਾਂ ਮੈਨੂੰ ਐ ਦੱਸੋ ਤੁਹਾਡੀ ਸੈਲਰੀ ਕਿੰਨੀ ਆ ਸੈਲਰੀ ਕਿਹੜੀ ਸੈਲਰੀ ਮੇਰੇ ਕੋਲ ਕੋਈ ਹੈ ਹੀ ਨਹੀਂ ਪੈਲੀ ਹੈਗੀ ਤੁਹਾਡੇ ਕੋਲੇ ਕੈਲੀ ਕੈਲੀ ਤਾਂ ਮੈਂ ਉਹ ਕੈ ਲੱਕੜ ਲਾਈ ਸੀਗੀ ਘਰੇ ਚਾਚਾ ਇਹਦੇ ਕੋਲ ਤਾਂ ਕੁਝ ਵੀ ਨਹੀਂ ਹੈਗਾ ਇਹ ਤਾਂ ਕੰਮ ਲਈ
ਰੱਖੀਏ ਮੈਨੂੰ ਬੜੀ ਸੋਹਣੀ ਲੱਗਦੀ, ਬਾਹ ਫੜ ਕੇ ਭਜਾ ਕੇ ਮੈਂ ਲੈ ਜਾਣੀ ਜੇ ਰਿਸ਼ਤਾ ਨਾ ਦਿੱਤਾ, ਬਾਹ ਫੜ ਕੇ ਭਜਾ ਕੇ ਮੈਂ ਲੈ ਜਾਣੀ ਜੇ ਰਿਸ਼ਤਾ ਨਾ ਦਿੱਤਾ। ਵੈਰੀ ਗੁੱਡ, ਦੇਖੋ ਜੀ ਹੁਣ ਤੁਹਾਨੂੰ ਭਜਾਉਣ ਦੀ ਗੱਲਾਂ ਹੋ ਗਿਆ। ਵਾਹ ਜੀ ਵਾਹ, ਵਾਹ ਜੀ ਵਾਹ, ਮਿਲ ਗਿਆ ਭੂਆ ਨੂੰ ਫੁੱਫੜ ਮਿਲ ਗਿਆ। ਚਲੋ ਇੱਕ ਹੀ ਜੋੜੀ ਪੱਕੀ ਹੋਈ ਤੇ ਹੁਣ ਆਪਣਾ ਪ੍ਰੋਗਰਾਮ ਸਮਾਪਤ ਦਾ ਅਗਲਾ ਹਿੱਸੇਦਾਰ ਹੈਗੇ ਆਪਣੇ ਮੈਡਮ ਰਵਿੰਦਰ ਜੀ। ਹਾਂਜੀ ਲਓ ਜੀ ਹੁਣ ਤੁਸੀਂ ਸੁਣਾਓ। ਹਾਂਜੀ ਦੋਸਤੋ, ਤੁਸੀਂ ਸਾਰਿਆਂ ਦਾ ਐਕਟ ਦੇਖਿਆ ਅਤੇ ਤੁਸੀਂ ਉਮੀਦ ਕਰਦੇ ਹਾਂ, ਤੁਹਾਡੇ ਤੋਂ ਬਹੁਤ ਸਾਰੀਆਂ ਉਮੀਦਾਂ ਨੇ ਸਾਨੂੰ। ਤੁਸੀਂ ਅਸੀਂ ਜ਼ਰੂਰ ਤੁਹਾਨੂੰ ਆਪਣਾ ਦਿਖਾਵਾਂਗੇ ਪ੍ਰੋਗਰਾਮ ਜਿਹੜੇ ਹੈਗੇ ਨੇ CNW ਚੈਨਲ ਔਰ ਲੁਧਿਆਣਾ ਸਿਟੀ ਲਾਈਵ ਤੋਂ ਬਹੁਤ ਸਾਰੇ ਪ੍ਰੋਗਰਾਮ ਅਸੀਂ ਲਾਂਚ ਕੀਤੇ ਨੇ। ਦੋਸਤੋ ਤੁਸੀਂ ਵੀ ਸਾਡੇ ਚੈਨਲ ਦੇ ਨਾਲ ਜੁੜੋ ਔਰ ਆਪਣਾ ਮਤਲਬ ਕਿ ਜਿਹੜਾ ਫਿਊਚਰ ਆ ਉਹ ਬਣਾਓ। ਇਸ ਪਲੇਟਫਾਰਮ ਤੋਂ ਤੁਸੀਂ ਬਹੁਤ ਹੀ ਉੱਚੀਆਂ ਬੁਲੰਦੀਆਂ ਨੂੰ ਛੂਹ ਸਕਦੇ ਹੋ। ਦੋਸਤੋ ਹੁਣ ਅਸੀਂ ਬਹੁਤ ਹੀ ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ ਸਰਦਾਰ ਪ੍ਰਦੀਪ ਸਿੰਘ ਉਹਨਾਂ ਨੂੰ ਅਸੀਂ ਮੰਚ 'ਤੇ ਸੱਦਾ ਦਿੰਦੇ ਹਾਂ। ਉਹ ਸਾਰੇ ਆਪਣੇ ਆਪਣੇ ਜਿਹੜੇ ਹੈਗੇ ਜਿੰਨੇ ਅਸੀਂ ਪ੍ਰੋਗਰਾਮ ਲਾਂਚ ਕੀਤੇ ਨੇ ਉਹਨਾਂ ਬਾਰੇ ਜ਼ਰੂਰ ਦੱਸਣਗੇ। ਤੁਸੀਂ ਕਿਧਰੇ ਨਹੀਂ ਜਾਣਾ, ਤੁਸੀਂ ਇੱਥੇ ਹੀ ਬੈਠੇ ਰਹਿਣਾ। ਹਾਂਜੀ ਪ੍ਰਦੀਪ ਸਿੰਘ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਹਾਂਜੀ ਹਾਲ ਚਾਲ? ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ ਰਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਬਧਾਈਆਂ ਦੇਈਏ ਵੀ ਸਭ ਤੋਂ ਪਹਿਲਾਂ ਜਿਹੜਾ ਆਪਣਾ ਐਪੀਸੋਡ ਜਿਹੜਾ ਸ਼ੁਰੂ ਹੋਇਆ ਆਪਣਾ ਚਾਚਾ ਭਤੀਜਾ 420 ਵਾਲਾ, ਉਹ ਬਹੁਤ ਸਕਸੈਸਫੁਲ ਹੋਇਆ ਅਤੇ ਆਪਾਂ ਦਰਸ਼ਕਾਂ ਦਾ ਧੰਨਵਾਦ ਵੀ ਕਰੀਏ ਜਿਨ੍ਹਾਂ ਨੇ ਆਪਾਂ ਐਪੀਸੋਡ ਜਿਹੜਾ ਬਹੁਤ ਲਾਈਕ ਕੀਤਾ ਸੀ, ਸ਼ੇਅਰ ਵੀ ਕੀਤਾ। ਇਹ ਬਹੁਤ ਬਹੁਤ ਧੰਨਵਾਦ ਦਰਸ਼ਕੋ। NRI ਵੀਰਾਂ ਦੇ ਵੀ ਮੈਨੂੰ ਬਹੁਤ ਫੋਨ ਆਏ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਤੁਸੀਂ ਬਹੁਤ ਸ਼ੇਅਰ ਵੀ ਕੀਤਾ, ਲਾਈਕ ਵੀ ਕੀਤਾ ਅਤੇ ਕਮੈਂਟਸ ਵੀ ਬੜੇ ਬੜੇ ਸੋਹਣੇ ਸੋਹਣੇ ਦਿੱਤੇ ਆ। ਹੁਣ ਮੈਂ ਇਹ ਆਪਣਾ ਪ੍ਰੋਗਰਾਮ ਲਾਈਵ ਚੱਲਦਾ ਪਿਆ, ਜਿੰਨੇ ਵੀ ਮੇਰੇ ਦਰਸ਼ਕ ਦੇਖ ਰਹੇ ਨੇ ਜਾਂ ਦੇਖਣਗੇ ਉਹਨਾਂ ਦਾ ਮੇਰਾ ਬਹੁਤ ਬਹੁਤ ਧੰਨਵਾਦ ਆ ਸਾਡੇ ਚੈਨਲ ਵੱਲੋਂ, ਸਾਡੀ ਟੀਮ ਵੱਲੋਂ। ਤੁਸੀਂ ਤੁਹਾਡੇ ਕਰਕੇ ਹੀ ਸਾਡਾ ਹੌਸਲਾ ਬਣਿਆ ਅਤੇ ਅਸੀਂ ਨੈਕਸਟ ਜਿਹੜਾ ਐਪੀਸੋਡ ਆ ਉਹਦਾ ਆਪਾਂ ਰਵਿੰਦਰ ਜੀ ਜਿਹੜਾ ਆਪਾਂ ਐਡੀਸ਼ਨ ਵੀ ਕਰ ਰਹੇ ਹਾਂ ਅਤੇ ਜਲਦੀ ਉਹ ਇਹਨਾਂ ਦੇ ਆਪਣਾ ਉਹ ਜਿਹੜਾ ਨੈਕਸਟ ਐਪੀਸੋਡ ਜਿਹੜਾ ਇਹਨਾਂ ਦੇ ਰੂਬਰੂ ਕਰਾਂਗੇ ਸਾਰੇ ਦਰਸ਼ਕਾਂ ਦੇ। ਹਾਂਜੀ, ਉਸ ਤੋਂ ਬਾਅਦ ਆਪਣੇ ਜਿਹੜੇ ਪ੍ਰੋਗਰਾਮ ਹੁੰਦੇ ਆ ਉਹਨਾਂ ਦੀ ਡਿਟੇਲ ਤੁਸੀਂ ਦੇ ਜਾਓ, ਮੈਂ ਤੁਸੀਂ ਪ੍ਰੋਗਰਾਮ ਬੋਲੀ ਜਾਓ, ਮੈਂ ਉਹਨਾਂ ਦੀ ਡਿਟੇਲ। ਹਾਂਜੀ ਹਾਂਜੀ ਦੋਸਤੋ, ਤੁਸੀਂ ਜਿਹੜੇ ਅਸੀਂ ਪ੍ਰੋਗਰਾਮ ਲਾਂਚ ਕੀਤੇ ਨੇ CNW ਚੈਨਲ ਲੁਧਿਆਣਾ ਸਿਟੀ ਲਾਈਵ ਤੋਂ ਅਤੇ ਉਹਨਾਂ ਦੀ ਅਸੀਂ ਤੁਹਾਨੂੰ ਪ੍ਰਦੀਪ ਜੀ ਚੇਅਰਮੈਨ ਨੇ ਉਹ ਤੁਹਾਨੂੰ ਡਿਟੇਲ ਦੱਸਣਗੇ। ਪ੍ਰਦੀਪ ਜੀ ਸਭ ਤੋਂ ਪਹਿਲਾਂ ਪ੍ਰੋਗਰਾਮ ਹੈ ਸਾਡਾ ਸੁਪਰ ਸਟਾਰ ਦੇ ਵਿੱਚ। ਸੁਪਰ ਸਟਾਰ ਜਿਹੜਾ ਆਪਾਂ ਸ਼ੋਅ ਕੀਤਾ ਹੈ ਇਹ ਔਨਲਾਈਨ ਸ਼ੋਅ ਹੈ ਇਹਦੇ ਵਿੱਚ ਆਪਣਾ 7 ਤੋਂ ਲੈ ਕੇ 70 ਸਾਲ ਤੱਕ ਦਾ ਕੋਈ ਵੀ ਇਹਦੇ ਵਿੱਚ ਪਾਰਟੀਸਪੇਟ ਕਰ ਸਕਦਾ ਹੈ। ਇਹਦੇ ਵਿੱਚ ਜਿਹੜੀ ਕੈਟਾਗਰੀ ਅਸੀਂ ਲਿੱਤੀ ਆ, ਇੱਕ ਤਾਂ ਐਕਟਿੰਗ ਦੀ ਲਿੱਤੀ ਆ, ਦੂਜੀ ਸਿੰਗਿੰਗ ਦੀ, ਤੀਜੀ ਡਾਂਸਿੰਗ ਦੀ ਅਤੇ ਇੱਕ ਮੈਡਮ ਇੱਕ ਕੈਟਾਗਰੀ ਆਪਾਂ ਹੋਰ ਐਡ ਕੀਤੀ ਆ, ਉਹ ਸਪੈਸ਼ਲ ਟੈਲੈਂਟ ਹੈਗਾ। ਜੇ ਤੁਹਾਡੇ 'ਚ ਕਿਸੇ 'ਚ ਵੀ ਕੋਈ ਸਪੈਸ਼ਲ ਟੈਲੈਂਟ ਆ ਤਾਂ ਤੁਸੀਂ ਉਹ 3 ਜਾਂ 4 ਮਿੰਟ ਦੀ ਵੀਡੀਓ ਮੇਰੇ ਨੰਬਰ 'ਤੇ ਸੈਂਡ ਕਰ ਸਕਦੇ ਹੋ। ਉਹਦੇ ਵਿੱਚ ਇੰਟਰੋਡਕਸ਼ਨ ਦੇਣੀ ਜ਼ਰੂਰੀ ਆ। ਦੇਖੋ ਇੰਟਰੋਡਕਸ਼ਨ ਤੋਂ ਬਿਨਾਂ ਨਾ ਪਾਇਆ ਕਰੋ, ਮੈਂ ਰਿਕੁਐਸਟ ਕਰੂੰ। ਮੈਨੂੰ ਵੀਡੀਓਜ਼ ਬਹੁਤ ਆ ਰਹੀਆਂ ਨੇ ਤੁਹਾਡੀਆਂ ਅਤੇ ਉਹਦੇ ਲਈ ਥੈਂਕਸ ਵੀ ਆ, ਪਰ ਬਿਨਾਂ ਇੰਟਰੋਡਕਸ਼ਨ ਆ ਰਹੀਆਂ ਜ਼ਿਆਦਾ। ਇੰਟਰੋਡਕਸ਼ਨ ਦੇ ਨਾਲ ਪਾਓਗੇ ਤੁਹਾਨੂੰ ਅਸੀਂ ਬੁਲਾ ਵੀ ਸਕਦੇ ਹਾਂ ਅਤੇ ਤੁਹਾਡਾ ਨੰਬਰ ਉਹ ਤਾਂ ਹੁੰਦਾ ਹੀ ਆ, ਇੰਟਰੋਡਕਸ਼ਨ ਨਾਲ ਤੁਹਾਡੀ ਵੀ ਪਹਿਚਾਣ ਬਣਦੀ ਆ।
देखो जे इंट्रोडक्शन आता मैं असं उन्होंने प्रमोट भी रविंद्र मैडम करते हैं तो दूसरी है ये जो फाइनल होगा फाइनल जो सिलेक्ट हो साडे जो चाचा भतीजा के जागो पंजाब जो बन रहे हैं शो फिल्म बन रही ज नाटक बन रहे हैं वो पार्टीसपेट कर उन्होंने मौका मिलेगा तो उस तो बाद जो अपना ग्रेट परसनैलिटी हाँ ग्रेट परसनैलिटी के असी शख्सियत की मुलाकात कराने जिन्हें कोई अचीवमेंट की हो फील्ड भावें कोई हो डॉक्टरी का होजनस का हो समाज सेवा का होनी फील्ड तुसी कोई बिग अचीवमेंट की चाहे तुसी कोई प्लेयर हो तुसी मेरे नंबर पर कॉल कर सकते हो वट्सअप कर सकते हो मेरा नंबर आ 90 33 11 34 दोबारा नोट कर लो ये कॉल कर सकते हो मैनू वट्सअप कर दे सकते हो जे तुसी साडे दफ्तर आके इंटरव्यू दो ता मोस्ट वेलकम है जी। हाँ जी हाँ जी दोस्तों इस मौके का फायदा तुसी जरूर उठाना है जो प्रदीप जी थोनों प्रोग्राम दस रहे हैं तुसी जल किसी भी टाइम साडे दफ्तर आके गिल चौंक विखे तुसी आ सकते हो ते और प्रदीप जी नूं अपना नाम नोट करा के तुसी कुछ भी एक्ट कर सकते हो जे तुहाडे च कोई टैलेंट हैगा। अगे प्रदीप जी हैगा सच्चियां गल्लां सच्चियां गल्लां आपां ओह आ जिहड़ी अपने वीडियो कई बार वायरल आउंदियां अपने कोल वीडियो वायरल आउंदियां ने ते उहदा सच की आ ते ओदे बारे आप डिस्कशन करते हैं प्रोग्राम के असी निचोड़ कटते हैं भी यदा यह निचोड़ इस चीज़ का ये हों सा जिमें लोकधार अखबार आर भी लिखा हुआ वा लोगों के हक सच की आवाज़ असी कलियाँ खबर तक सीमित नहीं रहते अपना चैनल जोड़े कलियाँ खबर तक सीमित नहीं रहते असी खबर का हल लाने असी कोशिश करते हैं लोगों के मसले हल कराने जो थोड़ा कोई मसला आया थोड़े का धक्का आया नजायज धक्का होया वा तुम साढ़े आके मिल सकते हो असी कोशिश करा ये सिर्फ लुधियाने लिए कंसैप्ट है वा क्योंकि बाहरों भी मैं कॉल कई बार आना आती है अजे बाहर का असी कंसैप्ट शुरू नहीं किया ओनली फॉर लुधियाना जे थोड़े ना किसी ना कोई धक्का आया तो तुम सानू कॉल कर सकते हो असी हल कराने की कोशिश करा। हाँ जी अगे है जी अपना प्राइम डिस्कशन अपना हाँ जी प्राइम डिस्कशन असी करंट मुद्दे लेने मैडम करंट मुद्दे कोई भी मुद्दा हो सकता जिमें किसानी मोर्चे का हो गया ज अपना बेरोजगारी होगी ज कोई भी अपने मुद्दे जोड़े करंट होंगे ने वो मुद्दा तो गलबात करते हैं आप चार या पाँच जने असी बैठते हैं और जे तुम ये पार्टीसपेट करना चाहते हो किसी मुद्दे पर डिस्कशन करना चाहते हो तुम अपना मुद्दा भी दस सकते हो तो ये पार्टीसपेट कर सकते हो पर ये आना दफ्तर के पैना वा तो एक हफ्ता पहला रजिस्ट्रेस अपना नंबर रजिस्टर करवाना पैना तो अपना अपनी सीट रजिस्टर करवानी पैनी है 15 दिन बाद असी प्रोग्राम करते हैं प्राइम डिस्कशन का तुसी मोस्ट वेलकम आ तुसी साडे प्रोग्राम च पार्टिसिपेट लै। हाँ जी हाँ जी प्रदीप जी अगे हैगा दिल दियां गल्लां दिल दियां गल्लां असी ओ सैलीब्रिटी हुंदे आ जी कोई भी सैलीब्रिटी आ जिवें तुसी सैलीब्रिटी आ तुसी कॉल कर सकदे हो तुहाडी असी घरे आके भी इंटरव्यू कर सकदे आ ते जे तुसी साडे ऑफिस आना चाहो तो मोस्ट वेलकम। हाँ जी अगे वायरल वीडियोज़ का प्रोग्राम हाँ जी वायरल वीडियोज़ कई यह जी वायरल वीडियो आदियां ने जिद लोगों सोचण तक मजबूर कर दिंदियां ने ते ओ वीडियोज़ असी उन्हां दा तत्थ कढ़दे आ भी ये तत्थ दे आधारत आ जां तत्थ दे आधारत नहीं है कई बार एवें वीडियो पा दिंदा जी आ ब्लड डोनेट करदे ने बट उहनां नूं आपां जिन्ना चिर वेरीफाई नंबर नहीं करदे तुसीं प्लीज़ रिक्वेस्ट आ अगे शेयर ना करो करो कई बार वायरल वीडियो दे विच ये भी आंदा भी तुसीं असी जिहड़ी अगे आ फीस करते हैं जो असी मदद करते हैं वो इस तरह शेयर ना करया करो रिक्वेस्ट आनू पहला वेरीफाई जरूर करया करो। हाँ जी दोस्तों अगे है रंगला पंजाब पंजाब नू रंगला ही रहन दो गंदला ना करो। हाँ जी प्रदीप जी दसंगे रंगला पंजाब जिहड़ा हैगा असी ओ बक बक पिंडा ते शहरा दे विच जाने आ उहनां दे पिंडा ते शहरा बारे असी उत्ते उहदी डाकूमेंटरी बनाउने आ जे तुसी अपने पिंड या शहर की डाकूमेंटरी बनाउणा चाहुंदे हो तुसी सानू कॉल कर सकदे हो मेरा नंबर आ 90 33 73 11 34 मोस्ट वेलकम है जी असी जरूर तुहाडे पिंड शहर आवांगे तुसी इनवाइट करो साडी पूरी टीम आएगी तो वो पिंड या शहर की 30 मिनट की डाकूमेंट्री बनावे तो उन्होंने जड़िया उत्थे प्रमुख शख्सियत मैडम एक होर चीज़ ऐड की अपने उन्होंने असी सम्मानित भी करा नाल दी नाल ते असी शुरू किया प्रोग्राम काफ़ी कॉल्स भी आ रही हैं तुसी भी कॉल करो तुहाडे भी पिंड आवांगे जी।
हाँ जी अगे गुरुद्वारों का इतिहास बारे की कहोगे जी? हाँ जी, वो असी नवा एक कंसैप्ट शुरू किया मैडम, गुरुद्वारे जाद्या लोग मत्था टेक के आ जाते क्योंकि लोगों को कई बार इन्ना टाइम नहीं हूँ भी इतिहास भी पूरा पढ़िया पढ़ लिया जाए, इस करके असी एक कंसैप्ट चुकया इतिहासिक गुरुद्वार का इतिहास शुरू किया वा ना ही हौली हौली असी मंदिर का इतिहास हौली हौली धार्मिक जिन्हिया भी स्थान ने उन्होंने असी जे इतिहास वगैरह तुहाडे मूहरे लिया के आवेंगे। जे तुसी किसी जगह का पंजाब हैगा कंसैप्ट पंजाब कोई इतिहासिक स्थान बारे तुम जानना चाहो तो सानू कॉन्टैक्ट कर सकते हैं, असी उन्होंने इतिहास जरूर तुहाडे मूहरे रूबरू करा। हाँ जी हाँ जी, अगे दोस्तों आदर्श परिवार, आदर्श परिवार असी नवा कंसैप्ट लिया जी, जे तुहाडा वाकई परिवार आदर्श आ ਤਾਂ ਤੁਸੀਂ ਸਾਨੂੰ ਕਾਲ ਕਰੋ, ਅਸੀਂ ਤੁਹਾਡੇ ਘਰ ਆਵਾਂਗੇ, ਅਸੀਂ ਦੇਖਾਂਗੇ ਪਰਿਵਾਰ ਆਦਰਸ਼ ਆ ਤਾਂ ਉਹਨਾਂ ਨੂੰ ਅਸੀਂ ਐਪਰੀਸ਼ੀਏਟ ਵੀ ਕਰਾਂਗੇ, ਉਹਨਾਂ ਦੀ ਪਰਿਵਾਰ ਦੀ ਇੰਟਰਵਿਊ ਵੀ ਕਰਾਂਗੇ। ਅਸੀਂ ਪਿੱਛੇ ਜੇ ਕਰਕੇ ਆਏ ਹਾਂ ਡਾਕਟਰ ਆਤਮਜੀਤ ਜੀ ਦੀ, ਉਹਨਾਂ ਦਾ ਆਪ ਡਾਕਟਰ ਨੇ, ਉਹਨਾਂ ਦੀ ਵਾਈਫ ਡਾਕਟਰ ਆ, ਬੱਚੇ ਵੀ ਇੱਕ ਪੇਂਟਰ ਆ ਅਤੇ ਦੂਜਾ ਬੱਚਾ ਜਿਹੜਾ ਗੁਰਬਾਣੀ ਬਹੁਤ ਛੋਟੀ ਉਮਰ ਦੇ ਵਿੱਚ ਹੀ 7-8 ਸਾਲ ਦੀ ਉਮਰ 'ਚ ਬਹੁਤ ਵਧੀਆ ਕੀਰਤਨ ਕਰਦਾ। ਇਸ ਤਰ੍ਹਾਂ ਦੇ ਸਾਨੂੰ ਪਰਿਵਾਰ ਚਾਹੀਦੇ ਆ, ਪੂਰਾ ਪਰਿਵਾਰ ਟੈਲੈਂਟਡ ਹੋਵੇ, ਜਿਵੇਂ ਕੋਈ ਸਕਸੈਸਫੁਲ ਹੋਣ ਅਸੀਂ ਉਹਨੂੰ ਆਦਰਸ਼ ਪਰਿਵਾਰ ਮੰਨਦੇ ਹਾਂ। ਬਾਕੀ ਤੁਸੀਂ ਇੱਕ ਵਾਰੀ ਜੇ ਤੁਹਾਨੂੰ ਲੱਗਦਾ ਤੁਹਾਡਾ ਪਰਿਵਾਰ ਆਦਰਸ਼ ਆ ਤਾਂ ਤੁਸੀਂ ਜ਼ਰੂਰ ਇੱਕ ਵਾਰੀ ਮੇਰੇ ਨਾਲ ਜ਼ਰੂਰ ਕੰਟੈਕਟ ਕਰੋ। ਹਾਂਜੀ ਦੋਸਤੋ, ਅੱਗੇ ਹੈ ਨਵਾਂ ਪ੍ਰੋਗਰਾਮ ਜੈ ਜਵਾਨ ਜੈ ਕਿਸਾਨ। ਅਸੀਂ ਬਚਪਨ ਤੋਂ ਹੀ ਇਹ ਨਾਰਾ ਸੁਣਦੇ ਆਏ ਹਾਂ ਜੈ ਜਵਾਨ ਜੈ ਕਿਸਾਨ, ਅਸੀਂ ਸਕੂਲਾਂ 'ਚ ਵੀ ਬੱਚੇ ਜੈ ਜਵਾਨ ਜੈ ਕਿਸਾਨ ਨਾਰਾ ਲਾਉਂਦੇ ਨੇ, ਇਹਦੇ ਬਾਰੇ ਤੁਸੀਂ ਦੱਸੋ। ਮੈਡਮ ਜੈ ਜਵਾਨ ਜੈ ਕਿਸਾਨ ਇਹ ਆਪਣਾ ਨਾ ਇੱਕ ਚੈਨਲ ਸ਼ੁਰੂ ਕਰਨ ਲੱਗੇ ਆਪਾਂ 15-20 ਦਿਨਾਂ ਤੱਕ, ਅਤੇ ਉਹ ਆਪਾਂ ਕਿਸਾਨਾਂ ਦੇ ਲਈ ਹੀ ਸ਼ੁਰੂ ਕਰਨ ਲੱਗੇ ਹਾਂ। ਸਪੈਸ਼ਲੀ ਉਹ ਆਪਾਂ ਸੰਘੂ ਬਾਰਡਰ 'ਤੇ ਜਾਵਾਂਗੇ, ਪਲੈਨਿੰਗ ਬਣ ਰਹੀ ਆ, 15-20 ਦਿਨਾਂ ਤੱਕ ਜਿਹੜੀ ਜਿਹੜੀ ਆਪਣੀ ਟੀਮ 'ਚੋਂ ਜਿਹੜਾ ਜਿਹੜਾ ਜਾਣਾ ਚਾਹੁੰਦਾ ਉਹ ਨਾਂ ਲਿਖਾ ਦੇਵੇ, ਅਤੇ ਆਪਾਂ ਅੱਗੇ ਪਲੈਨਿੰਗ ਕਰਦੇ ਹਾਂ ਵੀ ਉਹ ਫਿਰ ਇੱਕ ਉੱਥੇ ਜਾ ਕੇ TV ਚੈਨਲ ਜਿਹੜਾ ਚੈਨਲ ਆ ਜੈ ਜਵਾਨ ਜੈ ਕਿਸਾਨ ਇਹ ਲਾਂਚ ਕੀਤਾ ਜਾਏਗਾ, ਅਤੇ ਆਉਣ ਵਾਲੀ 11 ਤਰੀਕ ਨੂੰ ਅਸੀਂ ਜਿਹੜਾ ਚੈਨਲ ਵਿਸ਼ਕਰਮਾ ਚੈਨਲ ਲਾਂਚ ਕਰ ਰਹੇ ਹਾਂ। ਇਸ ਤਰ੍ਹਾਂ ਸਾਡੇ ਚੈਨਲਾਂ ਦੀ 10 ਚੈਨਲਾਂ ਦੀ ਗਿਣਤੀ ਹੋ ਗਈ ਆ, ਜਿਹੜਾ ਇੱਕ ਲੋਕਦਰਦ ਅਖਬਾਰ ਤਾਂ ਤੁਹਾਡੇ ਪਿਆਰ ਅਤੇ ਸਤਿਕਾਰ ਨਾਲ ਚੱਲ ਹੀ ਰਿਹਾ ਹੈ। NRI ਵੀਰ ਵੀ ਬਹੁਤ ਐਪਰੀਸ਼ੀਏਟ ਕਰਦੇ ਆ, ਮੈਂ ਉਹਨਾਂ ਦਾ ਸਪੈਸ਼ਲੀ ਥੈਂਕਸ ਕਰਦਾ, ਕਈ ਵਾਰ ਉਹਨਾਂ ਦੀਆਂ ਖਾਲਾਂ ਆਉਂਦੀਆਂ ਅਤੇ ਰਾਤ ਨੂੰ ਵੀ 12 ਵਜੇ ਵੀ ਆ ਜਾਂਦੀਆਂ, ਅਤੇ ਕਿਉਂਕਿ ਮੈਡਮ ਉੱਧਰ ਦਿਨ ਹੁੰਦਾ ਅਤੇ ਉਹ ਫਿਰ ਮੈਨੂੰ ਅਟੈਂਡ ਕਰਨੀ ਪੈਂਦੀ ਆ, ਬਟ ਖੁਸ਼ੀ ਆ ਵੀ ਇੱਕ ਪਰਿਵਾਰ ਆ, ਇੱਕ ਸਾਡਾ ਜੇ ਇੱਥੇ ਪਰਿਵਾਰ ਵਾਸਤਾ ਤਾਂ ਪਰਿਵਾਰ ਇੱਕ ਉੱਧਰ ਵੀ ਵਾਸਤਾ ਪਿਆ। ਮੈਂ ਇੱਕ ਆਪਣੀ ਟੀਮ ਨੂੰ ਬਹੁਤ ਐਪਰੀਸ਼ੀਏਟ ਕਰੂੰਗਾ, ਜਿਹਨਾਂ ਵਿੱਚ ਸਾਰੇ ਮੈਡਮ ਨੇ, ਸਭ ਤੋਂ ਪਹਿਲਾਂ ਮੈਡਮ ਰਵਿੰਦਰ ਜੀ ਜਿਹੜੇ ਕਿ ਸਾਡੇ ਨਾਲ ਜੁੜੇ ਹੋਏ ਨੇ, ਬਹੁਤ ਹੈਲਪ ਕਰਦੇ ਨੇ ਅਤੇ ਟਾਈਮ ਟੂ ਟਾਈਮ ਸਾਡੇ ਨਾਲ ਐਂਕਰਿੰਗ ਕਰਦੇ ਨੇ, ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਨੇ DD1 ਵਿੱਚ ਵੀ ਕੰਮ ਕੀਤਾ ਆ, ਉਸ ਤੋਂ ਬਾਅਦ ਡਾਕਟਰ ਪਰਵਿੰਦਰ ਕੌਰ ਜੀ ਸਾਡੇ ਅੱਜ ਆਏ ਨੇ, ਅੱਜ ਐਕਟ ਵੀ ਕੁਛ ਕਰਕੇ ਦਿਖਾਇਆ, ਇਹਨਾਂ ਨੇ ਬਹੁਤ ਵਧੀਆ ਐਕਟ ਕੀਤਾ। ਮੈਡਮ ਤਾਨੀਆ ਜੀ, ਫਿਰ ਮੈਡਮ ਐਲਕਾ ਜੀ ਬੈਠੇ ਨੇ ਸਾਡੇ, ਮੈਡਮ ਸ਼ਰਨਜੀਤ ਕੌਰ ਜੀ ਬੈਠੇ ਨੇ, ਮੇਰਾ ਮਿੱਤਰ ਹਰਜੀਤ ਮੇਰੇ ਕੋਲ ਪਹਿਲਾਂ ਕੰਮ ਕਰਕੇ ਗਿਆ, ਅਤੇ ਇੱਕ ਨਵੇਂ ਆਏ ਨੇ ਵੀਰ ਜੀ ਮੇਰੇ ਤਜਿੰਦਰ ਸਿੰਘ ਜੀ, ਤਜਿੰਦਰ ਸਿੰਘ ਜੀ ਇੱਕ ਪਿੱਛੇ ਆਇਆ, ਮੈਡਮ ਐਲਕਾ ਵਾਲੇ ਉਹ ਦੇਖਦੇ ਨਹੀਂ, ਕਹਿ ਐਕਟਿੰਗ ਸਿਰਫ ਉਹਦੇ 'ਚ ਹੀ ਕਰਦੇ ਨੇ, ਨਾਟਕ 'ਚ ਵੈਸੇ ਨਹੀਂ ਕਰਦੇ ਹੈਗੇ। ਅਤੇ ਮੈਡਮ ਸ਼ਮਿੰਦਰ ਜੀ ਨਵੇਂ ਜੁੜੇ ਨੇ ਸਾਡੇ, ਅਸੀਂ ਉਹਨਾਂ ਦਾ ਵੈਲਕਮ ਕਰਦੇ ਹਾਂ। ਰਾਣਾ ਜੀ ਸਾਡੇ ਨਾਲ ਨਵੇਂ ਜੁੜੇ ਨੇ, ਅਤੇ ਮਲੂਕ ਸਿੰਘ ਜੀ ਸਾਡੇ ਪੁਰਾਣੇ ਸਾਥੀ ਨੇ, ਮਨਦੀਪ ਕੁੜੀਆਂ ਨੇ ਤਾਂ ਸਾਡੀ ਨੇ ਕੰਮ ਵੀ ਕੀਤਾ ਵਾ, ਅਤੇ ਇਹਨਾਂ ਦਾ ਅਤੇ ਬਾਬਾ ਜੀ ਸ਼ਾਇਦ ਮੇਰੇ ਨਾਲ ਗੁਆਚੇ ਹੋਏ ਨੇ, ਉਹ ਲੱਭ ਜਾਣਗੇ ਥੋੜ੍ਹੀ ਦੇਰ ਤੱਕ, ਅਤੇ ਮੈਂ ਸਾਰੀ ਟੀਮ ਦਾ ਲਕੀਰ ਲੱਭਾ ਜੀ ਆਪਣੇ ਕੋਲ ਕਰਕੇ ਗਏ ਨੇ, ਉਸ ਤੋਂ ਬਾਅਦ ਕੁਲਾਲ ਸਾਹਿਬ ਆਏ ਆ ਕੇ ਗਏ ਨੇ, ਬਲਵੀਰ ਸਿੰਘ ਕਲਾਰ ਜੀ, ਅਤੇ ਸਭ ਤੋਂ ਬਾਅਦ ਮੈਂ ਜਥੇਦਾਰ ਅਵਤਾਰ ਸਿੰਘ ਬਿੱਟਾ ਜੀ ਦਾ ਧੰਨਵਾਦ ਕਰੂੰਗਾ, ਉਹ ਆਪਣੇ ਕੁਝ ਰਜੇਮਿਆਂ ਕਰਕੇ ਨਹੀਂ ਆ ਸਕੇ, ਉਹਨਾਂ ਨੇ ਆਉਣਾ ਸੀਗਾ, ਅਸੀਂ ਉਹਨਾਂ ਦੀ ਵੇਟ ਵੀ ਕਰ ਰਹੇ ਹਾਂ, ਅਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਕਰਨਵੀਰ ਜੀ ਆ ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਅਤੇ ਇੱਕ ਸਾਡੇ ਬਿੱਟੂ ਵੀਰ ਜੀ ਦਾ ਕੱਲ੍ਹ ਫੋਨ ਆਇਆ ਸੀਗਾ, ASI ਨੇ, ਅਤੇ ਉਹ ਵੀ ਆਪਣੇ ਕੰਮ ਕਰਨਾ ਚਾਹੁੰਦੇ ਜੀ, ਮੈਂ ਕਿਹਾ ਮੋਸਟ ਵੈਲਕਮ ਬਿਲਕੁਲ। ਇੱਕ ਦਸ਼ਮੇਸ਼ ਪ੍ਰਾਪਰਟੀ ਤੋਂ ਆਇਆ ਸੀਗਾ ਆਪਣਾ ਭਾਜੀ ਉਹਨਾਂ ਦਾ, ਅਤੇ ਮਨਜਿੰਦਰ ਸਿੰਘ ਜੀ ਦਾ, ਮੈਂ ਕਿਹਾ ਜੀ ਮੋਸਟ ਵੈਲਕਮ, ਤੁਸੀਂ ਆਓ ਜ਼ਰੂਰ ਸਾਡੇ ਨਾਲ ਪਾਰਟੀਸਪੇਟ ਕਰੋ, ਤੁਸੀਂ ਵੀ ਦੇਖੋ ਆਪਣਾ ਚਾਚਾ ਪਤੀ ਜਿਹੜਾ ਸਾਡਾ ਨਾਟਕ ਆ ਉਹਦੇ ਵਿੱਚ ਕਲਾਕਾਰਾਂ ਦੀ ਲੋੜ ਆ, ਅਤੇ ਇੱਕ ਜਾਗੋ ਪੰਜਾਬ ਅਸੀਂ ਜਿਹੜੀ ਫਿਲਮ ਬਣਾਉਣੀ ਆ ਉਹਦੇ ਵਿੱਚ ਵੀ ਕਲਾਕਾਰਾਂ ਦੀ ਲੋੜ ਆ, ਜਾਗੋ ਪੰਜਾਬ ਜਿਹੜੀ ਫਿਲਮ ਬਣੀ ਆ ਉਹ ਬਹੁਤ ਵੱਡੇ ਪਰਦੇ ਵੱਡੇ ਪਰਦੇ ਵਾਲੀ ਬਣੂਗੀ,
ਆਪਾਂ ਸੋਲੀਟੇਅਰ ਸੈੱਲ ਮੈਚ ਲੱਗੂਗੀ ਅਤੇ ਉਹਦੇ ਉਹ ਹਜੇ ਇੱਕ ਦੋ ਮਹੀਨਿਆਂ ਤੱਕ ਅਸੀਂ ਸਟਾਰਟ ਕਰਨੀ ਆ, ਉਹਦੇ ਲਈ ਸਾਨੂੰ 70-80 ਕਲਾਕਾਰਾਂ ਦੀ ਲੋੜ ਆ ਅਤੇ ਹਜੇ ਸਾਡੇ ਕੋਲ 25-30 ਕਲਾਕਾਰ ਹੀ ਹੋਏ ਨੇ ਅਤੇ ਮੈਂ ਜੇ ਤੁਸੀਂ ਲੁਧਿਆਣੇ ਵਾਲਿਆਂ ਨੂੰ ਪਹਿਲ ਦਿੱਤੀ ਜਾਏਗੀ ਕਿਉਂਕਿ ਲੁਧਿਆਣੇ ਵਾਲੇ ਲੋਕਲ ਆ, ਉਹਨਾਂ ਨੂੰ ਪਹਿਲ ਦਿੱਤੀ ਜਾਏਗੀ। ਜੇ ਤੁਹਾਡੇ 'ਚ ਕਲਾ ਦਾ ਟੈਲੈਂਟ ਹੈ ਜਾਂ ਨਹੀਂ ਵੀ ਟੈਲੈਂਟ ਕੋਈ ਗੱਲ ਨਹੀਂ, ਤੁਹਾਨੂੰ ਸ਼ੌਂਕ ਪਾਉਣਾ ਚਾਹੀਦਾ, ਅਸੀਂ ਕਰਾ ਆਪਣੇ ਲੈਣੇ ਆਪ ਲੈਣੀ ਐਕਟਿੰਗ, ਮੋਸਟ ਵੈਲਕਮ ਆ, ਤੁਸੀਂ ਜ਼ਰੂਰ ਇੱਕ ਵਾਰੀ ਕਾਲ ਕਰਕੇ ਦੇਖੋ। ਮੈਂ ਫਿਰ ਇੱਕ ਵਾਰ ਸਾਰਿਆਂ ਦਰਸ਼ਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਆਪਣਾ ਐਪੀਸੋਡ ਨੂੰ ਬਹੁਤ ਪਿਆਰ ਦਿੱਤਾ, ਬਹੁਤ ਬਹੁਤ ਮਿਹਰਬਾਨੀ। ਮੈਡਮ ਰਵਿੰਦਰ ਨੂੰ ਕਹੂੰਗਾ ਕੰਟੀਨਿਊ ਕਰੋ ਪ੍ਰੋਗਰਾਮ ਜੀ। ਥੈਂਕ ਯੂ। ਹਾਂਜੀ ਹਾਂਜੀ ਦੋਸਤੋ, ਜਿਵੇਂ ਤੁਸੀਂ ਦੇਖਿਆ ਪੰਜਾਬ ਤੋਂ ਹੀ ਨਹੀਂ, ਤੁਸੀਂ ਇੱਕ ਬੰਗਾਲ ਤੋਂ ਵੀ ਆਇਆ, ਉਹ ਵੀ ਬੜਾ ਸਾਨੂੰ ਇੰਟਰਸਟ ਦਿਖਾ ਰਿਹਾ ਵੀ ਮੈਂ ਵੀ ਚਾਚਾਪਤੀ ਜਾਂ 420 ਦੇ ਵਿੱਚ ਐਕਟ ਕਰਨਾ। ਦੇਖੋ ਦੂਜੀ ਸਟੇਟ ਦੇ ਵਿੱਚੋਂ ਵੀ ਉਹ ਆਏ ਨੇ, ਐਡੀ ਦੂਰੋਂ ਆਏ ਨੇ, ਔਰ ਉਹਨਾਂ ਨੇ ਵੀ ਆਪਣਾ ਕੋਈ ਆਰਟ ਤੁਹਾਡੇ ਸਾਹਮਣੇ ਰੂਬਰੂ ਕੀਤਾ। ਦੋਸਤੋ ਤੁਸੀਂ, ਅਸੀਂ ਜਿਹੜੇ ਚੈਨਲ ਦੱਸ ਚੁੱਕੇ ਹਾਂ, 9-10 ਚੈਨਲ ਸਾਡੇ ਅਸੀਂ ਲਾਂਚ ਕੀਤੇ ਹੋਏ ਨੇ, ਤੁਸੀਂ ਕਿਸੇ ਵੀ ਚੈਨਲ 'ਤੇ ਕਦੇ ਵੀ ਕੋਈ ਕੰਮ ਕਰਨਾ ਚਾਹੋ ਤਾਂ ਸਾਡੇ ਚੇਅਰਮੈਨ ਸਾਹਿਬ ਪ੍ਰਦੀਪ ਸਿੰਘ ਜੀ ਨਾਲ ਰਾਬਤਾ ਕਾਇਮ ਕਰਨਾ ਅਤੇ ਸਾਨੂੰ ਤੁਹਾਡੀਆਂ ਕਾਲਸ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਰਹੇਗਾ। ਦੋਸਤੋ ਹੁਣ ਅਸੀਂ ਤੁਹਾਡੇ ਤੋਂ ਵਿਦਾ ਲਵਾਂਗੇ, ਸਤਿ ਸ਼੍ਰੀ ਅਕਾਲ। ਹਾਂਜੀ ਮਲੂਕ ਸਿੰਘ ਜੀ ਕੁਛ, ਹਾਂਜੀ ਦਰਸ਼ਕੋ ਤੁਸੀਂ ਇੱਥੇ ਬੈਠੇ ਰਹਿਣਾ, ਕਿਤੇ ਨਹੀਂ ਜਾਣਾ, ਸਾਡੇ ਇੱਕ ਹੋਰ ਕਲਾਕਾਰ ਆ ਰਹੇ ਨੇ, ਆਓ ਜੀ ਜਲਦੀ ਆਓ, ਕਿੰਨਾ ਨੇ ਆਉਣਾ। ਹਾਂਜੀ ਹਾਂਜੀ ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ, ਮੋਸਟ ਵੈਲਕਮ, ਆਓ ਜੀ ਆਓ ਜੀ। ਦੋਸਤੋ ਦੇਖੋ ਤੁਸੀਂ ਕਹਿੰਦੇ ਹਲੇ ਪ੍ਰੋਗਰਾਮ ਖਤਮ ਨਹੀਂ ਕਰਨਾ। ਮੈਨੂੰ ਮੌਕਾ ਮਿਲਿਆ ਐਂਕਰਿੰਗ ਕਰਨ ਦਾ ਅਤੇ ਮੈਂ ਆਪਣਾ ਕੀ ਨਾਂ ਲੈਂਦੇ ਹੈਗੇ ਆ ਸਾਡੇ ਬਾਬਾ ਜੀ ਨੂੰ ਬੇਇੱਜ਼ਤੀ ਕਰਾਂਗਾ ਵੀ ਛੇਤੀ ਤੋਂ ਛੇਤੀ ਸਟੇਜ 'ਤੇ ਆਉਣ। ਓਹੋ ਬਾਬਾ ਬਾਬਾ ਜੀ ਨੂੰ ਬੇਇੱਜ਼ਤੀ ਨਹੀਂ ਕਰਨੀ ਹੈਗੀ, ਅਸੀਂ ਬਾਬਾ ਜੀ ਦੀ ਬੇਇੱਜ਼ਤੀ ਨਹੀਂ ਕਰਦੇ। ਦੇਖੋ ਦੋਸਤੋ ਬਾਬਾ ਜੀ ਸਮੋਸੇ ਖਾਣ 'ਚ ਰੁੱਝੇ ਹੋਏ ਨੇ, ਦੋਸਤੋ ਤੁਸੀਂ ਵੀ ਸਮੋਸੇ ਖਾਓ, ਖੁਸ਼ ਰਹੋ, ਹੱਸੋ, ਖੇਡੋ, ਖੁਸ਼ ਰਹੋ, ਆਬਾਦ ਰਹੋ। ਅੱਗੇ ਲੈਂਦੇ ਹਾਂ, ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ। ਵਾਹ ਤੇ ਗਾਲੋ ਵਿੱਚ